ਆਖਰੀ ਸਮਾਗਮ ਹੈ ਅਗਲੇ ਸਾਲ ਮੈਂ ਕਿਤੇ ਹੋਰ ਬੈਠ ਕੇ ਦੇਖੂੰਗਾ ਮੇਰੇ ਬੱਚੇ ਕੀ ਕਰਦੇ ਨੇ ਬੜੇ ਵਿਰਾਗ ਵਾਲੇ ਬਚਨ ਨੇ ਆਓ ਪਿਆਰ ਦੇ ਨਾਲ ਉਸ ਸਮੇਂ ਦੀ ਉਡੀਕ ਆਪਾਂ ਕਰ ਰਹੇ ਹਾਂ ਆਪਾਂ ਨੇ ਆਪਣੇ ਹਿਰਦੇ ਵਿਰਾਗ 'ਚ ਲੈ ਕੇ ਜਾਣੇ ਨੇ ਮਹਾਂਪੁਰਸ਼ਾਂ ਦੇ ਪਿਆਰ 'ਚ ਗਿਰਿਆ ਇੱਕ ਹੰਝੂ ਸਾਡੇ ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦਿੰਦਾ ਸਤਿਕਾਰਯੋਗ ਬਾਬਾ ਹਰਪਾਲ ਸਿੰਘ ਜੀ ਨੇ ਆਸਣ ਗ੍ਰਹਿਣ ਕਰ ਲਿਆ ਆਓ ਆਪਾਂ ਆਪਣੇ ਮਨ ਚਿੱਤ ਬਿਰਤੀਆਂ ਇਕਾਗਰ ਕਰੀਏ ਚੌਂਕੜੀ ਮਾਰ ਕੇ ਬੈਠੀਏ ਜਗ੍ਹਾ ਬਹੁਤ ਖੁੱਲ੍ਹੀ ਹੈ ਤੋਰਾ ਫੇਰਾ ਖੜ੍ਹਨਾ ਬੈਠਣਾ ਇਹ ਬੰਦ ਕਰ ਦਈਏ ਕੁਛ ਸਮੇਂ ਵਾਸਤੇ ਇਹ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਆਓ ਬਚਨਾਂ ਦੇ ਨਾਲ ਆਪਾਂ ਆਪਣਾ ਜੀਵਨ ਸਫਲਾ ਕਰੀਏ ਔਰ ਇੱਕ ਦੋ ਬੇਨਤੀਆਂ ਆਈਆਂ ਨੇ ਬਹੁਤ ਜ਼ਰੂਰੀ ਅੱਖਾਂ ਦਾ ਓਪਰੇਸ਼ਨ ਜਿਨ੍ਹਾਂ ਨੇ ਕਰਾਇਆ ਉਹਨਾਂ ਨੂੰ ਬੇਨਤੀ ਹੈ ਜੇ ਕੋਈ ਇੱਥੇ ਬੈਠਾ ਹੋਵੇ ਪਹਿਲਾਂ ਬੱਸ 3 ਵਜੇ ਜਾਣੀ ਸੀ ਕਿਹਾ ਜਾਂਦਾ ਵੀ ਬੱਸ ਹੁਣੀ ਜਾਏਗੀ ਉਹ ਉੱਠ ਕੇ ਚਲੇ ਜਾਣ ਬੱਸ ਲੰਘ ਨਾ ਜਾਵੇ ਜਿੱਥੇ ਓਪਰੇਸ਼ਨ ਹੋਣੇ ਨੇ ਅਗਲੀ ਬੇਨਤੀ ਹੈ ਇਹ ਚਾਬੀਆਂ ਦਾ ਗੁੱਛਾ ਬਹੁਤ ਭਾਰੀ ਸ਼ਾਇਦ ਟਰੱਸਟ ਦੇ ਕਿਸੇ ਸੇਵਾਦਾਰ ਦਾ ਉਹ ਇੱਥੋਂ ਲੈ ਲਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਵਾਹਿਗੁਰੂ ਨਜ਼ਦੀਕ ਆ ਰਿਹਾ ਹੈ ਇਸ ਸਮੇਂ 'ਤੇ ਮਹਾਂਪੁਰਸ਼ਾਂ ਨੇ ਉਹ ਖੇਡ ਵਰਤਾਈ ਜੋ ਅਸੀਂ ਨਾ ਦੇਖਣਾ ਚਾਹੁੰਦੇ ਨਾ ਸੁਣਨਾ ਚਾਹੁੰਦੇ ਸਮਾਂ ਨਾਮ ਕਾਲ ਦਾ ਹੈ ਇਹ ਠਹਿਰ ਜਾਤ ਨਾ ਜਾਣਦਾ ਲੰਘ ਗਿਆ ਨਾ ਮੁੜ ਕੇ ਆਉਂਦਾ 31 ਅਕਤੂਬਰ 2001 1:13 ਸਿਖਰ ਦੁਪਹਿਰ ਉਹ ਗਿਆਨ ਦਾ ਸੂਰਜ ਸਰੀਰ ਕਰਕੇ ਸਾਡੇ ਤੋਂ ਓਹਲੇ ਹੋਏ ਹਨ ਹੁਣ ਤੱਕ ਤੁਸੀਂ ਸੁਣ ਹੀ ਰਹੇ ਸੀ ਜਸਵਿੰਦਰ ਸਿੰਘ ਬਾਬਾ ਘੋਲਾ ਜੀ ਸਾਰਾ ਦੱਸ ਗਏ ਨੇ ਕਿ ਕਿਵੇਂ ਖੇਡ ਵਰਤੀ ਸਿਆਣ ਸਾਹਿਬ ਨੇ ਵੀ ਵਚਨ ਕੀਤੇ ਹਨ ਸੋ ਨਾ ਦੁਹਰਾਈਏ ਅਤੇ ਆਓ
जो महापुरुषों ने सानू एक सेध दिती है, कल आप विचार इत्थे छड्डी सी कि जो सास ग्रास ध्याए मेरा हर हर सो गुरसिख गुरु मन भावे। महापुरशां तो आप सुनते रहे हैं कि किमें ये भजन करना है, तो उन्होंने प्रैक्टिकली करके दिखाया, भावें कि उपदेश पूरे गुरु का सुन उपदेश, उपदेश किमें सुनना है, ये सब्जेक्ट इस स्टेज पे महापुरशां ने दिता। बड़े बुद्धिजीवी होर कह दो सुबुद्धिजीवी महापुरशां ने अखर वरत्या, तो कुबुद्धिजीवी पहलों तो दो ही सन, एक तीजरा तीसरा ये ऐड किया। सुबुद्धि जिहड़े परा विद्या विच जिन्हां नूं अनुभव हो गया, उन्होंने तो यह उपदेश बारे सहज नाल ही दस दिता। जिहड़े बुद्धिजीवी सन महापुरशां नूं पुछण लगे कि सानूं थोड़ा जिहा हिंट दे दिओ किहड़ा उपदेश है, महापुरश कहिंदे प्यारिओ तुसीं इह सिधांत अपनाया नहीं, इस करके तुहानूं पता नहीं, तुसीं दस भी नहीं सकते, क्योंकि ब्रह्म अते अभेदता का उपदेश है। जिहड़े कमाई वाले सहज नाल ही दस जांदे। सो इस तरह दे नाल सतपुरशां ने सतवें समागम उपर ये बचन किए कि तुसी बहुत दूर तो आए, आप हुण ओह सुनने ने, क्योंकि हुण तो ऑन रिकॉर्ड है, मीडिया का युग है, वो सुनने ने, सुन के की करना मन्या, मन कीता पाओ। चलो जे 22 साल लंघ गए हैं उस शरीरक विछोड़े नू, ते ए जिहड़ा विराग आउंदा है यही सानू याद कराउंदा है। अज अमृत वेले ही महापुरश सुना रहे सन कि माया नाम भुलदा है, पैसा तो चलो आप कह दें माया अरदास कराई, जिहड़ी भी वस्तु भुलाउण वाली है वो माया है, ये माया जित हर विसरे मोह उपजे पौ दूजा लाया। महापुरशां ने बचन करने के चलो जे हुण नहीं तुसी समा आउण ते, क्योंकि उन्होंने फिल्मां बना दित्तियां, रिकॉर्ड कायम कर दिता, आत्म मार्ग कहिंदे ये तो भी उपर बचन सुने ऑन रिकॉर्ड हैं। 1973 च वड्डे महाराज राड़ा साहब वालियां दे बचन के फिल्मां राहीं प्रचार करो, फिल्मां बनियां 1300 वीडियो, 3000 आडियो लाइब्रेरी बना दित्ती। फिर समा देखिया कि नैट का जमाना आ गया, बचन सुनते हो कहिंदे 15 साल बाद तुसीं देखोगे कि किवें इन्हें पागल कर देने हैं। इस तरह फिर उन्होंने प्रिंट मीडिया की वरतों करी कि इनू जदों जिवें हुण आपां बाणी गुरु गुरु है बाणी, गुरु ग्रंथ साहिब पातशाह जी की बाणी, ये क्योंकि खेड जिहड़ी वरती है ये 31 अक्तूबर महापुरशां दे शरीर ये वियोग का दिन, तो अगले ही दिन उन्हां दे जीवन साथी साढ़े सारयां दे परम पूजे सत्कारयोग बी जी का महासमाधि दिन, 10 साल हो चुके हैं। तो इस तरह 2013 दे विच 1 नवंबर रात दे 11:30 बजे किहो जी खेड वरती, मौके ते जिहड़े सन जिन्हां नूं खेड देखी उन्हां दे सपुत्तर बड़ी कृपा है, इन्हां नूं अनुभव कीता अंदरलियां खेडां हन कि किवें लाइट आ गया चक्कर तो चली,
ਬਰਮ ਰੁਦਰ ਦੇ ਰਾਹੀਂ ਸਰੀਰ ਦਾ ਪਰਿਤਿਆਗ ਕੀਤਾ, ਕਿਉਂਕਿ ਮਹਾਨ ਜੋਗੀ ਜੋਗੀਆਂ ਦੀ ਵੀ ਮਾਂ, ਸੰਨਿਆਸੀ ਕਦੇ ਝੁਕਦਾ ਨਹੀਂ ਦੇਖਿਆ, ਕਦੇ ਰੋਂਦਾ ਨਹੀਂ ਦੇਖਿਆ, ਉਹਦੇ ਹੰਝੂ ਅੰਦਰ ਨੂੰ ਜਾਂਦੇ ਨੇ। ਵਰਲਡ ਫੇਮ ਦਾ ਜੋਗੀ ਸਵਾਮੀ ਰਾਮ ਆਸ਼ੀਰਵਾਦ ਲੈਂਦਾ ਹੈ, ਪੁੱਤਾ ਮਾਤਾ ਕੀ ਅਸੀਸ। ਸੋ ਐਸੀਆਂ ਖੇਡਾਂ ਵਰਤ ਗਈਆਂ ਹਨ, ਸਮਾਂ ਨਹੀਂ, ਕੱਲ੍ਹ ਦਾ ਦਿਨ ਰਾਤ ਦੇ ਸਮੇਂ ਆਪਾਂ ਵਿਚਾਰ ਕਰਾਂਗੇ। ਆਓ ਐਸੇ ਸਮੇਂ 'ਤੇ ਕੋਈ ਅੱਖਰ ਵੀ ਨਹੀਂ ਲੱਭਦੇ, ਬੋਲ ਵੀ ਸਾਥ ਨਹੀਂ ਦੇ ਰਹੇ, ਅਤੇ ਇਸ ਵਾਸਤੇ ਬੜਾ ਔਖਾ ਹੈ, ਕੰਬਣੀ ਛਿੜਦੀ ਹੈ, ਜਿਹੜਾ ਉਹ ਦੇਖਣਾ ਨਹੀਂ ਚਾਹੁੰਦਾ, ਕਿਉਂਕਿ ਧੇ ਹੈ। ਕੱਲ੍ਹ ਮੈਂ ਬੇਨਤੀ ਕੀਤੀ ਸੀ ਕਿ ਧਿਆਵੇ, ਧਿਆਨ 'ਚ ਬੈਠੇ। ਹੁਣ ਧਿਆਨ ਟਿਕਾਉਣ ਵਾਸਤੇ ਕੀ ਹੈ, ਰੋਜ਼ ਅਰਦਾਸ ਕਰਦੇ ਸਹੀ ਪਿਆਰੇ ਮੇਲ, ਜਿਹਨਾਂ ਮੇਲਿਆਂ ਤੇਰਾ ਨਾਮ ਚੇਤੇ ਆਵੇ। ਮਹਾਰਾਜ ਕਹਿੰਦੇ ਧਿਆਨ ਜਿਹੜੇ ਗੁਰਮੁਖਾਂ ਦਾ, ਸਿੱਖ ਕਹਿ ਲਓ ਉਹਨਾਂ ਦੀ ਵਿਵਸਥਾ, ਸਾਸ ਕਰਾਸ ਮਹਾਂਪੁਰਸ਼ਾਂ ਦੀ ਵਿਵਸਥਾ, ਜਿਹਨਾਂ ਸਾਸ ਕਰਾਸ ਨ ਵਿਸਰੇ ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਨੇ ਇਹ ਦਰਸਾਇਆ, ਉਹ ਧਿਆਨ ਹੈ ਪ੍ਰਤੀਕ, ਸਫਲਿਓ ਮੂਰਤ ਪਰਸਿਓ ਸੰਤਨ ਕੀ, ਇਹ ਹੈ ਧਿਆਨਾਂ ਧਰਨਾ। ਭਾਵੇਂ ਕਿ ਇਹਨੂੰ ਬੁੱਤ ਪ੍ਰਸਤੀ ਕਹਿ ਦੇਣਗੇ, ਪਰ ਇਹ ਤਾਂ ਇੱਕ ਧਿਆਨ ਟਿਕਾਉਣ ਵਾਸਤੇ ਹੈ, ਸਫਲਿਓ ਮੂਰਤ ਪਰਸਿਓ ਸੰਤਨ ਕੀ। ਅਤੇ ਉਹ ਕਾਲ ਤੋਂ ਰਹਿਤ ਨੇ, ਆਪਾਂ ਤਾਂ ਹੁਣ ਕਹਿ ਰਹੇ ਹਾਂ ਕਿ ਉਹਨਾਂ ਨੇ ਇਸ ਸਮੇਂ 'ਤੇ ਸਰੀਰ ਦਾ ਪਰਿਤਿਆਗ ਕੀਤਾ, ਪਰ ਕਾਲ ਸਮਾਂ ਉਹਨਾਂ ਦੇ ਅਧੀਨ ਹੈ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਹੁਣ ਮਹਾਂਪੁਰਸ਼ ਸਾਰਾ ਦੱਸਣਗੇ ਉਹ ਸਮਾਂ ਕਿਵੇਂ ਖੇਡ ਵਰਤੀ। ਸਵੇਰੇ ਹੀ ਰਾਤ ਨੂੰ ਬਚਨ ਹੁੰਦੇ, ਉਸ ਰਾਤ ਦੇ 30 ਅਕਤੂਬਰ ਦੇ ਨਿੱਜ ਦੇ ਬਚਨ ਹਨ, ਨਹੀਂ ਸਾਂਝੇ ਕੀਤੇ ਜਾ ਸਕਦੇ। ਸੋ ਇਹ ਸੰਪਰਦਾਇ ਦੇ ਵਿੱਚ ਕਹਿੰਦੇ ਕਿ ਸਰੀਰ ਜਿਹੜੇ ਪਰਿਤਿਆਗ ਕਰਦੇ ਰਹੇ, ਮਹਾਨ ਜੋਗੀ ਕਰਮ ਜੋਗੀ ਭਾਈ ਸਾਹਿਬ ਭਾਈ ਦਿਆ ਸਿੰਘ ਜੀ ਜਦੋਂ ਸੱਚਖੰਡ 'ਚ ਪ੍ਰਵੇਸ਼ ਕਰਨ ਲੱਗਦੇ, ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਵਾਪਸ ਬੁਲਾਉਂਦੇ ਨੇ, ਕਹਿੰਦੇ ਤੁਸੀਂ, ਕਹਿੰਦੇ ਇੱਧਰ ਵੀ ਤੁਸੀਂ, ਅੱਗੇ ਵੀ ਤੁਸੀਂ ਸੁਣਦੇ ਆਪਾਂ, ਚਲੋ ਉੱਧਰ ਨਾ ਚੱਲੀਏ, ਆਓ ਟੂ ਦੀ ਪੁਆਇੰਟ, ਸਮਾਂ ਹੁਣ ਐਸਾ ਹੈ। ਅਤੇ ਇਸ ਤਰ੍ਹਾਂ ਮਰਜ਼ੀ ਨਾਲ ਸਰੀਰ ਛੱਡਦੇ ਰਹੇ ਹਨ ਮਹਾਂਪੁਰਸ਼ਾਂ ਨੇ ਬਚਨ ਕੀਤੇ ਰਾਤ ਨੂੰ ਕਿ ਇਹ ਜਿਹੜੀ ਸਾਡੀ ਸੰਪਰਦਾਇ, ਇਹਦੇ ਵਿੱਚ ਸਿੱਧੇ ਬੈਠ ਕੇ ਸਰੀਰ ਛੱਡਦੇ ਹਨ। ਅਤੇ ਜਿਹੜੀ ਇਹ ਬੇਨਤੀ ਮੈਂ ਕਰਨ ਲੱਗਿਆ, ਕਿਉਂਕਿ ਐਸੇ ਸਮੇਂ 'ਤੇ ਢੁਕਵੀਂ ਹੈ, ਸਾਡੇ ਉੱਤੇ ਢੁਕਣੀ ਚਾਹੀਦੀ ਹੈ, ਜਿਨ੍ਹਾਂ ਨੇ ਆਪਣੇ 'ਤੇ ਟਿਕਾ ਲਈ। ਮਹਾਂਪੁਰਸ਼ ਅਮਰੀਕਾ ਗਏ, ਉੱਥੇ ਤਾਂ ਇਹ ਗੱਲਾਂ ਕੋਈ ਸੁਣਦਾ ਨਹੀਂ, ਪਦਾਰਥ ਦਾ ਜ਼ੋਰ ਹੈ। ਉੱਥੇ ਮਹਾਂਪੁਰਸ਼ਾਂ ਨੇ ਡਿਊਟੀ ਲਾਈ ਬਾਬਾ ਸਤਨਾਮ ਸਿੰਘ ਦੀ ਕਿ ਸਤਸੰਗ ਕਰੋ, ਸੰਤ ਸੰਗ ਅੰਤਰ ਪ੍ਰਭ ਡਿਠਾ। ਅਤੇ ਉਹ ਸਤਸੰਗ ਦੇ ਵਿੱਚ ਬਾਬਾ ਲਾਭ ਸਿੰਘ ਸੱਚਖੰਡ ਵਾਸੀ ਕਿਲ੍ਹਾ ਆਨੰਦਗੜ੍ਹ ਵਾਲੇ ਜਾਂਦੇ ਸਨ, ਪਿੱਛੇ ਬੈਠ ਕੇ ਕਹਿੰਦੇ ਇਹਨੂੰ ਕਹਿੰਦੇ ਨੇ ਸਤਸੰਗ, ਜਿਹੜਾ ਹੁਣ ਆਪਾਂ ਅਤਰੰਗ ਸਾਧਨ ਕਰਨਾ, ਸੰਤ ਸੰਗ ਅੰਤਰ ਪ੍ਰਭ ਡਿਠਾ। ਇਹ ਉੱਥੇ ਇਹ ਕੈਸਟ ਤਿਆਰ ਹੋਈ ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠ, 10 ਵਾਰੀ ਬੋਲ ਕੇ, ਫਿਰ 10 ਮਿੰਟ ਹੁਣ ਬੋਲ ਕੇ ਹੁੰਦਾ ਬੈਖਰੀ ਬਾਣੀ, ਇਹ ਸਾਂਝ ਪੈਂਦੀ ਹੈ, ਫਿਰ ਮੱਧਮਾਂ 'ਚ ਬੁੱਲ ਹਿਲਦੇ, ਜੀਭ ਹਿਲਦੇ, ਅੰਦਰ ਸੁਣਨਾ ਹੈ, ਉਸ ਤੋਂ ਬਾਅਦ ਹਿਰਦੇ 'ਚ ਅਨੁਭਵ ਕਰਨਾ। ਉਹ ਪਸੰਤੀ ਬਾਣੀ ਹੈ, ਬਿਨ ਜੀਭਾ ਜੋ ਜਪੇ ਆਏ ਕੋਈ ਜਾਣੇ ਕੈਸਾ ਨਾਂ, ਅੰਦਰ ਅਨੁਭਵ ਕਰਨਾ ਹੈ। ਫਿਰ ਪਰਾ ਬਾਣੀ 'ਤੇ ਵਿੱਚ ਸਵਾਸ 'ਤੇ ਆ ਜਾਂਦਾ ਹੈ,
ਕਿਉਂਕਿ ਇਸ ਜਿਹੜਾ ਸਾਸ ਕਰਾਸ ਦਾ ਸਿਮਰਨ ਹੈ ਹੁਣ ਉਹ ਅਵਸਥਾਵਾਂ ਹਨ ਅੱਗੇ ਦੀਆਂ ਮਹਾਰਾਜ ਕਹਿੰਦੇ ਕਿ ਸੱਤਵੇਂ ਸਮਾਗਮ 'ਤੇ ਹੁਣ ਬਚਨ ਸੁਣਿਆ ਆਉਣ ਵਾਲੇ ਹਨ ਉਹਨਾਂ ਦੇ ਮੁਖਾਰ ਬਿੰਦ ਤੋਂ ਜੋ ਬਚਨ ਆਏ ਹਨ ਕਿ ਪਿਆਰਿਓ ਕਿੱਡੀ ਕਿੱਡੀ ਦੂਰ ਤੋਂ ਤੁਸੀਂ ਚੱਲ ਕੇ ਆਏ ਪੈਂਤੀ ਪੈਂਤੀ ਘੰਟੇ ਦਾ ਸਫ਼ਰ ਸੱਤ ਸਮੁੰਦਰਾਂ ਪਾਰ ਫਿਰ ਇੱਥੋਂ ਵੀ ਘੱਟ ਨਹੀਂ ਕਿੱਡੀ ਕਿੱਡੀ ਨੇਪਾਲ ਪਲੀਆ ਬਾਰਡਰ ਕਿੱਥੇ ਕਿੱਥੋਂ ਸੰਗਤ ਪਿਆਰ ਵਾਲੀ ਪਹੁੰਚੀ ਹੈ ਕਿਉਂਕਿ ਮਹਾਂਪੁਰਸ਼ ਪਿਆਰ ਹੀ ਵੰਡਦੇ ਨੇ ਕਦੇ ਪਰਮੇਸ਼ੁਰ ਨੂੰ ਜਿਹੜਾ ਵੈਕਿਊਮ ਹੈ ਖਾਲੀ ਪਾਣਾ ਉਹ ਪਾਉਂਦਾ ਨਹੀਂ ਇੱਕ ਵਾਰੀ ਮੈਂ ਰਾਣੂਆਂ ਵਾਲੇ ਮਹਾਂਪੁਰਸ਼ਾਂ ਨੂੰ ਪੁੱਛਿਆ ਪੁੱਛਣਾ ਤਾਂ ਚਾਹੀਦਾ ਨਹੀਂ ਬਚਪਨਾ ਸੀ ਕਿ ਮਹਾਰਾਜ ਸਾਡੇ ਤੋਂ ਬਾਅਦ ਕੌਣ ਕਹਿੰਦੇ ਤਾਂ ਗੁਰੂ ਨਾਨਕ ਦਾ ਥੜਾ ਇੱਕ ਗਿਆ ਦੂਜਾ ਖੜਾ ਉਹਨਾਂ ਦਾ ਬਚਨ ਸੋ ਤੁਸੀਂ ਜਿਨ੍ਹਾਂ ਨੇ ਉਹ ਬਚਨ ਕਮਾ ਲਏ ਹੁਣ ਧਿਆਨ ਹੀ ਹੈ ਨਾ ਧਿਆਨ ਬਦਲ ਗਿਆ ਗਿਆਨੀ ਨੂੰ ਪੁੱਛਿਓ ਕਹੂਗਾ ਕਿ ਗੁਰਮੂਰਤ ਗੁਰਸ਼ਬਦ ਹੈ ਵੀ ਉਹ ਠੀਕ ਪਰ ਸ਼ੁਰੂਆਤ ਤਾਂ ਚੱਲਣੀ ਹੈ ਸਿਖਰਲੇ ਡੰਡੇ 'ਤੇ ਪਹੁੰਚਣਾ ਥੱਲੇ ਵਾਲੇ ਤੋਂ ਹੀ ਚੱਲਣਾ ਪੈਣਾ ਆਤਮ ਮਾਰਗ ਮੈਗਜ਼ੀਨ 'ਚ ਛਪਦਾ ਰਿਹਾ ਪੌੜੀ ਦਰ ਪੌੜੀ ਸੰਤ ਕਲਿਆਣ ਦਾਸ ਵਾਚ ਸਿੰਘ ਸੱਜ ਗਏ ਸਵਾਮੀ ਰਾਮ ਦੀ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ ਕਿਉਂਕਿ ਇਸ ਘਰ ਵਿੱਚ ਹੈ ਨਾਨਕ ਕੇ ਕਰ ਕੇਵਲ ਨਾਮ ਇਹ ਸਾਰੀ ਬਾਣੀ ਇਹ ਬਾਣੀ ਜੋ ਉਹ ਜਾਣ ਤਿਸ ਅੰਤਰ ਰਵੇ ਹਰਨਾਮਾ ਸਰੀਰ ਤਾਂ ਕਦੇ ਗੁਰੂ ਹੋਏ ਹੀ ਨਹੀਂ ਦੇ ਧਾਰੀ ਧਾਰਨ ਵੀ ਕਰੀ ਤਾਂ ਵੀ ਉਹਨਾਂ ਨੇ ਬਾਣੀ ਨਾਲ ਜੋੜਿਆ ਸਤਿਗੁਰੂ ਬਚਨ ਬਚਨ ਹੈ ਸਤਿਗੁਰੂ ਪਾਦਰ ਮੁਕਤ ਜਨਾਵੇ ਗੋ ਇਸ ਤਰ੍ਹਾਂ ਸਤਸੰਗ ਸਤਿਯੁਗ ਤੋਂ ਹੀ ਚੱਲਦਾ ਸੁਖ ਰਾਜੇ ਹਰੀ ਚੰਦ ਕਰ ਨਾਰਸ ਤਾਰਾ ਲੋਚਨ ਰਾਣੀ ਸੋ ਜਿਹੜੇ ਮਹਾਂਪੁਰਸ਼ ਇਹ ਦੱਸਦੇ ਨੇ ਇਹਨੂੰ ਅਸੀਂ ਕਮਾਈਏ ਹੁਣ ਉਹ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਇਹ ਬਚਨ ਕਰ ਦਿੱਤਾ ਅਮਰੀਕਾ 'ਚ ਤਕਰੀਬਨ ਹੁਣ 31 ਸਾਲ ਹੁਣ ਜਾ ਰਹੇ ਨੇ ਲਗਾਤਾਰ ਚੱਲਦਾ ਬਾਬਾ ਸਤਨਾਮ ਸਿੰਘ ਜੀ ਨੇ ਵੀ ਇਸੇ ਤਰ੍ਹਾਂ ਖੇਡ ਵਰਤਾ ਦਿੱਤੀ ਇੱਕ ਉਹਨਾਂ ਦਾ ਤਾਇਆ ਸੀ ਦੇਖਦੇ ਦੇਖਦੇ ਅਰਦਾਸ ਹੋਈ ਅਖੰਡ ਪਾਠ ਮੱਧ ਅਤੇ ਉੱਥੇ ਉਹਨੇ ਨਮਸਕਾਰ ਕੀਤੀ ਬਾਬਾ ਸਤਨਾਮ ਸਿੰਘ ਦੀ ਗੋਦ 'ਚ ਸੀਸ ਰੱਖਿਆ ਸਰੀਰ ਛੱਡ ਦਿੱਤਾ ਇਹ ਬਚਨ ਬੜੀ ਵਾਰ ਉਹਨਾਂ ਨੇ ਸੁਣਾਉਣਾ ਅਤੇ ਉੱਥੇ 200-200 ਮੀਲ ਤੋਂ ਸਤਸੰਗ 'ਚ ਆ ਜਾਂਦੇ ਉਹਨਾਂ ਦੇਸ਼ਾਂ 'ਚ ਤਾਂ ਮੈਟਰ ਦਾ ਕਿੰਨਾ ਜ਼ੋਰ ਹੈ ਹੁਣ ਅੱਜ ਤੋਂ ਔਨ ਰਿਕਾਰਡ ਗੱਲਾਂ ਹਨ ਨਾਨਕ ਲੇਖੇ ਇੱਕ ਗੱਲ ਬਾਕੀ ਤਾਂ ਐਵੇਂ ਜੇ ਕਹੀਏ ਹੋਰ ਤਰ੍ਹਾਂ ਤਰਕ ਦਾ ਯੁੱਗ ਹੈ ਕ੍ਰੀਟਿਕ ਹਰ ਗੱਲ 'ਤੇ ਕ੍ਰਿਟੀਸਾਈਜ਼ ਕਰਦਾ ਹੈ ਉਹਨਾਂ ਦੇ ਵੀ ਅੰਤਿਮ ਬੋਲ ਸੁਣ ਲਓ ਇਹੀ ਸਨ ਸੋ ਇਸ ਤਰ੍ਹਾਂ ਹੁਣ ਇੱਕ ਤਾਂ ਖਾਲੀ ਪੜ੍ਹਨੀ ਜਿਵੇਂ ਬੀ ਜੀ ਨੇ 10 ਸਾਲ ਉਸੇ ਤਰ੍ਹਾਂ ਆਸ਼ੀਰਵਾਦ ਦਿੱਤੀ ਬਾਬਾ ਸਤਨਾਮ ਸਿੰਘ ਤੋਂ ਬਾਅਦ ਇੱਥੇ ਉਹਨਾਂ ਦੇ ਜੀਵਨ ਸਾਥੀ ਆਏ ਹਨ ਬੀਬੀ ਦਸ਼ਮੇਸ਼ ਕੌਰ ਕਿਉਂਕਿ ਸ਼ਰਧਾਂਜਲੀ ਦੇਣ ਆ ਰਹੇ ਨੇ ਹੁਣ ਉਹ ਪਰੰਪਰਾ ਨੂੰ ਅੱਗੇ ਵਧਾ ਰਹੇ ਹਨ ਅਤੇ ਮਹਾਂਪੁਰਸ਼ਾਂ ਨੇ ਫਿਰ ਕਹਿਣਾ ਕਿ ਮੌਖਿਕ ਵਚਨ ਤਾਂ ਭੁੱਲ ਜਾਣੇ ਨੇ ਜਿਹੜੇ ਲਿਖਤ 'ਚ ਆ ਗਏ ਇਹ ਭੁੱਲਣੇ ਨੇ ਹੁਣ ਬਾਣੀ ਲਿਖਤ 'ਚ ਆ ਗਈ ਬਾਣੀ ਗੁਰੂ ਗੁਰੂ ਹੈ ਬਾਣੀ ਆਪਾਂ ਨੂੰ ਮਹਾਂਪੁਰਸ਼ਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਕੱਲ੍ਹ ਨੂੰ ਵੀ ਇੱਥੇ ਅੰਮ੍ਰਿਤ ਛਕਾਏ ਜਾਣੇ ਨੇ ਇਹੀ ਗੁਰਮੰਤਰ ਮੂਲ ਮੰਤਰ ਮਿਲਣਾ ਕਿਉਂਕਿ ਨਾਮ ਤਾਂ ਅੰਦਰੋਂ ਮਿਲਣਾ ਨਾਮ ਤਾਂ ਕੋਈ ਬਾਹਰੋਂ ਦੇ ਨਹੀਂ ਸਕਿਆ ਨਾ ਦੇਵੇਗਾ ਇਸ ਵਾਸਤੇ ਗੁਰੂ ਮੰਤਰ ਦੀ ਕਮਾਈ ਕਿਵੇਂ ਕਰਨੀ ਜਦੋਂ ਇਹਨੂੰ ਕਹਿੰਦੇ ਮਿਡਲ ਕਲਾਸ ਦਾ ਨਾਮ ਮਹਾਂਪੁਰਸ਼ ਕਹਿੰਦੇ ਇਹ ਨਹੀਂ ਕਿ ਇੱਥੇ ਰੁਕ ਜਾਣਾ ਸਵਾਸ ਨੂੰ ਕਿਵੇਂ ਸਵਾਸ ਦੀ ਮਦਦ ਲੈਣੀ ਹੈ ਸੁਰਤ ਨੂੰ ਸ਼ਬਦ ਨਾਲ ਜੋੜਨਾ ਹੈ ਇਹਦੇ ਵਾਸਤੇ ਸਮਦਮ ਨੇ ਬੜੇ ਖੋਲ੍ਹ ਕੇ ਉਹਨਾਂ ਨੇ ਪੁਸਤਕਾਂ ਲਿਖੀਆਂ ਜਮਦਮ ਨੇ ਇਹ ਬਿਣ ਗੁਣ ਕੀਤੇ ਭਗਤ ਨਾ ਇਹ ਹੋਏ ਨਹੀਂ ਸਕਦੀ ਬਿਣ ਗੁਣ ਕੀਤੇ ਭਗਤ ਨਾ ਹੋਏ ਇਸ ਤਰ੍ਹਾਂ ਅੱਗੇ ਫਿਰ ਆਸਣ ਹੈ
ਆਸਣ ਕੀ ਹੁੰਦਾ 45 ਮਿੰਟ ਜੇ ਤੁਹਾਡਾ ਗੋਡਾ ਨਹੀਂ ਹਿਲਦਾ ਕਦੇ ਇੱਧਰ ਉੱਧਰ ਨਹੀਂ ਦੇਖਦੇ ਸਿੱਧੇ 90 ਡਿਗਰੀ 'ਤੇ ਬੈਠਦੇ ਹੋ ਸਮਝ ਲਓ ਕਿ ਆਸਣ ਸਿੱਧ ਹੋ ਗਿਆ ਜੇ ਹੀ ਦੇਖੀਗੇ ਆਹ ਕੌਣ ਮੱਥਾ ਟੇਕ ਰਿਹਾ ਕਿੱਥੋਂ ਆਇਆ ਕਿੱਧਰ ਬੈਠ ਰਿਹਾ ਫਿਰ ਉਹ ਕਾਹਦਾ ਆਸਣ ਸਿੱਧ ਹੋਇਆ ਇਸ ਤੋਂ ਅੱਗੇ ਦਾ ਫਿਰ ਹੈ ਪ੍ਰਾਣਾਯਾਮ ਕਿਉਂਕਿ ਪ੍ਰਾਣਾਯਾਮ ਵੀ ਛੋਟਾ ਜਿਹਾ ਉਹਨਾਂ ਨੇ ਦੱਸ ਦਿੱਤਾ ਇਹ ਪਰਾਬਾਣੀ ਰਾਹੀਂ ਕਿ ਸਾ ਸਾ ਸਿਮਰੋ ਗੋਬਿੰਦ ਬਹੁਤਾ ਲੰਬਾ ਨਹੀਂ ਦੱਸਿਆ ਕਿਉਂਕਿ ਅੱਜ ਬ੍ਰਹਮਚਰਿਆ ਨਹੀਂ ਜੇ ਕਰਨ ਲੱਗ ਜਾਓ ਲੰਬੇ ਤਾਂ ਫਿਰ ਕਹਿੰਦੇ ਗਰਮੀ ਖੁਸ਼ਕੀ ਚੜ੍ਹ ਜਾਓ ਡਾਕਟਰਾਂ ਕੋਲ ਵੀ ਕੋਈ ਇਲਾਜ ਨਹੀਂ ਹਰਕਾ ਬਲੋਬਨਾ ਬਲੋਵੋ ਮੇਰੇ ਭਾਈ ਸਹਿਜ ਬਲੋਵੋ ਜੈਸੇ ਤੱਤ ਨਾ ਜਾਈ ਅਤੇ ਇਸ ਤੋਂ ਅੱਗੇ ਫਿਰ ਸਵਾਸ ਦੀ ਮਦਦ ਲੈ ਕੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਗੁਰਮੂਰਤ ਗੁਰ ਸ਼ਬਦ ਹੈ ਸ਼ਬਦ ਫਿਰ ਧੁਨ ਹੈ ਉਹ ਵੀ ਪ੍ਰਤੀਕ ਉਹਨਾਂ ਨੇ ਬਣਾ ਕੇ ਦਿਖਾ ਦਿੱਤਾ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਸੋ ਆਓ ਹੁਣ ਬਹੁਤੀ ਗੱਲ ਕਰਨ ਦਾ ਸਮਾਂ ਨਹੀਂ ਅਤੇ ਉਹ ਧਿਆਨ ਫਿਰ ਪ੍ਰਤੀਕ ਤੋਂ ਬਦਲ ਕੇ ਸੰਪਤ 'ਚ ਚਲਾ ਗਿਆ ਉਹਦੇ ਗੁਣ ਆ ਗਏ ਅਤੇ ਫਿਰ ਅਹੰਗ੍ਰਹਿ ਧਿਆਨ ਗੁਰਮੂਰਤ ਗੁਰ ਸ਼ਬਦ ਸ਼ਬਦ ਧੁਨ ਹੈ ਅਤੇ ਸੁਰਤ ਨੂੰ ਚੁੱਕ ਕੇ ਕਿਉਂਕਿ ਸੁਰਤ ਨੇ ਚੱਲਣਾ ਹੀ ਉਸ ਪਾਸੇ ਵੱਲ ਨੂੰ ਜਿੱਧਰੋਂ ਧੁਨ ਆਉਣੀ ਹੈ ਸੋ ਇਸ ਵਾਸਤੇ ਜਿੱਥੇ ਵੀ ਕੋਈ ਹੈ ਉੱਥੇ ਹੀ ਬੈਠ ਜਾਓ ਜੇ ਰਸਤੇ 'ਚ ਚੱਲੇ ਆ ਰਹੇ ਨੇ ਉੱਥੇ ਹੀ ਬਹਿ ਜਾਓ ਸੋ ਇਸ ਕਰਕੇ ਦੂਜਿਆਂ ਵਾਸਤੇ ਵਿਕਸ਼ੇਪਤਾ ਨਾ ਪੈਦਾ ਕਰੋ ਅਤੇ ਜਿਹੜੇ ਨਮਸਕਾਰ ਕਰਦੇ ਨੇ ਬਾਅਦ 'ਚ ਕਰ ਲਓ ਹੁਣ ਮਹਾਂਪੁਰਸ਼ਾਂ ਦੇ ਬਚਨ ਆਉਣੇ ਨੇ ਅਤੇ ਇਹ ਨਹੀਂ ਕਿ ਇੱਥੇ ਰੁਕ ਜਾਣਾ ਅੱਗੇ ਚੱਲਣ ਵਾਸਤੇ ਆਤਮ ਮਾਰਗ ਨੂੰ ਜ਼ਰੂਰ ਲੈ ਕੇ ਜਾਇਓ ਇਹ ਸ਼ਬਦ ਦੀ ਸਾਂਝ ਹੈ ਸ਼ਰਧਾਂਜਲੀ ਭੇਟ ਕਰਨ ਵਾਸਤੇ ਪ੍ਰਦੇਸ਼ਾਂ ਤੋਂ ਆਉਂਦੇ ਨੇ ਡਾਕਟਰ ਪਰਮਵੀਰ ਸਿੰਘ ਜੀ ਆਏ ਨੇ ਕਹਿੰਦੇ ਮੇਰੀ ਇਹੀ ਸ਼ਰਧਾਂਜਲੀ ਹੈ ਸ਼ਬਦ ਲੰਗਰ 'ਚ ਪਿਛਲੇ ਵਾਰ ਇਹਨਾਂ ਨੇ $10,000 ਦਾ ਯੋਗਦਾਨ ਪਾਇਆ ਭਾਈ ਅਮਨਦੀਪ ਸਿੰਘ ਜੀ ਨਿਊ ਜਰਸੀ ਤੋਂ ਆਏ 5 ਲੱਖ ਦਾ ਉਹਨਾਂ ਨੇ ਪਾਇਆ ਕਿਉਂਕਿ ਵੀ ਲੰਗਰ ਹੈ ਲੰਗਰ ਗੁਰਸ਼ਬਦ ਐਤਕੀ ਵੀ ਅਸੀਂ ਤਾਂ ਪਿਛਲੇ ਵੀ ਨਹੀਂ ਕੋਟਾ ਪੂਰਾ ਕਰ ਸਕੇ ਸੋ ਇਹ ਸ਼ਰਧਾਂਜਲੀ ਇਸ ਤਰ੍ਹਾਂ ਇਹ ਕਰ ਰਹੇ ਹਨ ਸੋ ਆਓ ਇਹ ਸਾਡੇ ਵੀ ਜੁਗਤ ਕੰਮ ਆ ਜਾਣੀ ਹੈ ਸੋ ਇਹ ਜ਼ਰੂਰ ਸੰਤ ਸੰਗ ਅੰਤਰ ਪ੍ਰਭ ਡਿੱਠਾ ਇਹਨੂੰ ਅਪਣਾਓ ਆਓ ਹੁਣ ਉਹ ਸਮਾਂ ਹੈ ਕਿਉਂਕਿ ਹੁਣ ਉਹ ਉਸੇ ਦਾ ਹੀ ਰੂਪ ਬਣ ਗਏ ਹਨ ਜਿਉਂ ਜਲ ਮੈਂ ਜਲਾਏ ਖਟਾਨਾ ਸੋ ਹੈ ਅਹੰਗ੍ਰਹਿ ਧਿਆਨ ਖੇਡ ਹੋਈ ਹੈ ਸਰਗੁਣ ਨਿਰਗੁਣ ਨਿਰੰਕਾਰ ਇਹੀ ਪੜ੍ਹ ਰਹੇ ਸੀ ਅਤੇ ਉਸ ਸਮੇਂ ਆਹ ਖੇਡ ਵਰਤੀ ਅਤੇ ਆਓ ਇਸ ਤਰ੍ਹਾਂ ਸ਼ਰਧਾਂਜਲੀ ਅਰਪਿਤ ਕਰੀਏ ਸਾਡੇ ਵੀ ਇਹ ਕੰਮ ਆ ਜਾਊ ਜੁਗਤ ਅਤੇ ਅੰਦਰ ਨੂੰ ਜਾਂਦਾ ਸਾਰਾ ਹੁਣ ਦੱਸਣਗੇ ਅਤੇ ਸੁਣੀਏ ਫਿਰ ਕਰੀਏ ਉਸ ਤੋਂ ਬਾਅਦ ਫਤਿਹ ਬੁਲਾਈਏ ਆਓ ਮਹਾਂਪੁਰਸ਼ਾਂ ਤੋਂ ਹੀ ਸੁਣੀਏ ਕਿਉਂਕਿ ਮੇਰੇ ਦੱਸਣ 'ਚ ਫਰਕ ਰਹਿ ਜਾਣਾ ਆਓ ਸੁਣ ਕੇ ਫਿਰ ਉਹ ਕਰੀਏ ਅਤੇ ਫਿਰ ਬੇਨਤੀ ਹੈ ਪਹਿਰੇਦਾਰਾਂ ਨੂੰ ਵੀ ਕਿ ਆਹ ਜਿਹੜੇ ਤੁਰੇ ਫਿਰਦੇ ਨੇ ਕਿਉਂਕਿ ਇਹ ਨਹੀਂ ਕਿ ਨਮਸਕਾਰ ਨਹੀਂ ਕਰਨੀ 5 ਕੁ ਮਿੰਟ ਦਾ ਹੀ ਸਮਾਂ ਇਹ ਤੋਂ ਬਾਅਦ ਨਮਸਕਾਰ ਕਰ ਲਓ ਇੱਥੇ ਹੀ ਬਹਿ ਜਾਓ ਜਿੱਥੇ ਕੋਈ ਖੜ੍ਹਾ ਹੈ ਮਹਾਂਪੁਰਸ਼ਾਂ ਦੇ ਲੱਖਾਂ ਦੇ ਇਕੱਠ ਸਾਹ ਤੱਕ ਦੀ ਵੀ ਆਵਾਜ਼ ਨਹੀਂ ਆਉਂਦੀ ਪਿੰਨ ਡਰੋਪ ਸਾਇਲੈਂਸ 'ਚ ਜਾ ਕੇ ਆਪਾਂ ਸੁਣੀਏ ਆਓ ਸਾਰੇ ਕਰ ਸੁਣਨਾ ਤਾਂ ਕੀ ਕਰਨਾ ਤਾਂ ਕੁਝ ਨਹੀਂ ਸੁਣਨਾ ਹੀ ਆਓ ਸੁਣੀਏ ਪਰ ਮੈਂ ਬਹੁਤ ਸੁਖਾਲਾ ਤਰੀਕਾ ਤੁਹਾਨੂੰ ਦੱਸਦਾ ਤੁਸੀਂ ਸਾਰੇ ਸਾਵਧਾਨ ਹੋ ਕੇ ਸਿੱਧੇ ਹੋ ਕੇ ਬੈਠ ਜਾਓ ਰੇੜੀ ਦੀ ਅੱਡੀ ਸਿੱਧੀ ਕਰ ਲਓ ਫਿਰ ਜਿਹੜਾ ਢਿੱਲਾ ਕਰ ਦਿਓ ਪਿੰਗ ਬਿੰਗਾ ਨਹੀਂ ਕਰਨਾ ਢਿੱਲਾ ਕਰ ਦਿਓ ਮੋਢੇ ਢਿੱਲੇ ਕਰ ਦਿਓ ਹੁਣ ਤੁਸੀਂ ਦੇਖੋ ਵੀ ਸਵਾਸ ਅੰਦਰ ਨੂੰ ਜਾਂਦਾ ਬਾਹਰ ਨੂੰ ਆਉਂਦਾ ਸਾਰੇ ਜਾਣਦੇ ਨੇ ਅਣਜਾਣ ਤੋਂ ਅਣਜਾਣ ਵੀ ਜਾਣਦੇ ਇਹਦੇ ਬੜੇ ਅੰਤ ਤਰੀਕੇ ਨੇ ਪਰ ਇੱਕ ਸੁਖਾਲਾ ਜਿਹੜਾ ਬਹੁਤ ਸੁਖੈਨ ਹੈ ਨਾ ਉਹ ਮੈਂ ਡੈਮੋਨਸਟ੍ਰੇਟ ਕਰਦਾ ਪਰ ਜੁਗਤ ਦੀ ਗੱਲ ਕਰਦੇ ਹਾਂ ਤੁਸੀਂ ਐਡੀ ਦੂਰ ਆਏ ਹੋ ਸੁਖਾਲੀ ਜੁਗਤ ਹੈ ਤੁਸੀਂ ਮੇਰੇ ਨਾਲ ਬੋਲਿਓ ਉਹਦੇ ਨਾਲ ਸਹਿਜੇ ਹੀ ਚੱਲ ਪਏਗੀ
ਸੁਣੋ ਇਸ ਨੂੰ ਅੰਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਾਂਗੇ ਵੀਰ ਮਨਜੀਤ ਸਿੰਘ ਜੀ ਨੂੰ ਉਹ ਮਾਈਕ ਦੇ ਅੱਗੇ ਆਉਣ ਔਰ ਆਪਣੇ ਵਿਚਾਰ ਆਪ ਸੰਗਤਾਂ ਨਾਲ ਸਾਂਝੇ ਕਰਨ। 15 ਕੁ ਮਿੰਟ ਦਾ ਉਹਨਾਂ ਦਾ ਸਮਾਂ ਹੈ। ਕਬੀਰ ਸਾਹਿਬ ਦਾ ਇੱਕ ਬਚਨ ਬੜਾ ਪਿਆਰਾ ਹੈ, ਕਹਿੰਦੇ ਸਾਖਤ ਮਰੈ ਸੰਤ ਸਭ ਜੀਵੈ। ਕਹਿੰਦੇ ਸਾਖਤ ਮਰਦੇ ਨੇ ਰੱਬ ਤੋਂ ਟੁੱਟੇ ਹੋਏ, ਸੰਤ ਕਦੀ ਮਰਦੇ ਨਹੀਂ, ਸਰੀਰ ਬਦਲਦੇ ਨੇ। ਕਾਰਨ ਕੀ ਹੈ? ਰਾਮ ਰਸਾਇਣ ਰਸਨਾ ਪੀਵੈ। ਜਿਹੜੇ ਉਸ ਵਾਹਿਗੁਰੂ ਦਾ ਨਾਮ ਆਪਣੀ ਰਸਨਾ ਦੁਆਰਾ ਪੀਂਦੇ ਨੇ, ਨਾਮ ਜਪਦੇ ਨੇ, ਉਹ ਨਹੀਂ ਕਦੇ ਦੁਨੀਆਂ 'ਚੋਂ ਜਾਂਦੇ। ਸੰਤ ਅਨੰਤ ਹੈ, ਅੰਤਰ ਨਾਹੀਂ, ਉਹਨਾਂ 'ਚ ਰੱਬ 'ਚ ਕੋਈ ਫਰਕ ਨਹੀਂ। ਜਿਨ੍ਹਾਂ ਨੇ ਵਿਸਰੇ ਨਾਮ ਸੇਕ ਨੇਹਿਆਂ, ਭੇਦਨਾ ਜਾਣਾ ਮੂਲ ਸਾਈਂ ਦੇਹਿਆਂ। ਆਓ ਪਿਆਰ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਦੂਰੋਂ ਨੇੜਿਓਂ ਚੱਲ ਕੇ ਆਈ ਹੋਈ ਪਿਆਰੀ ਪਿਆਰੀ ਸਾਧ ਸੰਗਤ, ਦੇਸਾਂ ਪਰਦੇਸਾਂ ਤੋਂ ਵਕਤ ਕੱਢ ਕੇ ਤੁਸੀਂ ਨਿਕਲੇ, ਆਪਣੇ ਮਨ ਦੇ ਵਿੱਚ ਬੜੀਆਂ ਚਾਹਤਾਂ ਲੈ ਕੇ, ਖੁਆਹਿਸ਼ਾਂ ਲੈ ਕੇ, ਇੱਕ ਆਨੰਦ ਦੀ ਪ੍ਰਾਪਤੀ ਲਈ ਇਸ ਸਮਾਗਮ ਦੇ ਵਿੱਚੋਂ ਕੁਛ ਲੈਣ ਦੀ ਫੀਲਿੰਗ ਲੈ ਕੇ ਤੁਸੀਂ ਆਏ। ਤੁਹਾਡਾ ਇੱਕ ਇੱਕ ਚੱਲਿਆ ਹੋਇਆ ਕਦਮ, ਸਾਡੇ ਸਿਰ ਮੱਥੇ ਤੁਹਾਨੂੰ ਨਤਮਸਤਕ ਹੁੰਦੇ ਹਾਂ। ਗੁਰੂਆਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲ ਦੇ ਸਮਾਗਮ ਵਿੱਚ ਮੈਂ 4 ਦਿਨ 30-30, 40-40 ਮਿੰਟ ਗੱਲਬਾਤ ਕੀਤੀ ਸੀ, ਜਿਸ ਵਿੱਚ ਜੋ ਮੇਰੇ ਪਿਤਾ ਜੀ ਨੇ ਮੈਨੂੰ ਸਿਖਾਇਆ, ਜਿਹੜੇ ਤਰੀਕੇ ਨਾਲ ਉਹਨਾਂ ਨੇ ਮੈਨੂੰ ਸਿਖਾਇਆ, ਉਸਦੀ ਸਾਂਝ ਮੈਂ ਆਪ ਨਾਲ ਪਾਈ। ਇਸ ਤੋਂ ਇਲਾਵਾ ਜਗਿਆਸਾ, ਜਗਿਆਸੂ, ਸ਼ਰਧਾ ਅਤੇ ਮੇਰੇ ਪਿਤਾ ਜੀ ਦੇ ਪਿਤਾ ਜੀ ਯਾਨੀ ਮੇਰੇ ਬਾਬਾ ਜੀ, ਉਹਨਾਂ ਦਾ ਜੀਵਨ, ਮੇਰੇ ਕੁਛ ਝਲਕੀਆਂ ਨਾਨਾ ਜੀ ਦੇ ਜੀਵਨ ਦੀਆਂ, ਕੁਛ ਸੰਤ ਮਹਾਰਾਜ ਈਸ਼ਰ ਸਿੰਘ ਜੀ ਮਹਾਰਾਜ ਰਾੜੇ ਸਾਹਿਬ ਵਾਲਿਆਂ ਨੇ ਜੋ ਮੈਨੂੰ ਸਿੱਖਿਆ ਦਿੱਤੀ, ਕੁਛ ਉਹ ਮੈਂ ਗੱਲਾਂ ਸ਼ੇਅਰ ਕੀਤੀਆਂ ਆਪ ਜੀ ਦੇ ਨਾਲ। ਇਸ ਤੋਂ ਇਲਾਵਾ ਆਪਾਂ ਨੇ ਸਾਰਿਆਂ ਨੇ ਰਲ ਕੇ 5 ਮਿੰਟ ਵਾਸਤੇ ਜਾਂ 7 ਮਿੰਟ ਵਾਸਤੇ ਵਾਹਿਗੁਰੂ ਸਿਮਰਨ ਦਾ ਧਿਆਨ ਕੀਤਾ। ਪਿਤਾ ਜੀ ਮੇਰੇ ਕੋਲ ਜਦ ਵੀ ਆਉਂਦੇ ਸੀ, ਇੱਕ ਕਮਰਾ ਸੀ ਸਾਡੇ ਘਰ 'ਚ ਖਾਸ, ਜਿੱਥੇ ਉਹ ਬੈਠ ਕੇ ਲਿਖਦੇ ਰਹਿੰਦੇ ਸੀ। ਉਸ ਤੋਂ ਬਾਅਦ ਜਦ ਉਹਨਾਂ ਦਾ ਦਿਲ ਕਰਦਾ ਸੀ ਤਾਂ ਉਹ ਥੱਲੇ ਆ ਜਾਂਦੇ ਸੀ, ਅਮਰੀਕਾ ਦੀ ਮੈਂ ਗੱਲ ਕਰ ਰਿਹਾ, ਅਤੇ ਸਾਡੇ ਨਾਲ ਬੈਠ ਕੇ ਵਿਚਾਰ ਕਰਦੇ ਸੀ ਅਤੇ ਬਹੁਤ ਪਿਆਰ ਕਰਦੇ ਸੀ, ਬਹੁਤ ਜ਼ਿਆਦਾ ਪਿਆਰ ਕਰਦੇ ਸੀ।
ਥੋੜ੍ਹਾ ਨਹੀਂ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਅੱਜ ਉਸ ਪਿਆਰ ਦਾ ਸਦਕਾ ਤੁਸੀਂ ਸਾਰੀਆਂ ਸੰਗਤਾਂ ਇੱਥੇ ਬੈਠੇ, ਜਿੰਨੇ ਵੀ ਉਹਨਾਂ ਨੂੰ ਜਾਣਦੇ ਸੀ ਸਾਰੇ ਕਹਿੰਦੇ ਨੇ ਕਿ ਵਾਹ, ਪਿਆਰ ਦੀ ਅਸਲੀ ਝਲਕ ਉਹ ਸੀ। ਸਾਧ ਸੰਗਤ, ਅੱਜ ਉਹੀ ਪਿਆਰ ਸਾਨੂੰ ਇਸ ਸੰਗਤ ਵਿੱਚ ਮਿਲ ਰਿਹਾ ਹੈ। ਇਹ ਸਾਡੀ ਟਰੱਸਟ ਦੇ ਚੇਅਰਮੈਨ ਮਹਾਂਪੁਰਖ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ, ਇਹਨਾਂ ਦਾ ਪਿਆਰ ਵੀ ਬੇਅੰਤਾਂ ਦਾ ਪਿਆਰ ਹੈ। ਮੈਂ ਨਹੀਂ ਕਦੇ ਦੇਖਿਆ ਇਹਨਾਂ ਦੇ ਮੱਥੇ ਵਿੱਚ ਕਦੇ ਕੋਈ ਤਿਊੜੀ ਪਈ ਹੋਵੇ, ਕਦੇ ਕਿਸੇ ਕਿਸਮ ਦੀ ਕੋਈ ਅਪਸ਼ਬਦ ਬੋਲਿਆ ਹੋਵੇ ਕਿਸੇ। ਜਦੋਂ ਕੀਰਤਨ ਕਰਦੇ ਨੇ ਤਾਂ ਨਾਲ ਜੁੜਨ ਨੂੰ ਦਿਲ ਕਰਿਆ ਹੁੰਦਾ ਕਿ ਵਾਹ, ਕਿਆ ਰੰਗ ਬਰਸਾਇਆ। ਇਸੇ ਤਰ੍ਹਾਂ ਮਹਾਂਪੁਰਖ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਉਹ ਆਪਣੇ ਵਿਚਾਰ ਪੇਸ਼ ਕਰਦੇ ਨੇ, ਇੱਕ ਬਹੁਤ ਹੀ ਸੁਚੱਜੇ ਢੰਗ ਨਾਲ ਗੁਰਬਾਣੀ ਨੂੰ ਤੁਹਾਡੇ ਸਾਹਮਣੇ ਪੇਸ਼ ਕਰਦੇ ਨੇ, ਜਿਸ ਨੂੰ ਸੁਣ ਕੇ ਇੱਕ ਆਨੰਦ ਦਾ ਹੋਰ ਲੈਵਲ ਵੱਧ ਜਾਂਦਾ ਹੈ। ਮੈਂ ਬੇਹੱਦ ਸ਼ੁਕਰਗੁਜ਼ਾਰ ਹਾਂ ਮਹਾਂਪੁਰਖਾਂ ਦਾ, ਇਹਨਾਂ ਦੇ ਸਹਿਯੋਗੀਆਂ ਦਾ, ਜਿਨ੍ਹਾਂ ਨੇ ਰਤਵਾੜੇ ਸਾਹਿਬ ਦਾ ਐਡਾ ਵੱਡਾ ਕੰਮ ਸੰਭਾਲਿਆ। ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ, ਇਹ ਬਾਬਾ ਜੀ ਦੀ ਦੂਰਦਰਸ਼ੀ ਹੈ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਦੀ। ਉਹ ਅੱਜ ਤੋਂ 10 ਸਾਲ ਬਾਰੇ ਸੋਚਦੇ ਨੇ, 5 ਸਾਲ ਅੱਗੇ ਜਾ ਕੇ ਸੋਚਦੇ ਨੇ ਕਿ ਕਿਸ ਤਰ੍ਹਾਂ ਹੋਏਗਾ। ਬਹੁਤ ਅੱਛੀ ਪਲੈਨਿੰਗ ਕਰਦੇ ਨੇ ਅਤੇ ਮੈਨੂੰ ਲੱਗਦਾ ਹੈ ਕਿ ਜ਼ਰੂਰ ਮੇਰੇ ਪਿਤਾ ਜੀ ਬਹੁਤ ਖੁਸ਼ ਹੋਣਗੇ ਜਿਹੜੇ ਤਰੀਕੇ ਦੇ ਨਾਲ ਇੱਥੋਂ ਦੇ ਸਾਰੇ ਮਹਾਂਪੁਰਖ ਰਲ ਕੇ ਇਸ ਸੰਸਥਾ ਨੂੰ ਚਲਾ ਰਹੇ ਨੇ। ਔਰ ਤੁਸੀਂ ਸਾਰੇ ਬੜੇ ਪਿਆਰ ਅਤੇ ਖਲੂਸ ਨਾਲ ਇੱਥੇ ਆਉਂਦੇ ਹੋ ਅਤੇ ਆਪਣੀਆਂ ਆਪਣੀਆਂ ਸ਼ਰਧਾਂਜਲੀਆਂ ਮੇਰੇ ਪਿਤਾ ਜੀ ਨੂੰ ਪੇਸ਼ ਕਰਦੇ ਹੋ, ਕਿਉਂਕਿ ਮੈਨੂੰ ਟਾਈਮ ਇਹਨਾਂ ਨੇ ਦੱਸਿਆ ਸੀ ਕਿ 15 ਕੁ ਮਿੰਟ ਦਾ ਟਾਈਮ ਹੈ। ਮੈਂ ਸਵੇਰੇ ਬਾਬਾ ਜੀ ਨਾਲ ਹੱਸਦਾ ਸੀ, ਮੈਂ ਕਿਹਾ ਵੀ ਜੇ 13 ਮਿੰਟ ਲੱਗ ਗਏ ਫਿਰ ਮੈਨੂੰ ਮਾਫ਼ ਕਰ ਦਿਓ, ਪਰ ਜੇ 2 ਮਿੰਟ ਉੱਤੇ ਵੀ ਲੱਗ ਗਏ ਤਾਂ ਵੀ ਕੋਈ ਬੜੀ ਗੱਲ ਨਾ ਸਮਝਿਓ, ਕਿਉਂਕਿ ਕਈ ਵਾਰੀ ਰੋਅ ਦੇ ਵਿੱਚ ਬੰਦਾ ਥੋੜ੍ਹਾ ਜਿਹਾ 1-2 ਮਿੰਟ ਇੱਧਰ ਉੱਧਰ ਬੋਲ ਜਾਂਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਉਨੇ ਟਾਈਮ ਦੇ ਵਿੱਚ ਸਮਾਪਤੀ ਕਰ ਦੇਵਾਂ। ਪਿਛਲੇ ਸਾਲ ਆਪਾਂ ਨੇ ਵਾਹਿਗੁਰੂ ਦਾ ਜਪ ਕੀਤਾ ਸੀ, ਇਹ ਵੀ ਉਹੀ ਜਪ ਹੈ ਜੋ ਆਪਣੇ ਪਿਤਾ ਜੀ ਤੋਂ ਮੈਂ ਸਿੱਖਿਆ ਸੀ। ਉਸ ਦੇ ਨਾਲ ਨਾਲ ਆਪਾਂ ਇੱਕ ਸ਼ਬਦ ਦੀ ਪੰਕਤੀ ਪੜ੍ਹੀ ਸੀ। ਬੇਸ਼ੁਮਾਰ ਸੰਗਤਾਂ ਨੇ ਮੈਨੂੰ ਕਿਹਾ ਕਿ ਤੁਸੀਂ ਉਹ ਇੱਕ ਵਾਰੀ ਫੇਰ ਪਲੀਜ਼ ਕਰਾ ਦਿਓ, ਉਹ ਇੱਕ ਵਾਰੀ ਫੇਰ ਕਰਾ ਦਿਓ। ਅਮਰੀਕਾ ਦੇ ਵਿੱਚ ਵੀ ਬਹੁਤ ਸਾਰੇ ਯੰਗ ਬੱਚੇ ਨੇ ਜੋ ਉਸ ਚੀਜ਼ ਨੂੰ ਹੁਣ ਫੋਲੋ ਕਰ ਰਹੇ ਨੇ ਅਤੇ ਮੈਨੂੰ ਫੋਨ ਆਉਂਦੇ ਰਹਿੰਦੇ ਨੇ ਅਤੇ ਜ਼ੂਮ ਦੇ ਉੱਤੇ ਅਸੀਂ ਬੈਠ ਕੇ ਘਰ ਵੀ ਲੈਂਦੇ ਹਾਂ। ਸੋ ਹੁਣ ਆਪਾਂ 2-4 ਮਿੰਟ ਲਈ ਉਹੀ ਜੋ ਪਿਛਲੇ ਸਾਲ ਕੀਤਾ ਸੀ ਉਵੇਂ ਹੀ ਕਰਾਂਗੇ। ਜਿਵੇਂ ਬਾਬਾ ਜੀ ਨੇ ਦੱਸਿਆ ਹੁਣੇ ਥੋੜ੍ਹੀ ਦੇਰ ਪਹਿਲਾਂ ਕਿ ਧਿਆਨ ਨੂੰ ਅੰਦਰ ਕਿਵੇਂ ਲੈ ਕੇ ਜਾਣਾ, ਵਾਹਿਗੁਰੂ ਦੇ ਜਪ ਨੂੰ ਕਿਵੇਂ ਲੈ ਕੇ ਜਾਣਾ ਅਤੇ ਉਹ ਫਿਰ ਕਿਵੇਂ ਆਪਣੇ ਆਪ ਚੱਲ ਪਊਗਾ। ਹੁਣ 4-5 ਮਿੰਟ 'ਚ ਜੋ ਆਪਾਂ ਕਰ ਸਕਦੇ ਹਾਂ ਆਪਾਂ ਕਰਾਂਗੇ, ਉਸ ਤੋਂ ਬਾਅਦ ਫਿਰ ਆਪ ਜੀ ਦੀ ਆਪਣੀ ਮਿਹਨਤ ਹੈ ਕਿ ਤੁਸੀਂ ਉਸ ਚੀਜ਼ ਨੂੰ ਅਗਾਂਹ ਕਿਵੇਂ ਲੈ ਕੇ ਜਾਂਦੇ ਹੋ। ਕਈ ਸੰਗਤਾਂ ਨੇ ਉਹ ਮੈਨੂੰ ਬਾਹਰ ਸਵੇਰੇ ਸਵੇਰੇ ਪਾਰਕ ਵਿੱਚ ਵੀ ਮਿਲ ਪੈਂਦੇ ਨੇ, ਅਸੀਂ ਉੱਥੇ ਬੈਠ ਕੇ ਵੀ ਧਿਆਨ ਕਰ ਲਈਦਾ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਪੰਕਤੀ ਮੈਂ ਪੜ੍ਹੂੰਗਾ ਜੋ ਪਿਛਲੇ ਸਾਲ ਪੜ੍ਹੀ ਸੀ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਨ। ਮੈਂ ਪਹਿਲਾਂ ਪੜ੍ਹ ਕੇ ਤੁਹਾਨੂੰ ਦੱਸ ਦਿੰਦਾ, ਫਿਰ ਸਾਰੇ ਵੀਰ ਮੇਰੇ ਨਾਲ ਬੋਲਣਗੇ, ਫਿਰ ਸਾਰੀਆਂ ਬੀਬੀਆਂ ਬੋਲਣਗੀਆਂ, ਫਿਰ ਉਹ ਤੋਂ ਬਾਅਦ ਸਾਰੇ ਵੀਰ ਬੋਲਣਗੇ, ਫਿਰ ਸਾਰੀਆਂ ਬੀਬੀਆਂ ਆਪੇ ਬੋਲਣਗੀਆਂ, ਫਿਰ ਮੈਂ ਅੱਗੇ ਤੁਹਾਨੂੰ ਦੱਸੂੰਗਾ ਕੀ ਕਰਨਾ। ਸਾਰੇ ਆਪਣੇ ਆਪ ਨੂੰ ਪਿਛਲੇ ਸਾਲ ਤੁਹਾਨੂੰ ਸਿਖਾਇਆ ਸੀ ਕਿ ਇਕਾਗਰਤਾ ਕਿਵੇਂ ਕਰਨੀ ਹੈ। ਪਿਛਲੇ ਸਾਲ ਸਮਾਗਮ 'ਚ ਜਿਨ੍ਹਾਂ ਨੇ ਉਦੋਂ ਸੁਣਿਆ ਸੀ ਸ਼ਾਇਦ ਉਹਨਾਂ ਨੂੰ ਯਾਦ ਹੋਏਗਾ, ਜਿਵੇਂ ਹੁਣੇ ਹੀ ਪਿਤਾ ਜੀ ਨੇ ਦੱਸਿਆ ਕਿ ਆਪਣੇ ਸਰੀਰ ਨੂੰ ਥੋੜ੍ਹਾ ਜਿਹਾ ਮੋਢਿਆਂ ਤੋਂ
ਢਿੱਲਾ ਕਰ ਲਓ ਸਿੱਧੇ ਬੈਠ ਜਾਵੋ ਕੋਈ ਦੇਖਣ ਦੀ ਲੋੜ ਨਹੀਂ ਜੇ ਧਿਆਨ ਕਰਨਾ ਆਪਣੇ ਆਪ ਤੇ ਹੀ ਕਰੋ ਕਿਧਰੇ ਵੀ ਝਾਕਣ ਦੀ ਲੋੜ ਨਹੀਂ ਹੈ ਸ਼ਬਦ ਵੱਲ ਧਿਆਨ ਦੇਣਾ ਹੈ ਜੋ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਬਖਸ਼ਿਆ ਉਹਨਾਂ ਦੀ ਬਖਸ਼ਿਸ਼ ਦੇ ਨਾਲ ਮਹਾਂਪੁਰਖਾਂ ਦੀ ਰਹਿਮਤ ਦੇ ਨਾਲ ਮੈਂ ਆਪ ਦੇ ਸਾਹਮਣੇ ਹਾਜ਼ਰ ਹਾਂ ਸਹਿਜ ਦੇ ਨਾਲ ਕਰਨਾ ਕੋਈ ਰਸ਼ ਨਹੀਂ ਹੈ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ ਸਾਰੇ ਵੀਰ ਬੋਲੋ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ ਸਾਰੀਆਂ ਬੀਬੀਆਂ ਸਾਰੇ ਬੋਲੋ ਸਿਮਰੋ ਗੋਬਿੰਦ ਸਾਰੇ ਵੀ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਸਾਰੇ ਵੀਰ ਬੋਲੋ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ ਸਾਰੇ ਬੋਲੋ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ ਵਾਹਿਗੁਰੂ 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 ਸਾਰੇ ਇਹ ਆਵਾਜ਼ ਹੁਣ ਬੁੱਲਾਂ ਤੋਂ ਹਟ ਕੇ ਕੰਠ ਦੇ ਵਿੱਚ ਹੀ ਆਵੇ ਬੁੱਲ ਨਾ ਚੱਲਣ ਸਿਰਫ ਕੰਠ ਵਿੱਚ ਹੁਣ ਇਸ ਆਵਾਜ਼ ਨੂੰ ਆਪਣੀ ਨੂੰ ਦਿਲ 'ਚ ਲੈ ਜਾਣਾ ਕੋਈ ਆਵਾਜ਼ ਨਾ ਆਵੇ ਸਿਰਫ ਦਿਲ ਦੇ ਵਿੱਚ ਗੂੰਜ ਪੈਦਾ ਹੋਵੇ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਇਸ ਤਰ੍ਹਾਂ ਤੁਸੀਂ ਇਹ ਨਵੇਕਲੇ ਬੈਠ ਕੇ ਇਕੱਲੇ ਬੈਠ ਕੇ ਕਰ ਸਕਦੇ ਹੋ ਪਹਿਲਾਂ ਆਪਣੇ ਚਿੱਤ ਨੂੰ ਯਾਨੀ ਕਿ ਇੰਟੈਲੀਜੈਂਸ ਨੂੰ ਬੁੱਲਾਂ 'ਤੇ ਲਿਆਉਣਾ ਉੱਥੇ ਫੋਕਸ ਕਰਨਾ ਫਿਰ ਗਲ 'ਤੇ ਫਿਰ ਹਾਰਟ 'ਤੇ ਲੇਕਿਨ ਰਿਦਮ ਉਹੀ ਰਹੇ ਉਸੇ ਰਿਦਮ 'ਚ ਕਰਨਾ ਇੱਕ ਗੱਲ ਮੈਂ ਹੋਰ ਤੁਹਾਨੂੰ ਬੜੀ ਖੁਸ਼ਖਬਰੀ ਦੀ ਦੱਸਣੀ ਚਾਹੁੰਦਾ
ਉਹ ਇਹ ਹੈ ਕਿ ਮੇਰੇ 'ਤੇ ਮਹਾਤਮਾ ਦੀ ਬਹੁਤ ਮਿਹਰ ਰਹਿੰਦੀ ਹੈ। ਪਹਿਲਾਂ ਸੰਤ ਮਹਾਰਾਜ ਰਾੜੇ ਸਾਹਿਬ ਵਾਲਿਆਂ ਦੇ ਨਾਲ ਮੈਂ ਬਹੁਤ ਜੀਵਨ ਬਤੀਤ ਕੀਤਾ, ਮੈਨੂੰ ਕੁਛ ਪੜ੍ਹਨ ਦੀ ਲੋੜ ਨਹੀਂ ਪਈ, ਉਹਨਾਂ ਨੇ ਮੈਨੂੰ ਬਹੁਤ ਬਹੁਤ ਕੁਛ ਸਿਖਾਇਆ, ਪ੍ਰੈਕਟੀਕਲੀ ਦਿਖਾਇਆ, ਆਸ਼ੀਰਵਾਦ ਦਿੱਤਾ। ਮੇਰੇ ਪਿਤਾ ਜੀ ਨੇ ਹਰ ਵਕਤ ਮੇਰੇ ਨਾਲ ਆਪਣੇ ਧਰਮ ਦੀ ਗੱਲ ਕੀਤੀ, ਉਹ ਗੱਲ ਫਿਰ ਮੈਂ ਟਾਈਮ ਮਿਲਿਆ ਕਿ ਦੱਸੂੰਗਾ ਕਿ ਧਰਮ ਚੀਜ਼ ਕੀ ਹੈ, ਕਿੱਥੋਂ ਉਤਪਤੀ ਹੁੰਦੀ ਹੈ ਅਤੇ ਕਿੱਥੇ ਲੈ ਕੇ ਜਾਂਦਾ। ਇਸ ਦੇ ਨਾਲ ਨਾਲ ਮਹਾਂਪੁਰਖਾਂ ਨੇ ਪਿਛਲੇ ਸਾਲ ਮੇਰੇ 'ਤੇ ਹੋਰ ਮਿਹਰ ਕਰ ਦਿੱਤੀ। ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਨੇ, ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ, ਉਹ ਰੁਤਬਾ ਦੇ ਦੇਣਾ ਜਿਹਦੇ ਲਈ ਦੁਨੀਆ ਤਰਸਦੀ ਹੈ ਕਿ ਸਾਨੂੰ ਉਹ ਰੁਤਬਾ ਮਿਲ ਜਾਵੇ, ਸਾਡੇ 'ਤੇ ਕੋਈ ਬਖਸ਼ਿਸ਼ ਕਰਕੇ ਸਾਨੂੰ ਇਹ ਦੱਸ ਦੇਵੇ ਔਰ ਮੈਨੂੰ ਹੋਰ ਐਲੀਵੇਟ ਕਰ ਦੇਵੇ। ਮੈਨੂੰ ਇਹਨਾਂ ਨੇ ਇੰਨਾ ਅਪਲਿਫਟ ਕਰ ਦਿੱਤਾ ਕਿ ਮੈਨੂੰ ਹੁਣ ਬਿਲਕੁਲ ਹੀ ਐਂ ਹੋ ਗਿਆ ਵੀ ਵਾਹ, ਇਹ ਤਾਂ ਜ਼ਿੰਦਗੀ ਬਹੁਤ ਇੰਨੀ ਪਿਆਰੀ ਵੀ ਹੋ ਸਕਦੀ ਹੈ, ਇੰਨੀ ਸੋਹਣੀ ਵੀ ਹੋ ਸਕਦੀ ਹੈ। ਮੈਂ ਇਹਨਾਂ ਦਾ ਕੋਟ ਕੋਟ ਸ਼ੁਕਰਾਨ ਕਰਦਾ, ਲੱਖ ਲੱਖ ਸ਼ੁਕਰ ਕਰਦਾ ਕਿ ਇਹੋ ਜਿਹੇ ਵਚਨ, ਇਹੋ ਜਿਹੇ ਪ੍ਰਵਚਨ ਕਿਸਮਤ ਨਾਲ ਹੀ ਮਿਲਦੇ ਨੇ। ਮੈਂ ਬਹੁਤ ਵਡਭਾਗੀ ਹਾਂ ਕਿ ਮੈਨੂੰ ਇਹਨਾਂ ਦੇ ਵਚਨ ਹੋਏ। ਬਹੁਤ ਬਹੁਤ ਸ਼ੁਕਰੀਆ ਤੁਹਾਡਿਆਂ ਸਾਰਿਆਂ ਦੀ, ਸ਼ਰਧਾਂਜਲੀ ਤੁਸੀਂ ਲੈ ਕੇ ਆਏ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਪੂਰੇ ਮੈਂ 16 ਮਿੰਟ ਲੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਮਨਜੀਤ ਸਿੰਘ ਜੀ, ਆਪ ਜੀ ਨੂੰ ਨਿੱਜ ਦਾ ਅਨੁਭਵ ਦੱਸਦੇ ਸੀ। ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ, ਕਾਰ ਸੇਵਾ ਵਾਲੇ ਮਹਾਂਪੁਰਸ਼, ਹਜ਼ੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਨਾਲ ਪਿਆਰ ਹੈ, ਇਸ ਸਥਾਨ ਦੇ ਨਾਲ ਉਹਨਾਂ ਦਾ ਲਗਾਵ ਹੈ, ਉਹ ਇਸ ਸਥਾਨ ਦੇ ਉੱਤੇ ਕਾਫੀ ਸਮੇਂ ਤੋਂ ਪਹੁੰਚੇ ਹੋਏ ਨੇ, ਉਹਨਾਂ ਦਾ ਧੰਨਵਾਦ ਹੈ। ਮੈਂ ਬੇਨਤੀ ਕਰਾਂਗਾ ਕਿ ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ, ਕਾਰ ਸੇਵਾ ਹਜ਼ੂਰ ਸਾਹਿਬ ਵਾਲੇ, ਉਹ ਕਿਰਪਾ ਕਰਕੇ ਗੁਰੂ ਕੀ ਬਖਸ਼ਿਸ਼ ਸਰੂਪਾ ਪ੍ਰਾਪਤ ਕਰ ਲੈਣ। ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਇਹ ਗੁਰੂ ਕੀ ਬਖਸ਼ਿਸ਼ ਸਰੂਪਾ ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ, ਹਜ਼ੂਰ ਸਾਹਿਬ, ਕਾਰ ਸੇਵਾ ਵਾਲਿਆਂ ਨੂੰ ਦੇਣ। ਧੰਨਵਾਦ ਮਹਾਂਪੁਰਸ਼ਾਂ ਨੂੰ। ਮੈਂ ਬੇਨਤੀ ਕਰਾਂਗਾ, 2-3 ਸਰੋਪੇ ਹੋਰ ਨੇ ਜੋ ਜਿਵੇਂ ਬੇਅੰਤ ਸੰਗਤਾਂ ਦੂਰ ਦੂਰ ਤੋਂ ਪਹੁੰਚੀਆਂ ਨੇ ਸਾਡੇ ਬੜੇ ਸਤਿਕਾਰਯੋਗ ਸਰਦਾਰ ਮਲਵਿੰਦਰ ਸਿੰਘ ਜੀ ਕੰਗ, ਜੋ ਆਪ ਦੇ ਸਪੋਕਸਮੈਨ ਨੇ, ਉਹਨਾਂ ਨੇ ਵੀ ਸਮਾਂ ਕੱਢਿਆ, ਉਹ ਵੀ ਇੱਥੇ ਪਹੁੰਚੇ ਨੇ। ਸੋ ਉਹਨਾਂ ਨੂੰ ਬੇਨਤੀ ਆ ਕਿ ਮਹਾਂਪੁਰਸ਼ਾਂ ਦੇ ਕਰ ਕਮਲਾਂ ਦੁਆਰਾ ਇਹ ਸਰੋਪਾ ਪ੍ਰਾਪਤ ਕਰ ਲੈਣ। ਸਰਦਾਰ ਮਲਵਿੰਦਰ ਸਿੰਘ ਜੀ ਕੰਗ ਸਪੋਕਸਮੈਨ ਆਪ, ਉਹਨਾਂ ਦੇ ਨਾਲ ਸਰਦਾਰ ਗੁਰਮੀਤ ਸਿੰਘ ਜੀ ਕਾਹਲੋਂ, ਜੋ ਆਪ ਦੇ ਮੁੱਖ ਸਲਾਹਕਾਰ ਨੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਸਰੋਪਾ ਗੁਰੂ ਕੀ ਬਖਸ਼ਿਸ਼ ਪ੍ਰਾਪਤ ਕਰ ਲੈਣ। ਸਰਦਾਰ ਗੁਰਮੀਤ ਸਿੰਘ ਜੀ ਕਾਹਲੋਂ, ਉਹਨਾਂ ਦੇ ਨਾਲ ਹੀ ਸਰਦਾਰ ਰਾਮ ਸਿੰਘ ਜੀ, ਜੋ ਸਲਾਹਕਾਰ ਨੇ ਆਪ ਦੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਗੁਰੂ ਕੀ ਬਖਸ਼ਿਸ਼ ਪ੍ਰਾਪਤ ਕਰ ਲੈਣ। ਸਰਦਾਰ ਅਮਰ ਸਿੰਘ ਜੀ ਸਲਾਹਕਾਰ ਆਪ, ਸਾਡੇ ਬੜੇ ਸਤਿਕਾਰਯੋਗ ਬਾਬਾ ਅਮਰ ਸਿੰਘ ਜੀ ਰਾੜਾ ਸਾਹਿਬ ਵਾਲੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਸਰੂਪਾ ਉਹਨਾਂ ਨੇ ਲੈ ਲਿਆ। ਉਹ ਹੋ ਗਿਆ ਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਦਰਸ਼ਨ ਦਿੱਤੇ ਨੇ। ਸੋ ਬੇਨਤੀ ਹੈ ਸਰਬਤ ਸੰਗਤ ਨੂੰ ਕਿ ਜਿਸ ਤਰ੍ਹਾਂ ਤੁਸੀਂ ਹੁਣ ਤੱਕ ਇਕਾਗਰਤਾ ਬਣਾਈ ਸੀ, ਉਸੇ ਤਰ੍ਹਾਂ ਇਕਾਗਰਤਾ ਬਣਾ ਕੇ ਰੱਖੋ। ਮਹਾਂਪੁਰਖਾਂ ਦੇ ਪਿਆਰ ਵਿੱਚ ਬੜੀ ਦੂਰ ਦੂਰ ਤੋਂ ਸੱਤ ਸਮੁੰਦਰ ਪਾਰ ਦੁਨੀਆ ਸੰਗਤ ਆਈ ਹੈ, ਬੜੇ ਪਿਆਰ ਨਾਲ ਆਪ ਜੀ ਸਵੇਰ ਤੋਂ ਬੈਠੇ ਹੋ। ਤੜਕੇ 4 ਵਜੇ ਆਸਾ ਜੀ ਵਾਰ ਦੇ ਨਾਲ ਪ੍ਰੋਗਰਾਮ ਸ਼ੁਰੂ ਹੋਇਆ ਸੀ, ਲਗਾਤਾਰ ਚੱਲਿਆ, ਕੁਝ ਸਮਾਂ ਆਰਾਮ ਵਾਸਤੇ ਹੋਏਗਾ ਅਤੇ ਰਾਤਰੀ ਦੀਵਾਨ ਫਿਰ 6:45 ਵਜੇ ਸ਼ੁਰੂ ਹੋ ਜਾਣਗੇ, 11 ਵਜੇ ਤੱਕ ਚੱਲਣਗੇ। ਸਭ ਆਪਾਂ
ਮਹਾਂਪੁਰਸ਼ਾਂ ਦੇ ਅਨੁਭਵੀ ਕਮਾਏ ਹੋਏ ਬਚਨ ਜੋ ਸਾਡੇ ਜੀਵਨ ਵਾਸਤੇ ਸਾਰਥਕ ਨੇ, ਸਾਡਾ ਜੀਵਨ ਬਦਲਣ ਵਾਸਤੇ ਸਮਰੱਥ ਨੇ, ਆਪਾਂ ਬੜੇ ਪਿਆਰ ਸ਼ਰਧਾ ਦੇ ਨਾਲ ਆਪਣੀ ਝੋਲੀ ਪਾਈਏ ਔਰ ਅਰਦਾਸ ਕਰੀਏ ਪਾਤਸ਼ਾਹ ਦੇ ਅੱਗੇ ਕਿ ਸਾਨੂੰ ਇਹਨਾਂ ਬਚਨਾਂ ਦੇ ਨਾਲ ਜਿਉਣ ਦਾ ਵੱਲ ਬੁੱਧੀ ਤਾਕਤ ਬਖਸ਼ੇ। ਇਹ ਸਾਡੀ ਅਰਦਾਸ ਹੈ। ਆਓ ਗੁਰ ਸ਼ਬਦ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਾ ਨਾਮ ਸੇਕ ਨੇਹਿਆ ਭੇਦ ਨਾ ਜਾਣੋ ਮੂਲ ਸਾਈਂ ਜਿਹਾ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇਵ ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਜਕ ਨਾਹਿਨ ਉਹ ਤਾਂ ਭਲਾ ਸਰਬੱਤ ਦਾ ਮੰਗ ਦੇ ਦੁਨੀਆ ਮੰਗੇ ਭਲਾ ਆਪਣਾ ਸਾਧੂ ਭਲਾ ਸਰਬੱਤ ਦਾ ਮੰਗ ਦੇ ਦੁਨੀਆ ਮੰਗੇ ਭਲਾ ਆਪਣਾ ਆਪਣਾ ਪਲਾ ਸਰਬੱਤ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜਨਮ ਮਰਨ ਦੋਹੋਂ ਮੈਂ ਨਾਹੀ ਜਨ ਪਰ ਪੁਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰਸ਼ੋਂ ਲੈਨ ਮਿਲਾਏ ਤਰਵਰ ਸਰਵਰ ਸੰਤ ਜਨ ਚੌਥੇ ਬਾਦਲ ਮੇਹ ਤਰਵਰ ਸਰਵਰ ਸੰਤ ਜਨ ਚੌਥੇ ਬਾਦਲ ਮੇਹ ਪਰਪਕਾਰ ਕਾਰਨੇ ਚੌਹਾਂ ਤਾਰੀ ਦੇਹ ਜਿਉਂ ਜਲ ਤਰੰਗ ਉੱਠੈ ਬਹੁ ਪਾਤੀ ਜਿਉਂ ਜਲ ਤਰੰਗ ਉੱਠੈ ਬਹੁ ਪਾਤੀ ਫਿਰ ਸਲੈ ਸਲਲ ਸਮਾਏਦਾ ਉੱਠੀ ਲਹਿਰ ਸਮੁੰਦਰੋਂ ਪਾਰੀ ਜੋੜੀਆਂ ਨੇ ਰੂਹਾਂ ਟੁੱਟੀਆਂ ਉੱਠੀ ਲਹਿਰ ਸਮੁੰਦਰੋਂ ਪਾਰੀ ਜੋੜੀਆਂ ਨੇ ਰੂਹਾਂ ਟੁੱਟੀਆਂ ਭਾਈ ਭਾਈ ਖੰਡਾਂ ਬ੍ਰਹਿਮੰਡਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾਈਏ ਹੱਥ ਜੋੜ ਕੇ ਫਤਿਹ ਦਾ ਸਿਮਰਨ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵੇਲੇ ਉਹ ਸਮਾਂ ਚੱਲ ਰਿਹਾ 31 ਅਕਤੂਬਰ ਦਾ ਜਿਸ ਵੇਲੇ ਸੰਤ ਮਹਾਰਾਜ ਪਿਆਰੇ ਮਹਾਂਪੁਰਸ਼ ਪੰਜ ਭੂਤ ਸਰੀਰ ਦਾ ਤਿਆਗ ਕਰ ਚੁੱਕੇ ਸਨ ਮਿੰਟ ਤਾਂ ਬਹੁਤ ਹੈ ਕੁਛ ਸੈਕਿੰਡ ਦੇ ਅੰਦਰ ਹੀ ਜਿਸ ਵੇਲੇ ਸੰਗਤਾਂ ਨੂੰ ਪਤਾ ਲੱਗਾ ਦਿਲ
ਸਮੁੰਦਰ ਉਛਾਲੇ ਮਾਰਦਾ ਨੇਤਰਾਂ ਚੋਂ ਪਿਆਰ ਦੇ ਹੰਝੂ ਚੱਲ ਰਹੇ ਇੱਕ ਰੋਣਾ ਹੁੰਦਾ ਬਲੇਵੇ ਦਾ ਧੰਦੇ ਦਾ ਇੱਕ ਹੁੰਦਾ ਪਿਆਰ ਅਤੇ ਵਿਰਾਗ ਆਪਣੇ ਪਿਆਰੇ ਦੇ ਪਿਆਰ ਵਿੱਚ ਹੰਝੂ ਜਨਮਾਂ ਜਨਮਾਂ ਦੀ ਮੈਲ ਧੋਂਦੇ ਹੈ ਅੱਜ ਦਾ ਦਿਹਾੜਾ ਪਿਆਰੇ ਮਹਾਂਪੁਰਸ਼ਾਂ ਦੀ ਮਿੱਠੀ ਅਤੇ ਯਾਦ ਮਨਾਉਂਦਾ ਵੈਸੇ ਯਾਦ ਤਾਂ ਸਦਾ ਹੀ ਰਹਿੰਦੀ ਹੈ ਇੱਕ ਗੁਰਮਤਿ ਸਮਾਗਮ ਦੇ ਵਿੱਚ ਵੱਡੀ ਪੱਧਰ 'ਤੇ ਸੰਗਤਾਂ ਵੱਲੋਂ ਯਾਦ ਮਨਾਈ ਜਾਂਦੀ ਹੈ ਅੰਮ੍ਰਿਤ ਵੇਲੇ ਤੋਂ ਸਿਮਰਨ ਨਿਤਨੇਮ ਫਿਰ ਆਸਾ ਦੀ ਵਾਰ ਦੇ ਕੀਰਤਨ ਸਰਵਣ ਕੀਤੇ ਉਪਰੰਤ ਲਗਾਤਾਰ ਕਥਾ ਕੀਰਤਨ ਚੱਲ ਰਿਹਾ ਹਰਿਮੰਦਰ ਸਾਹਿਬ ਤੋਂ ਆਏ ਗੁਰੂ ਪਿਆਰੇ ਭਾਈ ਕਾਰਜ ਸਿੰਘ ਜੀ ਉਹਨਾਂ ਤੋਂ ਪਹਿਲਾਂ ਭਾਈ ਹਰਪਾਲ ਸਿੰਘ ਜੀ ਸਨੇਹੀ ਹੋਰ ਗੁਰੂ ਪਿਆਰਿਆਂ ਨੇ ਰੱਬੀ ਬਾਣੀ ਦੇ ਕੀਰਤਨ ਕੀਤੇ ਉਪਰੰਤ ਬਾਬਾ ਗੁਰਪਾਲ ਸਿੰਘ ਜੀ ਔਰ ਭਾਈ ਸਤਨਾਮ ਸਿੰਘ ਜੀ ਜੋ ਦਾਸ ਦੇ ਪਿਆਰੇ ਛੋਟੇ ਭਾਈ ਬਾਬਾ ਗੁਰਦੀਪ ਸਿੰਘ ਜੀ ਦੇ ਸਪੁੱਤਰ ਹਨ ਉਹਨਾਂ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਗੁਰੂ ਸ਼ਬਦ ਨਾਲ ਜੋੜਿਆ ਉਹਨਾਂ ਤੋਂ ਉਪਰੰਤ ਭਾਈ ਜਸਵਿੰਦਰ ਸਿੰਘ ਜੀ ਕੋਲਾ ਉਹਨਾਂ ਨੇ ਉਸ ਸਮੇਂ ਦਾ ਹਾਲ ਵਿਰਾਗਮਈ ਕੀਰਤਨ ਕੀਤਾ ਉਪਰੰਤ ਸਤਿਕਾਰਯੋਗ ਬਾਬਾ ਹਰਪਾਲ ਸਿੰਘ ਜੀ ਜੋ ਕਰੀਬ ਹਰ ਸਾਲ ਇਸ ਸਮੇਂ ਹੀ ਕਥਾ ਕੀਰਤਨ ਪ੍ਰਵਚਨ ਸੁਣਾਉਂਦੇ ਹੈ ਕਿਉਂਕਿ ਸਮਾਂ ਹੀ ਐਸਾ ਔਰ ਪਿਆਰੇ ਮਹਾਂਪੁਰਸ਼ਾਂ ਦੇ ਬਚਨ ਸਿਮਰਨ ਦੀ ਯੁਕਤੀ ਸਾਨੂੰ ਕਿਵੇਂ ਸਿਮਰਨ ਕਰਨਾ ਚਾਹੀਦਾ ਉਹ ਆਪ ਜੀ ਨੇ ਸਰਵਣ ਕੀਤਾ ਹੁਣੇ ਹੁਣੇ ਦਾਸ ਤੋਂ ਪਹਿਲਾਂ ਪਿਆਰੇ ਮਹਾਂਪੁਰਸ਼ਾਂ ਦੇ ਵੱਡੇ ਸਪੁੱਤਰ ਭਾਅ ਜੀ ਮਨਜੀਤ ਸਿੰਘ ਜੀ ਉਹਨਾਂ ਨੇ 15 ਮਿੰਟ ਦੇ ਅੰਦਰ ਆਪਣੀ ਜ਼ਿੰਦਗੀ ਦਾ ਤਜਰਬਾ ਸਤਿਪੁਰਸ਼ਾਂ ਦੇ ਬਚਨ ਉਹ ਪਿਆਰ ਦੇ ਸਰਵਣ ਕੀਤੇ ਹੈ ਕਿ ਆਪਾਂ ਸਾਰੇ ਕਿਵੇਂ ਨਾਮ ਜਪੀਏ ਇੱਕ ਪਿੰਡੀ ਹਿਰਦਾ ਹੁੰਦਾ ਇੱਕ ਬ੍ਰਹਿਮੰਡੀ ਹਿਰਦਾ ਹੁੰਦਾ ਧਿਆਨ ਨਾਲ ਬੇਨਤੀ ਸਰਵਣ ਕਰਨੀ ਇੱਕ ਪਿੰਡੀ ਹਿਰਦਾ ਹੈ ਸਰੀਰ ਦਾ ਇੱਕ ਬ੍ਰਹਿਮੰਡੀ ਹਿਰਦਾ ਪਿੰਡੀ ਹਿਰਦੇ ਤੋਂ ਉੱਠ ਕੇ ਬ੍ਰਹਿਮੰਡੀ ਹਿਰਦੇ ਵਿੱਚ ਪਹੁੰਚਣਾ ਬ੍ਰਹਿਮੰਡੀ ਹਿਰਦਾ ਹੈ ਜਿੱਥੇ ਅੱਖਾਂ ਅਤੇ ਨੱਕ ਦਾ ਜੋੜ ਹੈ ਇਸ ਨੂੰ ਬ੍ਰਹਿਮੰਡੀ ਹਿਰਦਾ ਕਹਿੰਦੇ ਹੈ ਜਿਉਂ ਜਿਉਂ ਅਸੀਂ ਨਾਮ ਦਾ ਅਭਿਆਸ ਕਰਾਂਗੇ ਸਹਿਜੇ ਸਹਿਜੇ ਫਿਰ ਸਾਡਾ ਮਨ ਚਿੱਤ ਇਕਾਗਰ ਹੋ ਜਾਏਗਾ ਆਪ ਜੀ ਨੇ ਬੈਠਣਾ ਕਿਵੇਂ ਹੈ ਉਹ ਵੀ ਬਚਨ ਸੁਣੇ ਕਿ ਸਿਰਫ ਸਾਡੀ ਰੀੜ੍ਹ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ ਬਾਕੀ ਸਾਰਾ ਸਰੀਰ ਢਿੱਲਾ ਹੋਣਾ ਚਾਹੀਦਾ ਬਹੁਤ ਸਾਰੇ ਪ੍ਰੇਮੀ 100 ਚੋਂ 99 ਉਲਟਾ ਸਾਹ ਲੈਂਦੇ ਆ ਉਲਟਾ ਸਾਹ ਕੀ ਹੈ ਪਹਿਲਾਂ ਸਾਨੂੰ ਪਤਾ ਲੱਗੇ ਵੀ ਸਹੀ ਸਾਹ ਕਿਵੇਂ ਲੈਣਾ ਚਾਹੀਦਾ ਸਵਾਸ ਸਾਡਾ ਅੰਦਰ ਜਾਂਦਾ ਕਿਵੇਂ ਜਾਣਾ ਚਾਹੀਦਾ
ਜਿਸ ਵੇਲੇ ਸਵਾਸ ਅੰਦਰ ਜਾਂਦਾ ਹੈ ਤਾਂ ਪੇਟ ਬਾਹਰ ਨੂੰ ਆਉਣਾ ਚਾਹੀਦਾ, ਸਵਾਸ ਬਾਹਰ ਨੂੰ ਆਉਂਦਾ ਪੇਟ ਅੰਦਰ ਜਾਣਾ ਚਾਹੀਦਾ, ਚੈੱਕ ਕਰਨਾ ਚਾਹੀਦਾ ਸਾਨੂੰ ਆਪਣਾ। ਬਹੁਤ ਸਾਰੇ ਪ੍ਰੇਮੀ ਜਿਸ ਵੇਲੇ ਸਵਾਸ ਅੰਦਰ ਨੂੰ ਖਿੱਚਦੇ ਹੈ ਚਾਹੀਦਾ ਇਸੀ ਪੇਟ ਬਾਹਰ ਨੂੰ ਆਵੇ, ਉਲਟਾ ਪੇਟ ਅੰਦਰ ਨੂੰ ਵੀ ਨਾਲ ਖਿੱਚਦੇ ਹੈ, ਇਹ ਫਿਰ ਸਭ ਕੁਛ ਉਲਟਾ ਪੁਲਟਾ ਹੋ ਜਾਂਦਾ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੈ। ਜਿਸ ਵੇਲੇ ਆਪਾਂ ਸਿਮਰਨ 'ਚ ਬੈਠਦੇ ਹਾਂ, ਜੋ ਆਪ ਜੀ ਨੇ ਸੁਣਿਆ ਮੈਂ ਉਹਨੂੰ ਦੁਬਾਰਾ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ, ਉਹ ਸਭ ਠੀਕ ਹੈ। ਜਿਵੇਂ ਆਪਾਂ ਸਮੁੰਦਰ ਵਿੱਚ ਚੁੱਭੀ ਮਾਰਨੇ ਹਾਂ ਨਾ, ਬਾਹਰ ਦੇ ਖਿਆਲ ਸਭ ਕੁਛ ਛੱਡਦਾ, ਬਸ ਇੱਕ ਨਾਲ ਜੁੜ ਜਾਓ। ਪਿਆਰੇ ਮਹਾਂਪੁਰਸ਼ਾਂ ਦੇ ਬਚਨ ਹਨ ਭਾਈ, ਪਹਿਲੇ ਪਹਿਲੇ ਮਨ ਨਹੀਂ ਟਿਕਦਾ, ਇਹਦਾ ਸੁਭਾਅ ਹੈ ਮਨ ਦਾ, ਸੰਕਲਪ ਵਿਕਲਪ ਉੱਠਦੇ ਹੈ, ਫਿਰ ਕਦੀ ਮਨ ਟਿਕਦਾ ਕਦੀ ਹਟ ਜਾਂਦਾ। ਸਹਿਜ ਸਹਿਜ ਸਮਾਂ ਆਏਗਾ ਕਿ ਮਨ ਲਗਾਤਾਰ ਜੁੜ ਜਾਏਗਾ। ਅਸੀਂ ਸਮਾਧੀ ਵਿੱਚ ਪਹੁੰਚ ਜਾਵਾਂਗੇ। ਲੋੜ ਹੈ ਕਿ ਅਸੀਂ ਅਭਿਆਸ ਕਰੀਏ। ਜੋ ਅਭਿਆਸ ਕਰਨ ਦੇ ਨਾਲ ਸਾਨੂੰ ਆਨੰਦ ਪ੍ਰਾਪਤ ਹੋਣਾ ਉਹਦੇ ਬਾਰੇ ਦੱਸਿਆ ਨਹੀਂ ਜਾਂਦਾ। ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਕਹੋ ਕਬੀਰ ਗੂੰਗੇ ਗੁਰ ਖਾਇਆ ਪੁੱਛੇ ਤੋ ਕਿਆ ਕਹੀਐ। ਗੂੰਗੇ ਨੂੰ ਗੁੜ ਮਠਿਆਈ ਦੇ ਦਿਓ, ਖਾਂਦਾ ਉਹਨੂੰ ਬੜਾ ਸਵਾਦ ਆਉਂਦਾ, ਉਹ ਕੱਛਾ ਮਾਰਨ ਲੱਗ ਪੈਂਦਾ, ਸਾਨੂੰ ਅੰਦਾਜ਼ਾ ਲੱਗਦਾ ਪਰ ਉਹ ਦੱਸ ਨਹੀਂ ਸਕਦਾ। ਇਸੇ ਤਰ੍ਹਾਂ ਉਹ ਜੋ ਆਨੰਦ ਹੈ, ਉਹ ਰਸ ਹੈ, ਕੇਵਲ ਜਿਨ੍ਹਾਂ 'ਤੇ ਬਖਸ਼ਿਸ਼ ਹੈ ਉਹ ਹੀ ਸਮਝ ਸਕਦੇ ਹੈ, ਦੱਸਿਆ ਨਹੀਂ ਜਾਂਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਇੱਕ ਜਗ੍ਹਾ ਬਚਨ ਆਉਂਦੇ ਨੇ, ਰੰਗ ਹੱਸ ਹੈ ਰੰਗ ਰੋਵ ਹੈ ਚੁੱਪ ਪੀ ਕਰ ਜਾਹੇ, ਪ੍ਰਵਾਹ ਨਾਹੀਂ ਕਿਸੇ ਕੇਰੀ ਬਾਜ ਸੱਚੇ ਨਾਹੀਂ। ਅਸੀਂ ਚੁੱਪ ਕਰਨ ਨੂੰ ਕਈ ਵਾਰ ਮੌਨ ਧਾਰਨ ਸਮਝ ਲੈਂਦੇ ਹਾਂ ਕਿ ਬੋਲਣਾ ਛੱਡ ਦਿੱਤਾ, ਧਿਆਨ ਦੇਣਾ ਨਹੀਂ। ਚੁੱਪ ਇੱਕ ਅਵਸਥਾ ਹੈ, ਚੁੱਪ ਕੇਵਲ ਜ਼ਬਾਨ ਕਰਕੇ ਬੋਲਣਾ ਛੱਡਣਾ ਜਾਂ ਮੌਨ ਧਾਰਨ ਕਰ ਲੈਣਾ ਹੀ ਨਹੀਂ, ਚੁੱਪ ਉਹ ਅਵਸਥਾ ਹੈ ਜਿੱਥੇ ਦੋ ਤੋਂ ਇੱਕ ਹੋ ਜਾਂਦੇ ਹੈ। ਭਗਤੀ ਦੋ ਤੋਂ ਸ਼ੁਰੂ ਹੁੰਦੀ ਹੈ ਕਿਤੇ ਖਤਮ ਹੋ ਜਾਂਦੀ ਹੈ। ਭਗਤ ਭਗਵਾਨ ਵਿੱਚ ਸਿੱਖ ਗੁਰੂ ਵਿੱਚ ਭੇਦ ਹੋ ਜਾਂਦਾ, ਇੱਕੋ ਹੀ ਗੱਲ ਹੈ, ਗੁਰੂ ਅਤੇ ਪਰਮੇਸ਼ਰ ਇੱਕ ਨੇ। ਮਹਾਂਪੁਰਸ਼ ਸੰਤ ਮਹਾਰਾਜ ਜੀ ਰਾੜਾ ਸਾਹਿਬ ਦੇ ਹੱਥ ਲਿਖਤ ਬਚਨਾਂ ਵਿੱਚ ਇਹ ਬਚਨ ਆਉਂਦਾ, ਕਹਿੰਦੇ ਜਦੋਂ ਸਿਮਰਨ ਕਰਦਿਆਂ, ਸਿਮਰਨ ਕਹਿੰਦੇ ਯਾਦ ਨੂੰ, ਸਿਮਰਨ ਕੂੰਜ ਵਾਂਗੂ, ਧਿਆਨ ਪਸ਼ੂ ਵਾਂਗੂ, ਗਿਆਨ ਹੰਸ ਵਾਂਗੂ। ਕੂੰਜ ਦੇ ਅੰਦਰ ਸਿਮਰਨ ਸ਼ਕਤੀ ਹੈ, ਪਹਾੜਾਂ ਵਿੱਚ ਆਂਡੇ ਦੇ ਕੇ ਸੈਂਕੜੇ ਕੋ ਦੂਰ ਮੈਦਾਨੀ ਇਲਾਕੇ ਵਿੱਚ ਆ ਜਾਂਦੀ ਹੈ। ਸਿਮਰਨ ਸ਼ਕਤੀ ਦੇ ਨਾਲ ਉਹ ਆਪਣੇ ਬੱਚਿਆਂ ਨੂੰ ਪਾਲਦੀ ਹੈ। ਯਾਦ ਸ਼ਕਤੀ ਇੰਨੀ ਹਿਰਦੇ ਵਿੱਚ ਯਾਦ ਸ਼ਕਤੀ ਹੈ ਕਿ ਸੈਂਕੜੇ ਕੋਹਾਂ ਤੋਂ ਬੱਚੇ ਪਾਲਦੀ ਹੈ। ਧਿਆਨ ਕੱਛੂ ਵਾਂਗ, ਕੱਛੂ ਬਾਹਰ ਰੇਤੇ ਵਿੱਚ ਆਂਡੇ ਦਿੰਦੀ ਹੈ,
ਧਿਆਨ ਸ਼ਕਤੀ ਨਾਲ ਆਪਣੇ ਬੱਚਿਆਂ ਨੂੰ ਪਾਣੀ ਵੱਲ ਖਿੱਚ ਲੈਂਦੀ ਹੈ। ਆਮ ਤੁਸੀਂ ਦੇਖੋ ਕੱਛੂ ਦੇ ਬੱਚੇ ਜਦ ਵੀ ਜਾਣਗੇ ਜਿੱਧਰ ਜਿਸ ਪਾਸੇ ਪਾਣੀ ਹੈ ਉੱਧਰ ਨੂੰ ਜਾਣਗੇ, ਆਂਡਿਆਂ 'ਚੋਂ ਨਿਕਲਦੇ ਹੋਏ ਉਸ ਪਾਸੇ ਨੂੰ ਜਾਂਦੇ ਨੇ, ਉਹਨਾਂ ਦੀ ਮਾਂ ਧਿਆਨ ਸ਼ਕਤੀ ਨਾਲ ਖਿੱਚਦੀ ਹੈ। ਗਿਆਨ ਹੰਸਾਂ, ਹੰਸ ਦੇ ਅੱਗੇ ਆਪਾਂ ਦੁੱਧ ਰੱਖ ਦਿੰਦੇ ਹਾਂ, ਉਹ ਚੁੰਝ ਪਾਉਂਦਾ, ਉਹਦੀ ਚੁੰਝ ਵਿੱਚ ਖਟਾਈ ਹੁੰਦੀ ਹੈ, ਉਹ ਪਿੱਛੇ ਬੈਠ ਜਾਂਦਾ, ਥੋੜ੍ਹੀ ਦੇਰ 'ਚ ਦੁੱਧ ਫਟ ਜਾਂਦਾ, ਪਨੀਰ ਇੱਕ ਪਾਸੇ, ਪਾਣੀ ਇੱਕ ਪਾਸੇ, ਪਾਣੀ ਛੱਡ ਦਿੰਦਾ ਅਤੇ ਪਨੀਰ ਖਾ ਲੈਂਦਾ। ਇਹ ਗਿਆਨ, ਤਿਆਗ ਕਿਸ ਦਾ ਕਰਨਾ ਅਤੇ ਗ੍ਰਹਿਣ ਕਿਸ ਨੂੰ ਕਰਨਾ। ਸਿਮਰਤ ਵੇਦ ਪ੍ਰਾਣ ਪਕਾਰ ਨ ਪੋਥੀਆਂ, ਨਾ ਬਿਨਾਂ ਸਭ ਕੂੜ ਗਾਲੀ ਹੋਛੀਆਂ। ਜਿਨ੍ਹਾਂ 'ਤੇ ਕਿਰਪਾ ਹੈ ਨਾ ਅਤੇ ਉਹ ਫਿਰ ਇਹਨਾਂ ਬਚਨਾਂ ਨੂੰ, ਗੁਰੂ ਦੀ ਬਾਣੀ ਨੂੰ, ਸਤਿਪੁਰਸ਼ਾਂ ਦੇ ਬਚਨਾਂ ਨੂੰ ਗ੍ਰਹਿਣ ਕਰਕੇ ਆਪਣਾ ਜੀਵਨ ਸਫਲ ਕਰ ਲੈਂਦੇ। ਕੌਣੀ ਆਂਡੇ ਦਿੰਦੀ ਹੈ, ਰੰਗ ਉਹਦਾ ਕਾਲਾ ਹੈ। ਦੂਸਰੇ ਪਾਸੇ ਕੋਇਲ ਹੈ, ਰੰਗ ਉਹਦਾ ਵੀ ਕਾਲਾ ਹੈ। ਅਤੇ ਇਹ ਜਿਹੜੀ ਕੋਇਲ ਹੈ ਨਾ, ਇਹ ਆਪਣੇ ਆਂਡਿਆਂ 'ਚੋਂ ਆਪ ਬੱਚੇ ਨਹੀਂ ਕਰਦੀ। ਧਿਆਨ ਦੇਣਾ, ਜਿੱਥੇ ਕੌਣੀ ਦੇ ਆਂਡੇ ਹੁੰਦੇ ਹੈ ਉੱਥੇ ਆਪਣੇ ਆਂਡੇ ਇਹ ਦਿੰਦੀ, ਰੱਖ ਦਿੰਦੀ ਹੈ। ਕੋਇਲ ਦੇ ਆਂਡਿਆਂ ਵਿੱਚੋਂ ਕੌਣੀ ਬੱਚੇ ਕੱਢਦੀ ਹੈ। ਥੋੜ੍ਹਾ ਸਮਾਂ ਪਾ ਕੇ ਇਹ ਜਿਹੜੀ ਕੋਇਲ ਹੈ ਨਾ, ਇਹ ਫਿਰ ਨੇੜੇ ਆ ਕੇ ਮਿੱਠੀ ਬੋਲੀ ਬੋਲਦੀ ਹੈ। ਆਲਣਾ ਇੱਕੋ ਹੀ ਹੈ, ਉਹਦੇ ਵਿੱਚ ਕੌਣੀ ਦੇ ਵੀ ਬੱਚੇ ਨੇ ਅਤੇ ਉਹਦੇ ਵਿੱਚ ਕੋਇਲ ਦੇ ਵੀ ਬੱਚੇ ਨੇ। ਬੱਚੇ ਇੱਕੇ ਆਲਣੇ ਵਿੱਚ ਨੇ, ਕੌਣੀ ਦੇ ਵੀ ਅਤੇ ਕੋਇਲ ਦੇ ਵੀ। ਜਿਸ ਵੇਲੇ ਉਹ ਕੋਇਲ ਮਿੱਠੀ ਬੋਲੀ ਬੋਲਦੀ ਹੈ ਅਤੇ ਜਿਹੜੇ ਕੋਇਲ ਦੇ ਬੱਚੇ ਨੇ ਉਹ ਆਪਣੀ ਮਾਂ ਦੀ ਆਵਾਜ਼ ਪਛਾਣਦੇ ਹੈ। ਧਿਆਨ ਦੇ, ਕੌਣੀ ਦੇ ਬੱਚਿਆਂ ਨੂੰ ਛੱਡ ਕੇ, ਕੌਣੀ ਦਾ ਆਲਣਾ ਛੱਡ ਕੇ ਉਹ ਬੱਚੇ ਆਪਣੀ ਮਾਂ ਦੀ ਆਵਾਜ਼ ਪਛਾਣ ਕੇ ਆਪਣੀ ਮਾਂ ਨਾਲ ਰਲ ਜਾਂਦੇ ਹੈ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਸਾਰੇ ਨੇ, ਪਰ ਜਦੋਂ ਸੱਤ ਪੁਰਸ਼ਾਂ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਹੈ ਨਾ ਪਿਆਰਿਓ, ਉਸ ਮਾਲਕ ਦੀ ਸਿਫਤ ਸਲਾਹ ਦੀ, ਅਤੇ ਫਿਰ ਜਿਨ੍ਹਾਂ ਦੇ ਭਾਗ ਜਾਗਦੇ ਆ, ਜਿਵੇਂ ਕੋਇਲ ਦੇ ਬੱਚੇ ਕੌਣੀ ਦਾ ਆਲਣਾ ਛੱਡ ਕੇ, ਕੌਣੀ ਦੇ ਬੱਚੇ ਛੱਡ ਕੇ ਆਪਣੀ ਮਾਂ ਨਾਲ ਰਲ ਜਾਂਦੇ ਆ, ਇਸੇ ਤਰ੍ਹਾਂ ਉਹ ਰੂਹਾਂ ਫਿਰ ਗੁਰੂ ਸ਼ਰਨ ਵਿੱਚ ਆ ਜਾਂਦੀਆਂ ਨੇ, ਸਤਸੰਗ ਵਿੱਚ ਆ ਜਾਂਦੀਆਂ ਨੇ, ਉਹਨਾਂ ਨੇ ਆਵਾਜ਼ ਪਛਾਣ ਲਈ ਹੈ। ਸਿਮਰਨ ਕੂੰਜ ਵਾਂਗੂ, ਧਿਆਨ ਕਛੂ ਵਾਂਗੂ ਅਤੇ ਗਿਆਨ ਹੰਸ ਵਾਂਗੂ, ਗੁਰੂ ਘਰ ਵਿੱਚ ਬਖਸ਼ਾਂ ਸਾਡੇ 'ਤੇ ਮਾਰਨ ਕੀਤੀਆਂ ਨੇ। ਕੋਈ ਘਰ ਬਾਹਰ ਨਹੀਂ ਛਡਾਏ, ਪਿਆਰੇ ਮਹਾਂਪੁਰਸ਼ਾਂ ਦੀ ਯਾਦ ਮਨਾ ਰਹੇ ਹਾਂ। ਉਹਨਾਂ ਦਾ ਜੀਵਨ ਇੱਕ ਐਸਾ ਚਾਨਣ ਮਨਾਰਾ ਹੈ ਕਿ ਸੰਸਾਰ 'ਚ ਕਿਵੇਂ ਰਹਿਣਾ, ਆਉਣਾ ਸਫਲ ਕਿਵੇਂ ਹੈ, ਉਹ ਕਿਤੇ ਪੁੱਠੇ ਨਹੀਂ ਲਟਕੇ, ਉਹਨਾਂ ਕਿਤੇ ਧੂਣੀਆਂ ਨਹੀਂ ਤਾਈਆਂ, ਉਹ ਕਿਤੇ ਘਰ ਬਾਰ ਛੱਡ ਕੇ, ਸਰਵਰ ਛੱਡ ਕੇ ਪਹਾੜਾਂ ਦੀਆਂ ਕੰਧਰਾਂ ਵਿੱਚ ਨਹੀਂ ਗਏ। ਉਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਬਖਸ਼ ਸ਼ਬਦ ਨਾਮ, ਉਹਦਾ ਅਭਿਆਸ ਜਨਮਾਂ ਜਨਮਾਂ ਦਾ ਅਤੇ ਇਸ ਸਰੀਰ ਵਿੱਚ ਵੀ ਰਹਿ ਕੇ ਕੀਤਾ, ਅਤੇ ਜੋ ਗੁਰੂ ਨਾਨਕ ਸਾਹਿਬ ਨੇ ਬਚਨ ਦਿੱਤੇ ਉਪਦੇਸ਼ ਦਿੱਤਾ ਉਹ ਉਪਦੇਸ਼ ਸੰਸਾਰ ਨੂੰ ਸੁਣਾਇਆ। ਸਤਿ ਉਹਨਾਂ ਮਰ ਪੁਰਸ਼ਾਂ ਦੀ ਆਪਾਂ ਯਾਦ ਮਨਾ ਰਹੇ ਹਾਂ। ਅਤੇ ਯਾਦ ਮਨਾਉਣ ਦਾ ਭਾਵ ਕੀ ਹੈ? ਕੇਵਲ ਇਸ ਗੱਲ ਨਾਲ ਹੀ ਵਡਿਆਈ ਨਹੀਂ ਕਿ ਬਹੁਤ ਭਾਰੀ ਇਕੱਠ ਹੈ,
ਧੰਨ ਹਨ ਸੰਗਤਾਂ ਆਈਆਂ ਨੇ। ਇਸ ਤੋਂ ਅੱਗੇ ਉੱਪਰ ਹੈ ਕਿ ਅਸੀਂ ਇੱਥੋਂ ਕੀ ਪੱਲੇ ਬੰਨ ਕੇ ਲੈ ਕੇ ਚੱਲੇ ਹਾਂ। ਧਿਆਨ ਇਸ ਗੱਲ ਦਾ, ਇਹਨਾਂ ਨੇ ਸਫ਼ਰ, ਇਹਨਾਂ ਨੇ ਦਿਨ ਸਮਾਂ ਕੱਢਿਆ ਅਤੇ ਅਸੀਂ ਕੁਛ ਲੈ ਕੇ ਜਾਣਾ, ਕੁਛ ਛੱਡ ਕੇ ਜਾਣਾ ਅਤੇ ਕੁਝ ਲੈ ਕੇ ਜਾਣਾ। ਧਿਆਨ ਦੇਣਾ, ਛੱਡਣਾ ਕੀ ਹੈ, ਕੀ ਤਿਆਗਣਾ, ਤਿਆਗਣਾ ਤਿਆਗਣ ਨੇਕਾ ਕਾਮ ਕ੍ਰੋਧ ਲੋਭ ਮੋਹ ਤਿਆਗਣਾ, ਅਸੀਂ ਉਹ ਛੱਡਣਾ। ਇੱਥੋਂ ਲੈ ਕੇ ਕੀ ਜਾਣਾ, ਅਸੀਂ ਗੁਰੂ ਗ੍ਰੰਥ ਸਾਹਿਬ ਮਾਰਦੇ ਬਚਨ ਉਹ ਹਿਰਦੇ ਵਿੱਚ ਵਸਾਉਣੇ। ਮਹਾਂਪੁਰਸ਼ਾਂ ਨੇ ਜੋ ਆਪਣਾ ਜੀਵਨ ਕਮਾਇਆ ਅਤੇ ਉਹ ਬਚਨ ਜਿਹੜੇ ਨੇ ਨਾ ਮਹਾਂਪੁਰਸ਼ਾਂ ਦੇ ਅਭੇਦ ਅਵਸਥਾ ਵਾਲੇ, ਉਹ ਬਚਨ ਹਿਰਦੇ 'ਚ ਵਸਾ ਲਏ। ਜੇ ਇੱਕ ਬਚਨ ਵੀ ਵਸ ਜਾਏਗਾ ਨਾ ਤਾਂ ਜੀਵਨ ਬਦਲ ਜਾਏਗਾ, ਕਿਉਂਕਿ ਸਤਿਪੁਰਸ਼ ਸਤਿਗੁਰ ਦੀ ਬਾਣੀ ਅਤੇ ਬਾਣੀ ਦਾ ਦੇ ਅਰਥ ਅਤੇ ਉਪਦੇਸ਼ ਹੀ ਸਾਨੂੰ ਸਰਮ ਕਰਾਉਂਦੇ ਆ। ਕੋਈ ਬਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਲੈ ਲਓ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈ ਹੈ। ਇੱਕ ਬਚਨ ਵਸਾ ਦਿਓ, ਜ਼ਿੰਦਗੀ ਬਦਲ ਜਾਏਗੀ। ਆਪ ਜੀ ਨੇ ਸਰਵਣ ਕੀਤਾ ਦਾਸ ਤੋਂ ਪਹਿਲਾਂ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਦਰ ਕੀ ਉਤਰੈ ਚਿੰਦ। ਇਹਦੇ ਨਾਲ ਹੋਏਗਾ ਕੀ, ਸਿਮਰ ਕਰਨ ਨਾਲ ਮਨ ਅੰਤਰ ਕੀ ਉਤਰੈ ਚਿੰਦ। ਸਿਮਰੋ ਸਿਮਰ ਸਿਮਰ ਸੁਖ ਭਾਵੋ ਕਲ ਕਲੇਸ਼ ਤਨ ਮਾਹੇ ਮਿਟਾਵ। ਅਸਲੀ ਸਾਨੂੰ ਸੁਖ ਜਿਹੜਾ ਉਹ ਪ੍ਰਾਪਤ ਹੋ ਜਾਏਗਾ ਸਾਧਸੰਗ। ਮਹਾਂਪੁਰਸ਼ ਉਸ ਭੇਦ ਅਵਸਥਾ ਦੇ ਮਾਲਕ ਅਤੇ ਮਹਾਂਪੁਰਸ਼ ਰਾੜਾ ਸਾਲ ਕਹਿੰਦੇ ਕਿ ਉਹ ਜਿਨ੍ਹਾਂ ਨੂੰ ਉਹ ਅਵਸਥਾ ਪ੍ਰਾਪਤ ਹੋ ਗਈ, ਇੱਕ ਵਿੱਚ ਭੇਦ ਹੋ ਗਏ, ਅਮਾਨ ਹੈ, ਨਿਧਾਨ ਹੈ, ਨੇਕ ਹੈ, ਫਿਰ ਏਕ ਹੈ, ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ ਏਕੋ ਕਹੀਆ ਨਾਨਕਾ ਦੂਜਾ ਕਾਹੇ ਕੂ। ਅਤੇ ਮਹਾਂਪੁਰਸ਼ ਰਾੜਾ ਸਾਲ ਉੱਥੇ ਲਿਖਦੇ ਕਹਿੰਦੇ ਉਹ ਫਿਰ ਚੁੱਪ ਕਰ ਜਾਂਦੇ ਨੇ ਅਤੇ ਅੱਗੇ ਬਚਨ ਕਹਿੰਦੇ ਹੁਣ ਅਸੀਂ ਵੀ ਚੁੱਪ ਕਰ ਗਏ। ਧਿਆਨ ਦੇਣਾ, ਮਹਾਂਪੁਰਸ਼ ਲਿਖਦੇ ਰਾੜਾ ਸਾਹਿਬ ਵਾਲੇ ਹੁਣ ਅਸੀਂ ਵੀ ਚੁੱਪ ਕਰ ਗਏ, ਪਰ ਉਹ ਤਾਂ ਸਰੀਰ ਦੇ ਆਖਰੀ ਸਮੇਂ ਤੱਕ ਕਥਾ ਕੀਰਤਨ ਕਰਦੇ ਰਹੇ, ਉਹ ਕਹਿੰਦੇ ਅਸੀਂ ਚੁੱਪ ਕਰ ਗਏ। ਇਹਦੇ ਵਿੱਚ ਭੇਦ ਕੀ ਹੈ, ਉਹ ਤਾਂ ਚੁੱਪ ਕਰ ਗਏ, ਉਹ ਤਾਂ ਅਭੇਦ ਹੋ ਗਏ, ਉਹਨਾਂ ਦੀ ਤਾਂ ਅਵਸਥਾ ਮਨ ਸਾਚਾ ਮੁਖ ਸਾਚਾ ਸੋਇਆ ਉਹਨਾਂ ਪੇਖਿਆ ਏਕ ਸਿਮਨ ਕੋਈ ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਉਹ ਤਾਂ ਚੁੱਪ ਕਰ ਗਏ, ਹੁਣ ਉਹਨਾਂ ਦੀ ਰਸਨਾ 'ਤੇ ਆਪ ਪਰਮੇਸ਼ਰ ਵਾਹਿਗੁਰੂ ਬੋਲਦਾ, ਉਹ ਨਹੀਂ ਬੋਲਦੇ। ਮੇਰੇ ਸਤਿਗੁਰੂ ਕਹਿੰਦੇ ਪ੍ਰਭ ਜੀ ਵਸੈ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦੱਸਣਾ। ਜੇ ਉਹ ਸੰਗਤ ਵਿੱਚ ਬਚਨ ਕਰਦੇ ਨੇ ਭਾਈ ਮਾੜੇ ਕਰਮ ਨਾ ਕਰੋ, ਪਾਪ ਨਾ ਕਰੋ, ਅਤੇ ਉਸ ਵੇਲੇ ਵੀ ਉਹਨਾਂ ਦੀ ਅਵਸਥਾ ਕੋਈ ਥੱਲੇ ਨਹੀਂ ਆ ਜਾਂਦੀ, ਉਹ ਜੀਵਾਂ ਦੀ ਪਰਾਲਬਧ ਹੁੰਦੀ, ਉਹਦੇ ਅਨੁਸਾਰ ਬਚਨ ਆਉਂਦੇ ਆ, ਜੀਵਾਂ ਦੀ ਪਰਾਲਬਧ ਹੁੰਦੀ ਹੈ। ਇਹ ਨਹੀਂ ਕਿ ਉਹਨਾਂ ਦੀ ਅਵਸਥਾ ਬ੍ਰਹਮ ਗਿਆਨ ਤੋਂ ਥੱਲੇ ਆ ਗਏ, ਨਹੀਂ, ਅਵਸਥਾ ਇੱਕੋ ਹੀ ਹੈ, ਇੱਕ ਰਸ ਜੀਵਨ ਹੁੰਦਾ। ਉਹਨਾਂ ਦੀ ਸੰਗਤ ਪ੍ਰਾਪਤ ਹੋਈ ਸੀ ਰਾੜਾ ਸਾਹਿਬ ਦੇ ਪਿਆਰੇ ਮਹਾਂਪੁਰਸ਼ਾਂ ਨੂੰ, ਬਚਪਨ ਵਿੱਚ ਖੰਡੇ ਬੈਠ ਦਾ ਅਮਰ ਛਕਿਆ ਅਤੇ ਪਿਛਲੇ ਜਨਮਾਂ ਦੀਆਂ ਕਮਾਈਆਂ। ਦਾਸ ਨੇ ਪਿਛਲੇ ਦੁਆਨ ਬੇਨਤੀ ਕੀਤੀ ਸੀ ਕਿ ਰਾੜਾ ਸਾਲੇ ਮਹਾਂਪੁਰਸ਼ਾਂ ਦਾ ਬਚਨ ਜਦੋਂ 16 ਸਾਲ ਦੀ ਉਮਰ ਵਿੱਚ ਰਾੜਾ ਸਾਹਿਬ ਨੂੰ ਮਿਲੇ ਅਤੇ ਕਿਹਾ ਅੱਜ ਇੱਕ ਸੁਹਾਗਣ ਦਾ ਸੁਹਾਗਣ ਨਾਲ ਮਿਲਾਪ ਹੋਇਆ, ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੈ ਸਭ ਕੋਈ। ਉਹਨਾਂ ਦੀ ਸਦਾ ਹੀ ਜੈ ਜੈਕਾਰ ਹੈ ਸਾਧਸੰਗ, ਥੋੜ੍ਹਾ ਸਮਾਂ ਨਹੀਂ, ਜਿਉਂ ਜਿਉਂ ਸਮਾਂ ਅੱਗੇ ਚਾਲ ਚੱਲਦਾ। ਦਾਸ ਕਈ ਵਾਰ ਬੇਨਤੀ ਕਰਦਾ, ਦੁਨੀਆਂ ਦੇ ਵੱਡੇ ਵੱਡੇ ਬਾਦਸ਼ਾਹ ਜਿਨ੍ਹਾਂ ਨੇ ਸੰਸਾਰ ਦੇ ਉੱਤੇ ਰਾਜ ਕਰਨ ਦੀ ਕੋਸ਼ਿਸ਼ ਕੀਤੀ, ਸਾਰੇ ਸੰਸਾਰ 'ਤੇ ਹੁਕਮ ਚਲਾਉਣ ਦੀ ਕੋਸ਼ਿਸ਼ ਕੀਤੀ, ਸਮਾਂ ਆਇਆ ਉਹਨਾਂ ਦੇ ਨਾਂ ਖਤਮ ਹੋ ਗਏ, ਮਿਟ ਗਏ। ਪਰ ਜਿਹੜੇ ਰੱਬ ਦੇ ਪਿਆਰੇ ਨੇ, ਜਿਉਂ ਜਿਉਂ ਸਮਾਂ ਚਾਲ ਅੱਗੇ ਚੱਲਦਾ,
ਉਹਨਾਂ ਦੀ ਜੈ ਜੈਕਾਰ ਸਦਾ ਹੀ ਹੁੰਦੀ, ਸਦਾ ਹੀ ਵੱਧਦੀ ਜਾਂਦੀ ਹੈ, ਸਦਾ ਵੱਧਦੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਹ ਫਰਮਾਨ ਕਰਦੇ ਆ, ਰੱਬ ਜਿਨ੍ਹਾਂ ਦੇ ਹਿਰਦੇ ਵਿੱਚ ਵਸਿਆ ਜੈ ਜੈਕਾਰ ਹੋਵੇ ਜਗ ਤੇ, ਰੱਬ ਜਿਨ੍ਹਾਂ ਦੇ ਹਿਰਦੇ ਵਿੱਚ ਵਸਿਆ ਜੈ ਜੈਕਾਰ ਹੋਵੇ ਜਗ ਤੇ, ਜੈਕਾਰ ਹੋਵੇ ਜਗ ਤੇ, ਮੇਰੇ ਪਿਆਰੇ ਜੈ ਜੈਕਾਰ ਹੋਵੇ ਜਗ ਤੇ, ਪਿਆਰੇ ਜੈਕਾਰ ਹੋਵੇ ਜਗ ਤੇ, ਪਿਆਰੇ ਜੈਕਾਰ ਹੋਵੇ ਜਗ ਤੇ, ਜੈਕਾਰ ਹੋਵੇ ਜਗ ਤੇ, ਵਾ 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 ਜੀ ਜੈ ਜੈਕਾਰ ਹੋਵੇ ਜਗ ਤੇ, ਵਾ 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 ਜੀ ਜੈ ਜੈਕਾਰ ਹੋਵੇ ਜਗ ਤੇ, ਵਾ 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 ਜੀ ਜੈ ਜੈਕਾਰ ਹੋਵੇ ਜਗ ਤੇ, ਜੈ ਜੈਕਾਰ ਹੋਵੇ ਜਗ ਤੇ, ਜਿਨ੍ਹਾਂ ਦੇ ਹਿਰਦੇ ਵਿੱਚ ਵਸਿਆ ਜੈ ਜੈਕਾਰ ਹੋਵੇ ਜਗ ਤੇ, ਰੱਬ ਜਿਨ੍ਹਾਂ ਦੇ ਹਿਰਦੇ ਵਿੱਚ ਵਸਿਆ ਜੈ ਜੈਕਾਰ ਹੋਵੇ ਜਗ ਤੇ, ਰੱਬ ਜੈ ਜੈਕਾਰ ਹੋਵੇ ਜਗ ਤੇ, ਪੂਰਾ ਕੌਣ ਹੈ? ਪਾਵਨ ਪਰਮੇਸ਼ਰ ਵਾਹਿਗੁਰੂ, ਪੂਰਾ ਪ੍ਰਭ ਅਰਾਧਿਆ, ਪੂਰਾ ਜਾਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਅਕਾਲ ਪੁਰਖ ਦਾ ਹੀ ਸਰੂਪ ਸਤਿਗੁਰੂ ਹੈ, ਪੂਰੇ ਗੁਰ ਕਾ ਸੁਣ ਉਪਦੇਸ਼ ਪਾਵਨ ਡਿਟ ਕਰ ਪੇਖ। ਅਤੇ ਕੋਈ ਹੈ ਪੂਰਾ? ਅਤੇ ਇਸੇ ਸੁਖਮਨੀ ਸਾਹਿਬ ਦੇ ਵਿੱਚ ਬਚਨ ਸਤਿਗੁਰੂ ਦਾ ਆਉਂਦਾ ਹੈ, ਆਠ ਪਹਿਰ ਪ੍ਰਭ ਵਸੇ ਹਜੂਰੇ ਕਹੋ ਨਾਨਕ ਸੇਈ ਜਨ ਪੂਰੇ। ਉਹ ਨੇ ਪੂਰੇ ਅਭੇਦ ਅਵਸਥਾ ਵਾਲੇ, ਉਹਨਾਂ ਦੀ ਸਿਫ ਸਲਾਹ, ਰੱਬ ਦੀ ਸਿਫ ਸਲਾਹ। ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਿਉਂਕਿ ਵਾਹਿਗੁਰੂ ਦੇ ਪਿਆਰੇ ਉਸਤ ਅਤੇ ਨਿੰਦਾ ਦੋਹਾਂ ਤੋਂ ਉੱਪਰ ਨੇ, ਸਾਰਾ ਸੰਸਾਰ ਨਿੰਦਿਆ ਕਰੇ ਉਹਨਾਂ ਦਾ ਕੁਛ ਘੱਟ ਨਹੀਂ ਜਾਂਦਾ, ਸਾਰਾ ਸੰਸਾਰ ਉਸਤਤ ਕਰੇ ਉਹ ਤਾਂ ਪਹਿਲਾਂ ਹੀ ਉਸ ਅਵਸਥਾ ਦੇ ਮਾਲਕ ਹੈ, ਉੱਥੇ ਘਾਟ ਵਾਧ ਦੀ ਗੱਲ ਹੀ ਨਹੀਂ। ਉਸਤ ਅਤੇ ਨਿੰਦਾ ਦੋ ਤਿਆਗੈ ਖੋਜੈ ਪੰਦਰ ਬਾਨਾ, ਉਹਨਾਂ ਦੀ ਜਿਹੜੀ ਉਸਤਤ ਹੈ ਨਾ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜੋ ਹਰ ਦਾਸਨ ਕੀ ਉਸਤਤ ਹੈ
ਸਾ ਹਰ ਕੀ ਵਡਿਆਈ ਉਹ ਰੱਬ ਦੀ ਵਡਿਆਈ ਜੇ ਪਿਆਰਿਓ ਜੋ ਹਰ ਦਾਸਨ ਕੀ ਉਸਤ ਹੈ ਸਾ ਹਰ ਕੀ ਵਡਿਆਈ ਹਰ ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ ਆਪਣੇ ਪਿਆਰਿਆਂ ਦੀ ਜੈ ਜੈਕਾਰ ਕਰਾਉਂਦੇ ਕਿਉਂਕਿ ਭੇਦ ਵਸਤਾ ਸੰਸਾਰ ਦੇ ਵਿੱਚ ਉਹਨਾਂ ਦਾ ਆਇਆ ਸਫਲ ਹੈ ਧਨ ਹੈ ਜੈ ਜੈਕਾਰ ਹੈ ਨਮਸਕਾਰ ਹੈ ਉਹਨਾਂ ਦਾ ਮਹਾਂਪੁਰਸ਼ਾਂ ਦੇ ਸਰੀਰ ਦਾ ਨਗਰ ਤਮੋਟ ਹੈ ਅਤੇ ਤਮੋਟ ਨਗਰ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਸ ਧਰਤੀ ਦਾ ਕਣ ਕਣ ਪਵਿੱਤਰ ਕੀਤਾ ਇਸ ਨਗਰ ਨੂੰ ਗੁਰੂ ਮਹਾਰਾਜ ਨੇ ਵਡਿਆਈ ਬਖਸ਼ੀ ਹੈ ਵਿਰਲੇ ਨਗਰ ਹਨ ਵਿਰਲੇ ਸ਼ਹਿਰ ਸਥਾਨ ਹਨ ਜਿੱਥੇ ਐਸੀਆਂ ਬਖਸ਼ਿਸ਼ਾਂ ਹਨ ਸਾਹਿਬ ਗੁਰੂ ਸਾਹਿਬ ਨੇ ਕਿਰਪਾ ਕੀਤੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਸ ਨਗਰ ਦੇ ਕਈ ਮਹਾਨ ਸ਼ਹੀਦ ਹੋਏ ਜਿਨ੍ਹਾਂ ਨੇ ਦੇਸ਼ ਕੌਮ ਧਰਮ ਵਾਸਤੇ ਆਪਣਾ ਆਪ ਵਾਰਿਆ ਅਤੇ ਇਸ ਨਗਰ 'ਤੇ ਹੀ ਕਿਰਪਾ ਕੇ ਬ੍ਰਹਮ ਗਿਆਨੀ ਮਹਾਂਪੁਰਸ਼ ਇਸ ਨਗਰ ਧਮੋੜ ਦੇ ਸਤਿਸੰਗ ਅਤੇ ਬੜੀ ਛੋਟੀ ਉਮਰ ਦੇ ਵਿੱਚ ਜਿੱਥੇ ਅਮਰ ਛਕਿਆ ਰਹਿਤ ਬਹਿਤ ਵਿੱਚ ਪ੍ਰਪੱਕ ਉੱਥੇ ਨਾਮ ਦਾ ਅਭਿਆਸ ਵੀ ਕਰਦੇ ਧਮੋਟ ਵਾਲੇ ਸਿੰਘ ਇੱਥੇ ਸੇਵਾ ਕਰਦੇ ਉੱਥੇ ਹਰ ਮਹੀਨੇ ਇੱਕ ਦੀਵਾਨ ਵੀ ਲੱਗਦਾ ਅਤੇ ਉਹ ਗੁਰਦੁਆਰਾ ਸਾਹਿਬ ਦੇ ਥੱਲੇ ਜਗ੍ਹਾ ਬਣੀ ਹੈ ਕਦੀ ਸਮਾਂ ਸੀ ਮਹਾਂਪੁਰਸ਼ ਉਸ ਜਗ੍ਹਾ ਵਿੱਚ ਬੈਠ ਕੇ ਛੋਟੀ ਉਮਰ ਜਦੋਂ ਬੱਚਿਆਂ ਦੀ ਉਮਰ ਹੁੰਦੀ ਖੇਡਣ ਦੀ ਉਦੋਂ ਵੀ ਉੱਥੇ ਬੈਠ ਕੇ ਹਨੇਰੇ ਦੇ ਵਿੱਚ ਕਿਉਂਕਿ ਲਾਈਟਾਂ ਤਾਂ ਹੁੰਦੀਆਂ ਨਹੀਂ ਸੀ ਉਸ ਵੇਲੇ ਵੀ ਨਾਮ ਜਪਦੇ ਜੇ ਆਪਣੇ ਵੱਡੇ ਭੈਣ ਜੀ ਦੇ ਕੋਲ ਜਾਂਦੇ ਜਿੱਥੇ ਭੂਆ ਜੀ ਵਿਆਹੇ ਸਨ ਅਸੀਂ ਭੂਆ ਜੀ ਕਹਿੰਦੇ ਸੀ ਉਹਨਾਂ ਨੂੰ ਭੂਆ ਜਸਵੰਤ ਕੌਰ ਜੀ ਅਤੇ ਆਪ ਜੀ ਨੇ ਕੀ ਕਰਨਾ ਆਪ ਜੀ ਦੇ ਵੱਡੇ ਭੈਣ ਜੀ ਨੇ ਸਮਝਣਾ ਵੀ ਸ਼ਾਇਦ ਖੇਡਣ ਜਾਂਦੇ ਹੈ ਪਰ ਖਿਆਲ ਆਇਆ ਦੇਖਾਂ ਤਾਂ ਸਹੀ ਜਾਂਦੇ ਕਿੱਥੇ ਸੀ ਆ ਗੰਨੇ ਦੀ ਕਮਾਦ ਦੀ ਫਸਲ ਹੁੰਦੀ ਹੈ ਨਾ ਅਤੇ ਕਈ ਵਾਰ ਉਹ ਜਿਹੜੇ ਕਿਸਾਨ ਨੇ ਉਹ ਕੁਲਾੜੀ ਲਾਉਂਦੇ ਆ ਅਤੇ ਉਹ ਚੁੰਬਾ ਹੁੰਦਾ ਜਿੱਦੇ ਗੁੜ ਕੜਾਹ ਰੱਖ ਕੇ ਗੁੜ ਪਕਾਉਂਦੇ ਆ ਅਤੇ ਬਾਅਦ ਫਿਰ ਗੰਨੇ ਦੀ ਫਸਲ ਆ ਉਹ ਵਿੱਚ ਹੁੰਦਾ ਉੱਥੇ ਜਾ ਕੇ ਬੈਠ ਜਾਣਾ ਅਤੇ ਭੈਣ ਜੀ ਗਏ ਦੇਖਿਆ ਹੈ ਇੱਥੇ ਸੱਪ ਸਪੋਲੇ ਕਿਸੇ ਦੀ ਜਗ੍ਹਾ ਜਿੱਥੇ ਆ ਕੇ ਬੈਠਦੇ ਹੋ ਪਰ ਉਹਨਾਂ ਦੀ ਉਸ ਵੇਲੇ ਅਵਸਥਾ ਕੀ ਸੀ ਵੀ ਚਾਹੇ ਸੱਪ ਨੇ ਅਤੇ ਚਾਹੇ ਕੋਈ ਹੋਰ ਜੀਵ ਜਾਨਵਰ ਨੇ ਇਹ ਤਾਂ ਆਪ ਹੀ ਮਾਲਕ ਨੇ ਇੱਕ ਤੋਂ ਨੇਕ ਰੂਪ ਧਾਰਨ ਕੀਤੇ ਹੈ ਉਸ ਅਵਸਥਾ ਦੇ ਮਾਲਕ ਆਪ ਜੀ ਹੈ ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ ਸਾਰੀਆਂ ਘਟਾਲੇ ਵਿੱਚ ਰਾਮ ਬੋਲਦਾ ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ ਸਾਰੀਆਂ ਘਟਾਲੇ ਵਿੱਚ ਰਾਮ ਬੋਲਦਾ ਸਾਧ ਮੂਰਤ ਗੁਰ ਵੇਖੇ ਉਹਨਾਂ ਦੇ ਸਾਰ
ਭਾਈ ਕਨਈਆ ਜੀ ਦਾ ਜੀਵਨ ਪੜ੍ਹਦੇ ਸੁਣਨੇ ਆ, ਸ਼ਿਕਾਇਤ ਲੱਗਦੀ ਹੈ ਤੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਆਉਂਦੇ ਆ, ਪੁੱਛਦੇ ਆ ਸਾਹਿਬ ਕਿ ਭਾਈ ਤੇਰੀ ਸ਼ਿਕਾਇਤ ਲੱਗੀ, ਦੁਸ਼ਮਣ ਪਾਣੀ ਪਿਆਉਂਦਾ, ਸੱਚੇ ਪਾਤਸ਼ਾਹ ਮੈਂ ਕਿਸੇ ਦੁਸ਼ਮਣ ਨੂੰ ਨਹੀਂ ਪਿਆਇਆ, ਤੁਰਕਾਂ ਨੂੰ ਪਿਆਉਂਦਾ ਮਹਾਰਾਜ ਮੈਂ ਕਿਸੇ ਤੁਰਕ ਨੂੰ ਵੀ ਨਹੀਂ ਪਿਆਇਆ, ਪਹਾੜੀਆਂ ਨੂੰ ਪਿਆਉਂਦਾ ਮਹਾਰਾਜ ਮੈਂ ਕਿਸੇ ਪਹਾੜੀ ਨੂੰ ਨਹੀਂ ਪਿਆਇਆ, ਫਿਰ ਕਿਸ ਨੂੰ ਪਿਆਉਂਦਾ, ਸਿੱਖਾਂ ਨੂੰ ਤਾਂ ਪਿਆਉਂਦਾ ਹੋਏਗਾ, ਸਾਰੇ ਹੈਰਾਨ ਜਦੋਂ ਕਿਹਾ ਮੈਂ ਕਿਸੇ ਸਿੱਖ ਨੂੰ ਵੀ ਨਹੀਂ ਪਿਆਇਆ। ਅਤੇ ਸਾਹਿਬ ਕਹਿੰਦੇ ਫਿਰ ਨਾ ਕਿਸੇ ਤੁਰਕ ਨੂੰ, ਨਾ ਕਿਸੇ ਦੁਸ਼ਮਣ ਨੂੰ, ਨਾ ਪਹਾੜੀਆਂ ਨੂੰ, ਨਾ ਸਿੱਖਾਂ ਨੂੰ, ਅਤੇ ਪਾਣੀ ਦੀਆਂ ਮਛਕਾਂ ਭਰ ਭਰ ਕੇ ਫਿਰ ਕਿਨਸ ਨੂੰ ਪਿਆਉਂਦਾ, ਅਤੇ ਨੇਤਰਾਂ 'ਚੋਂ ਪਿਆਰ ਦਾ ਜਲ ਆ ਗਿਆ, ਸੱਚੇ ਪਾਤਸ਼ਾਹ ਮੈਂ ਜਿਸ ਮੁਖੜੇ ਵਿੱਚ ਪਾਣੀ ਪਾਉਂਦਾ ਮੈਨੂੰ ਤੂੰ ਹੀ ਨਜ਼ਰ ਆਉਂਦਾ, ਮੈਨੂੰ ਤੂੰ ਹੀ ਨਜ਼ਰ ਆਉਂਦਾ, ਮੈਨੂੰ ਕਲਗੀਆਂ ਵਾਲਾ ਹੀ ਨਜ਼ਰ ਆਉਂਦਾ। ਅਤੇ ਸਾਹਿਬ ਫਿਰ ਉੱਥੇ ਕੀ ਕਿਰਪਾ ਕਰਦੇ ਹੈ, ਪੱਟੀਆਂ ਮੰਗਾਈਆਂ, ਮਲਬ ਦੀਆਂ ਡੱਬੀਆਂ ਮੰਗਾਈਆਂ, ਅਤੇ ਕਿਹਾ ਲੈ ਪਿਆਰਿਆ ਜਿੱਥੇ ਮੈਨੂੰ ਤੂੰ ਜਲ ਛਕਾਉਣਾ ਸਾਰੇ ਸਰੀਰ ਮੇਰੇ ਨੇ, ਮੇਰੇ ਜ਼ਖਮਾਂ 'ਤੇ ਮਲਮ ਲਾ ਕੇ ਅਤੇ ਪੱਟੀਆਂ ਵੀ ਬੰਨ੍ਹਿਆ ਕਰ, ਕੋਈ ਬੁਰਾ ਨਹੀਂ, ਫਰੀਦਾ ਬੁਰੇ ਦਾ ਭਲਾ ਕਰ। ਉਹ ਅਵਸਥਾ ਸਾਰਿਆਂ ਨੂੰ ਪਾਣੀ ਪਿਉਂਦੇ ਦੇਖਦੇ, ਇੱਕ ਨੂੰ ਦੇਖਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਡਾਏ, ਦੇਹੀ ਰੋਹ ਨਾ ਲੱਗੀ ਪੱਲਾ ਸਭ ਕੁਛ ਪਾਏ, ਸਮਾਂ ਆਇਆ ਸੀ ਯੂਪੀ ਮਹਾਂਪੁਰਸ਼ਾਂ 'ਤੇ ਜਾਨਲੇਵਾ ਵਾਰ ਹੋਇਆ ਸੀ ਵਰਸ਼ਾ, ਉਹ ਵਰਸ਼ਾ ਸ਼ਾਇਦ ਪਤਾ ਨਹੀਂ ਹੁਣ ਕਿੱਥੇ ਹੈ, ਪਹਿਲੇ ਤਾਂ ਦੇਖਦੇ ਰਹੇ ਸੀ, ਮਹਾਂਪੁਰਸ਼ਾਂ ਦੇ ਕੋਲ ਰਿਵਾਲਵਰ ਸੀ, ਮਕਾਨ 'ਤੇ ਕੋਠੀ 'ਤੇ ਪਏ ਸਨ, ਚਾਹੁੰਦੇ ਉਹਨਾਂ ਤਿੰਨਾਂ ਨੂੰ ਖਤਮ ਕਰ ਦਿੰਦੇ, ਉੱਪਰ ਨੂੰ ਫਾਇਰ ਕੀਤਾ, ਕੁਛ ਨਹੀਂ, ਅਖੀਰ ਉਹਨਾਂ ਨੂੰ ਸਜ਼ਾ ਹੋ ਰਹੀ ਹੈ ਅਤੇ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਬਚਾਇਆ, ਕਹਿੰਦੇ ਨਾ ਕੋਈ ਗੱਲ, ਇਹਨਾਂ ਦੇ ਕੋਈ ਵੱਸ ਨਹੀਂ, ਇਹਨਾਂ ਦੇ ਇੰਤਜ਼ਾਮ ਅਸੀਂ ਕਰਾਂਗੇ, ਜਿਹੜਾ ਅੰਦਰ ਲਾਲਚ ਹੈ ਇਹਨਾਂ ਦੇ, ਜਿਸ ਕਰਕੇ ਇਹਨਾਂ ਨੇ ਕੀਤਾ, ਉਹਨਾਂ ਦਾ ਵੀ ਭਲਾ ਕੀਤਾ, ਉਹਨਾਂ ਵਿੱਚ ਵੀ ਉਹਨੂੰ ਹੀ ਦੇਖਿਆ, ਨੇੜੇ ਸ਼ਹਿਰ ਉੱਥੇ ਬਿਲਾਸਪੁਰ ਤੋਂ ਅੱਗੇ, ਅਤੇ ਉੱਥੇ ਇੱਕ ਮਹਾਤਮਾ ਰਹਿੰਦੇ ਸੀ, ਅਤੇ ਡਾਕੂ ਪੈ ਗਏ ਅਤੇ ਮਹਾਂਪੁਰਸ਼ ਹੁਣ, ਕਿਉਂਕਿ ਚਾਹੇ ਕਿਸੇ ਸੰਪਰਦਾ ਹੈ, ਚਾਹੇ ਵਾਹਿਗੁਰੂ ਵਾਹਿਗੁਰੂ ਜਪਣ ਵਾਲਾ, ਚਾਹੇ ਰਾਮ ਨਾਮ ਜਪਣ ਵਾਲਾ, ਚਾਹੇ ਅੱਲਾ ਅੱਲਾ ਜਪਣ ਵਾਲਾ, ਸਭ ਨਾਲ ਪਿਆਰ ਕਰਦੇ, ਸਭ ਇੱਕ ਨੇ ਅੰਦਰੋਂ, ਅਤੇ ਉਹਦੇ ਕੋਲ ਪਹੁੰਚੇ, ਜਿਸ ਵੇਲੇ ਪਹੁੰਚੇ ਉਹ ਕੀ ਕਹਿੰਦਾ ਸਾਧੂ, ਕਹਿੰਦੇ ਆਜ ਤੋਂ ਭਗਵਾਨ ਨੇ ਰੂਪ ਹੀ ਔਰ ਧਾਰਨ ਕੀਆ ਥਾ, ਭਗਵਾਨ ਹਮੇ ਪੀੜਦੇ ਥੇ ਕਿ ਲਿਆਓ ਆਪਕੇ ਪਾਸ ਕਿਆ ਹੈ ਜੋ ਮਾਇਆ ਹੈ, ਲੈ ਦੇਖੋ, ਡਾਕੂ ਕੁੱਟਦੇ ਹੀ ਕਹਿੰਦੇ ਰੱਬ ਹੀ ਕੁੱਟਦਾ, ਹਮਨੇ ਕਿਹਾ ਭਗਵਾਨ ਜੋ ਹੈ ਤੇਰਾ ਹੀ ਹੈ, ਦੇਖੋ ਅਵਸਥਾ ਹੈ ਨਾ। ਫਿਰ ਉੱਥੇ ਸੱਪ ਫਿਰਦਾ ਸੀ, ਕਹਿੰਦੇ ਜੇ ਭਗਵਾਨ ਰਾਤ ਕੋ ਹਮਾਰੇ ਉੱਪਰ ਸੋ ਜਾਤਾ ਹੈ, ਫਿਰ ਹਮ ਕਹਿਤੇ ਹੈ ਭਗਵਾਨ ਹਮਨੇ ਇਸ਼ਨਾਨ ਕਰਨਾ ਹੈ, ਸਿਮਰਨ ਕਰਨਾ ਹੈ, ਫਿਰ ਭਗਵਾਨ ਅੰਦਰ ਚਲੇ ਜਾਂਦੇ, ਹਮ ਇਸ਼ਨਾਨ ਕਰ ਲੇਤੇ, ਇਹ ਅਵਸਥਾ ਹੈ। ਮਨ ਸਾਚਾ ਮੁਹ ਸਾਚਾ ਸੋਏ ਅਵਰਨਾ ਪੇਖੈ ਏਕ ਸਿਮਨ ਕੋਈ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ, ਇਹ ਅਵਸਥਾ ਆਪਣੇ ਪਿਆਰੇ ਮਹਾਂਪੁਰਸ਼ਾਂ ਦੀ। ਆਮ ਸੰਗਤ ਵਿੱਚ ਆਪ ਜੀ ਨੇ ਬਚਨ ਨਹੀਂ ਸੁਣਾਇਆ ਜਿਹੜਾ ਮੈਂ ਸੁਣਾਉਣ ਲੱਗਾ ਆਪ ਜੀਆਂ ਨੂੰ, ਇੱਥੇ ਖੇਤਾਂ 'ਚ ਬੈਠੇ ਸੀ ਮਹਾਂਪੁਰਸ਼, ਥੱਲੇ ਹੀ ਵੱਟ 'ਤੇ ਦਾਸ ਵੀ ਬੈਠਾ, ਹੋਰ ਨਹੀਂ ਸੀ ਕੋਈ, ਕਹਿੰਦੇ ਅਸੀਂ ਸਰੀਰ ਦੀ ਉਮਰ ਅਜੇ ਛੋਟੀ ਸੀ ਅਤੇ ਅਸੀਂ ਕਿਸੇ ਸਰਵ ਸਵਾਸ 'ਤੇ ਚੱਲ ਪਏ। ਮੈਨੂੰ ਇਹ ਗੱਲ ਜਿਹੜੀ ਹੈ ਬਾਅਦ ਜਿਹੜੇ ਸੰਤ ਭਗਵਾਨ ਸਿੰਘ ਧਮੋੜਦੇ ਨੇ, ਉਹਨਾਂ ਨੂੰ ਗਿਆਨੀ ਜੀ ਕਿਹਾ ਕਰਦੇ ਸੀ, ਬਹੁਤ ਚੰਗੇ, ਉਹਨਾਂ ਨੇ ਵੀ ਦੱਸੀ, ਕਹਿੰਦੇ ਕਿ ਮੈਂ ਸ੍ਰੀ ਦਮਦਮਾ ਸਾਹਿਬ ਸੰਥਿਆ ਲੈਂਦਾ ਸੀ ਅਤੇ ਆਪਣੇ ਮਹਾਂਪੁਰਸ਼ ਵੀ ਉੱਧਰ ਕੁਛ ਛੇਰ ਰਹੇ ਸਰਵਿਸ ਕਰਦੇ ਰਹੇ, ਔਰ ਉਹਨਾਂ ਨੇ ਇਹ ਵੀ ਕਿਹਾ ਗਿਆਨੀ ਭਗਵਾਨ ਸਿੰਘ ਜੀ ਨੇ ਮਹਾਂਪੁਰਸ਼ਾਂ ਨੇ, ਕਹਿੰਦੇ ਮੈਂ ਜਦ ਖੰਡ ਪਾਠ 'ਤੇ ਡਿਊਟੀ 'ਤੇ ਲਾ ਦੇਣਾ, ਬੱਲੇ ਬੱਲੇ ਸਭ ਨੇ ਕਰਨੀ, ਬੜੀ ਆਵਾਜ਼ ਹੈ,
ਪਰ ਮੈਨੂੰ ਬਾਅਦ ਪਤਾ ਲੱਗਾ ਕਿ ਮੈਨੂੰ ਗੁਰਬਾਣੀ ਦੀ ਸੰਥਿਆ ਲੈਣੀ ਚਾਹੀਦੀ ਹੈ ਅਤੇ ਜਦ ਮੈਂ ਸ਼੍ਰੀ ਦਮਦਮਾ ਸਾਹਿਬ ਸੰਥਿਆ ਲੈਣ ਗਿਆ ਮੈਨੂੰ ਪਤਾ ਲੱਗਾ ਮੈਂ ਇੱਕ ਇੱਕ ਪੰਕਤੀ ਵਿੱਚ ਕਈ ਕਈ ਗਲਤੀਆਂ ਕਰ ਲਾਂ। ਦਾਸ ਕਈ ਵਾਰ ਬੇਨਤੀ ਕਰਦਾ ਪਿਆਰਿਓ ਦੁਨਿਆਵੀ ਪੜ੍ਹਾਈ ਚੰਗੀ ਹੈ ਵੱਧ ਤੋਂ ਵੱਧ ਪੜ੍ਹੋ ਪਰ ਗੁਰਬਾਣੀ ਪੜ੍ਹਨ ਵਾਸਤੇ ਸੰਥਿਆ ਜ਼ਰੂਰ ਲਵੋ। ਉਚਾਰਨ ਕਿਵੇਂ ਕਰਨਾ ਵਿਸਰਾਮ ਕਿੱਥੇ ਲੱਗਣਾ ਇਹ ਜ਼ਰੂਰੀ। ਮਹਾਂਪੁਰਸ਼ਾਂ ਨੇ ਬਚਨ ਸੁਣਾਇਆ ਕਹਿੰਦੇ ਅਸੀਂ ਇੱਕ ਡਿਊਟੀ ਲੈ ਲਈ ਨਹਿਰ ਦਾ ਪਾਣੀ ਟੋਬਿਆਂ ਨੂੰ ਦੇਣਾ ਅਤੇ ਉਹ ਜਿਹੜੇ ਪਹਿਲੇ ਸਨ ਉਹ ਕੀ ਕਰਦੇ ਸੀ ਉਹ ਕਹਿੰਦੇ ਸੀ ਦੇਖੋ ਵੀ ਇੰਨਾ ਚਿਰ ਨਹੀਂ ਅੱਧਾ ਕੁ ਭਰ ਕੇ ਛੱਡ ਦੇਣਾ ਪੈਸੇ ਦਿਓ ਫਿਰ ਦਿਆਂਗੇ ਉਹਨਾਂ ਨੇ ਪੈਸੇ ਲੈਣੇ। ਅਤੇ ਕਹਿੰਦੇ ਜਦੋਂ ਸਾਡੀ ਡਿਊਟੀ ਲੱਗੀ ਅਤੇ ਹੁਣ ਜਿਹੜੇ ਉਤਲੇ ਸੀ ਉਹ ਤਾਂ ਚਾਹੁੰਦੇ ਸੀ ਵੀ ਉੱਤੇ ਆਵੇ ਪੈਸੇ ਪਰ ਕਹਿੰਦੇ ਨਾ। ਅਸੀਂ ਕਿਹਾ ਵੀ ਸਾਰੇ ਰੱਬ ਦੇ ਪਾਣੀ ਵੀ ਰੱਬ ਦਾ ਸਾਰਿਆਂ ਦੇ ਟੋਬੇ ਭਰ ਦੇਣੇ। ਉਹ ਕਹਿੰਦੇ ਆਹ ਕੌਣ ਆਇਆ ਜਿਹਦਾ ਜੀਵਨ ਹੀ ਨਿਰਾਲਾ ਹੈ। ਰੱਬ ਦੇ ਪਿਆਰਾਂ ਦਾ ਜੀਵਨ ਸਾਧਸੰਗ ਨਿਰਾਲਾ ਹੁੰਦਾ ਸਾਧਸੰਗ। ਉਹਨਾਂ ਦੇ ਜੀਵਨ ਦੀਆਂ ਕਥਾ ਵੀ ਨਿਆਰੀਆਂ ਹੁੰਦੀਆਂ ਨੇ। ਹਰ ਕੇ ਸੇਵਕ ਜੋ ਹਰ ਪਾਏ ਤਿੰਨ ਕੀ ਕਥਾ ਨਿਰਾਰੀ ਨੇ। ਉਹ ਦੁਨੀਆਂ ਆਪਣੇ ਵਾਸਤੇ ਜਿਉਂਦੀ ਹੈ ਉਹਨਾਂ ਦਾ ਜੀਵਨ ਦੂਸਰਿਆਂ ਦੇ ਦੂਸਰਿਆਂ ਵਾਸਤੇ ਆਉਂਦਾ। ਸੰਸਾਰ ਦਾ ਜੀਵਨ ਆਪਣੇ ਵਾਸਤੇ ਉਹਨਾਂ ਦਾ ਜੀਵਨ ਦੂਸਰਿਆਂ ਵਾਸਤੇ ਹੈ। ਦਰਿਆ ਚੱਲਦਾ ਭਰ ਪਕਾਰ ਕਰੀ ਜਾਂਦਾ ਕਦੀ ਨਹੀਂ ਕਹਿੰਦਾ ਕਿਸੇ ਨੂੰ ਦਰਿਆ ਮੈਂ ਭਰ ਪਕਾਰ ਕਰਨਾ ਦੂਸਰਿਆਂ ਵਾਸਤੇ। ਫੁੱਲ ਸੁਗੰਧੀ ਦਿੰਦਾ ਪਾਣੀ ਪਾਉਣ ਵਾਲੇ ਨੂੰ ਵੀ ਸੁਗੰਧੀ ਦਿੰਦਾ ਅਤੇ ਤੋੜਨ ਵਾਲੇ ਨੂੰ ਵੀ ਸੁਗੰਧੀ ਦੇ ਦਿੰਦਾ ਸੁਭਾਅ ਹੈ ਨਾ। ਚੰਦਨ ਦਾ ਬੂਟਾ ਹੈ ਅਤੇ ਜਿਹੜਾ ਲੋਹਾ ਆਰੇ ਜਾਂ ਕੁਹਾੜੇ ਦੇ ਰੂਪ ਵਿੱਚ ਕੱਟਦਾ ਨਾ ਅਤੇ ਚੰਦਨ ਰੋਸ ਨਹੀਂ ਕਰਦਾ ਕੱਟਣ ਵਾਲੇ ਦਾ ਵੀ ਮੂੰਹ ਸੁਗੰਧਿਤ ਕਰ ਦਿੰਦਾ ਵੀ ਬੇਸ਼ੱਕ ਤੂੰ ਮੈਨੂੰ ਕੱਟ ਰਿਹਾ ਤੇਰੇ ਵਿੱਚੋਂ ਵੀ ਹੁਣ ਸੁਗੰਧੀ ਆਏਗੀ। ਇਸੇ ਤਰ੍ਹਾਂ ਰੱਬ ਦੇ ਪਿਆਰਾਂ ਦੇ ਸੁਭਾਅ ਹੁੰਦੇ ਆ ਉਹਨਾਂ ਦੇ ਜੀਵਨ ਦੀ ਕਥਾ ਨਿਆਰੀ ਹੈ। ਕਹਿੰਦੇ ਅਸੀਂ ਕਿਹਾ ਕਿ ਆਹ ਸਾਰਾ ਉਹਦਾ ਉਹਨਾਂ ਦੇ ਜੀਵਨ 'ਤੇ ਕਿੰਨਾ ਅਸਰ ਪਿਆ ਕਿੰਨਾ ਦੇ ਜੀਵਨ ਬਦਲੇ। ਸਿੰਧ ਵਿੱਚ ਜਾ ਕੇ ਜਿੱਥੇ ਖੇਤੀ ਕਰਦੇ ਪਹਿਲਾਂ ਬੱਚੇ ਨੂੰ ਟਮੋਟਰ 'ਚ ਵੀ ਹਲ ਚਲਾਏ ਜਿੱਥੇ ਪੜ੍ਹਾਈ ਕੀਤੀ ਹੈ ਦੱਸਿਆ ਕਰਦੇ ਦੂਸਰੇ ਭਰਾ ਇੱਕ ਪਾਸੇ ਆਪ ਇੱਕ ਪਾਸੇ ਵੀ ਇਹਨਾਂ ਦੇ ਬਲਦਾਂ ਨੂੰ ਕੁਛ ਕਹਿਣਾ ਹੀ ਨਹੀਂ ਇਹਨਾਂ ਦੇ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਬਸ ਅਤੇ ਦੂਸਰੇ ਪਾਸੇ ਰਹਿੜ ਮਾਰੋ ਅਸੀਂ ਇਸ ਪਾਸੇ ਇਸ ਤਰ੍ਹਾਂ ਕੰਮ ਨਹੀਂ ਲਿਬੜਨਾ। ਉੱਥੇ ਵੀ ਹਾਲ ਚਲਾਇਆ ਸਿੰਧ ਵਿੱਚ ਜਾ ਕੇ ਖੇਤੀ ਕੀਤੀ ਹੈ ਨਾਲ ਪ੍ਰਚਾਰ ਕੀਤਾ ਦੇਖਿਆ ਕਿਸੇ ਦੀ ਕਣਕ ਖੜੀ ਹੈ ਆਲੇ ਦੁਆਲੇ ਸਭ ਨੇ ਕੱਟ ਲਈ ਇੱਕ ਮਜਬੂਰ ਹੋਏਗਾ ਸ਼ਾਮ ਦਾ ਟਾਈਮ ਆਪਣੇ ਸਾਥੀਆਂ ਨੂੰ ਕਿਉਂ ਭਾਈ ਥੱਕੇ ਤਾਂ ਨਹੀਂ ਕਹਿੰਦੇ ਨਹੀਂ ਕਹਿੰਦੇ ਦਾਤਰੀਆਂ ਲਿਆਓ ਤੁਸੀਂ 29 ਹੋ ਇੱਕ ਮੇਰੀ ਵੀ ਲੈ ਆਇਓ। ਉਸ ਵੇਲੇ ਉਹਨਾਂ ਨੂੰ ਭਾਈ ਸਾਹਿਬ ਜਾਂ ਭਾਅ ਜੀ ਕਹਿੰਦੇ ਸੀ ਚੱਲ ਪਏ ਖੇਤ ਕੱਟਿਆ ਜਾ ਕੇ ਰਾਤੋਂ ਰਾਤ ਭਰੇ ਬੰਨੇ ਗਰਾ ਲਾ ਗਰੇ ਲਾ ਦਿੱਤੇ ਨੇੜੇ ਨਹਿਰ ਸੀ ਉੱਥੇ ਇਸ਼ਨਾਨ ਕਰਕੇ ਅਤੇ ਉੱਥੇ ਫਿਰ ਆਸਾ ਦੀ ਵਾਰ ਸ਼ੁਰੂ ਕਰ ਦਿੱਤੀ। ਜਦ ਸੁਣਿਆ ਇਹ ਕੌਣ ਨੇ ਪਤਾ ਲੱਗਾ ਇਹ ਉਹ ਨੇ ਜਿਨ੍ਹਾਂ ਨੇ ਰਾਤ ਕਣਕ ਵੱਢੀ ਹੈ। ਵਾਹ ਰੱਬ ਦੇ ਪਿਆਰੇ ਹੋ ਇਕੱਠੇ ਹੋ ਗਏ ਦੇਗਾਂ ਆ ਗਈਆਂ ਉਹਨਾਂ ਲੋਕਾਂ 'ਤੇ ਕਿੰਨਾ ਅਸਰ ਪਿਆ। ਮਹਾਂਪੁਰਸ਼ਾਂ ਦਾ ਇੱਕ ਬਚਨ ਹੈ ਜੀਵਨ ਹੀ ਪ੍ਰਚਾਰ ਹੈ ਸਟੇਜ 'ਤੇ ਬੋਲਿਆ ਪ੍ਰਚਾਰ ਨਹੀਂ ਜੇ ਜੀਵਨ ਨਹੀਂ ਤਾਂ। ਰੱਬ ਦੇ ਪਿਆਰੇ ਕਥਨੀ ਦੇ ਨਾਲ ਕਰਨੀ ਦੇ ਪੂਰੇ ਹੁੰਦੇ ਆ ਮੇਰੀ ਕਥਨੀ ਨਹੀਂ ਕਰਨੀ ਵੀ ਨਾਲ ਜੀਵਨ ਹੀ ਪ੍ਰਚਾਰ ਹੈ। ਉਹਨਾਂ ਲੋਕਾਂ 'ਤੇ ਇੰਨਾ ਅਸਰ ਪਿਆ ਉੱਥੇ ਨਸਵਾਰਾਂ ਚੱਲਦੀਆਂ ਸੀ ਹੁੱਕੇ ਚੱਲਦੇ ਸੀ ਸ਼ਰਾਬਾਂ ਪੀਂਦੇ ਸੀ ਜੀਵਨ ਬਦਲ ਗਿਆ। ਆਪ ਜੀਆਂ ਨੇ ਸਮਾਂ ਆਇਆ ਆਰਮੀ ਦੇ ਵਿੱਚ ਵੀ ਸਰਵਿਸ ਕੀਤੀ ਔਰ ਇੱਕ ਮਿਸਾਲ ਕਾਇਮ ਕੀਤੀ। ਸਮਾਂ ਆਇਆ ਸੈਕਟਰੀਏਟ ਸਰਵਿਸ ਕੀਤੀ ਉਸ ਵੇਲੇ ਵੀ ਸਿੱਖੀ ਦਾ ਪ੍ਰਚਾਰ ਨਾਲ ਕੀਤਾ। ਸਮਾਂ ਆਇਆ 1966 ਵਿੱਚ ਮਹਾਂਪੁਰਸ਼ਾਂ ਦੇ ਰਾੜਾ ਸਾਹਿਬ ਦੇ ਬਚਨਾਂ ਅਨੁਸਾਰ ਆਪ ਜੀ ਉੱਥੇ ਯੂਪੀ ਗਏ ਅਤੇ ਰਾੜਾ ਸਾਹਿਬ ਮਹਾਂਪੁਰਸ਼ਾਂ ਨੇ ਕਿਹਾ ਸੀ ਤੁਹਾਡੇ ਕੋਲ ਸੰਗ ਸੰਭਾਲੀ ਨਹੀਂ ਜਾਏਗਾ। ਉੱਥੇ ਜਦੋਂ ਦੀਵਾਨ ਸ਼ੁਰੂ ਹੋਏ ਨੇ ਕੀ ਬਚਨ ਕੀਤਾ ਆਓ ਰੱਬ ਨੂੰ ਮੰਨਣ ਵਾਲੇ ਭਾਵ ਚਾਹੇ ਕੋਈ ਵਾਹਿਗੁਰੂ ਵਾਹਿਗੁਰੂ ਕਰਦਾ ਅੱਲਾ ਅੱਲਾ ਕਰਦਾ ਰਾਮ ਰਾਮ ਕਰਦਾ ਸਾਰੇ ਇਕੱਠੇ ਹੋ ਆਪਾਂ ਸਾਰੇ ਉਹਦੇ ਬੱਚੇ ਹਾਂ ਏਕ ਪਿਤਾ ਏਕ ਸਕੇ ਹਾਂ ਬਾਰਗ ਤੂੰ ਮੇਰਾ ਗੁਰਹਾਈ। ਇਹ ਹੁਣ ਗੱਲ ਸਾਰਿਆਂ 'ਚ ਨਹੀਂ
ਆਪ ਜੀ ਨੇ ਸੁਣਿਆ ਹੈਗਾ ਮਹਾਂਪੁਰਸ਼ ਇੱਕ ਬਚਨ ਸੁਣਾਇਆ ਕਰਦੇ, ਇੱਕ ਮਹਾਂਪੁਰਸ਼ ਜਾਂਦੇ ਅਤੇ ਉਹ ਜਿਹੜੇ ਰਾਮ ਨਾਮ ਜਪਣ ਵਾਸਤੇ ਕਹਿਣਾ ਆਓ ਭਾਈ ਉਹਦਾ ਨਾਮ ਜਪੀਏ ਅਤੇ ਕਹਿਣਾ ਸਾਡੇ ਨਾਲ ਜਪਿਓ, ਰਾਮ ਨਾਮ ਸ਼ੁਰੂ ਕਰ ਦੇਣਾ ਅਤੇ ਕੁਛ ਸਮੇਂ ਤੋਂ ਬਾਅਦ ਇੱਕਦਮ ਬਦਲ ਕੇ ਕਹਿਣਾ ਅੱਲਾਹੂ ਅੱਲਾਹੂ, ਉਹਨਾਂ ਨੇ ਚੁੱਪ ਕਰ ਜਾਣਾ। ਅੱਲਾਹੂ ਜਪਣ ਵਾਲਿਆਂ ਵਿੱਚ ਜਾਣਾ, ਆਓ ਭਾਈ ਅੱਲਾਹ ਦਾ ਨਾਮ ਜਪੀਏ, ਅੱਲਾਹੂ ਅੱਲਾਹੂ ਕਰਦਿਆਂ ਕਰਦਿਆਂ ਇੱਕਦਮ ਕਹਿਣਾ ਰਾਮ ਰਾਮ, ਉਹਨਾਂ ਚੁੱਪ ਕਰ ਜਾਣਾ ਜਿਵੇਂ ਕੋਈ ਹੋਰ ਬਗਾਨਾ ਹੁੰਦਾ। ਵੇਖੋ ਰਾਮ ਰਾਮ ਜਪਣ ਵਾਲੇ ਨੂੰ ਅੱਲਾਹੂ ਜਪਣਾ ਔਖਾ ਅਤੇ ਅੱਲਾਹੂ ਜਪਣ ਵਾਲੇ ਨੂੰ ਰਾਮ ਜਪਣਾ ਔਖਾ, ਪਰ ਇਹ ਗੁਰੂ ਨਾਨਕ ਦਾ ਘਰ ਹੈ ਜਿੱਥੇ ਗੁਰਸਿੱਖ ਬਾਣੀ ਪੜ੍ਹਦਾ ਜੇ ਸੁਖ ਕੋ ਚਾਹੇ ਸਦਾ ਸਨ ਰਾਮ ਕੀ ਲੇਹ। ਇਹ ਕਿਹੜਾ ਰਾਮ ਜਿਹੜਾ ਰਮਿਆ ਹੋਇਆ ਪਰਮੇਸ਼ਰ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਦਾ ਸ਼ਬਦ। ਇੱਕ ਤਾਂ ਸ਼੍ਰੀ ਰਾਮ ਚੰਦਰ ਜੀ ਅਵਤਾਰ ਹੋਏ ਨੇ, ਇਹ ਰਾਮ ਆਮ ਸ਼ਬਦ ਜਿਹੜਾ ਹੈ ਜਿਹੜਾ ਰਮਿਆ ਹੋਇਆ ਪਰਮੇਸ਼ਰ ਵਾਹਿਗੁਰੂ ਉਹ ਹੈ। ਉਸੇ ਰਸਨਾ ਨਾਲ ਸਿੱਖ ਪੜ੍ਹਦਾ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਉਪਜਿਆ ਕੌਣ ਭਲੇ ਕੋ ਮੰਦੇ। ਆਓ ਇਕੱਠੇ ਹੋਵੋ ਅਤੇ ਕੀ ਕਿਹਾ ਸੀ ਬਚਨ, ਕਹਿੰਦੇ ਆਪਾਂ ਇਕੱਠੇ ਹੋਈਏ ਅਤੇ ਆਪਣਾ ਮੁਕਾਬਲਾ ਹੈ ਕਲਯੁੱਗ ਦੇ ਦੈਂਤ ਨਾਲ, ਧਿਆਨ ਦੇਣਾ ਕਲਯੁੱਗ ਦੇ ਦੈਂਤ ਨਾਲ। ਆਹ ਬਚਨ ਕੀਤਾ ਸੀ। ਹਰ ਮਜ਼ਹਬ ਦਾ ਹਰ ਸੰਪਰਦਾ ਦਾ ਪ੍ਰੇਮੀ ਮਹਾਂਪੁਰਸ਼ਾਂ ਦੇ ਦੁਆਨਾ ਸਾਸਨ ਵਿੱਚ ਆਇਆ ਕਰਦਾ ਸੀ। ਜਿੰਨੇ ਕਰਨੀ ਕਮਾਈ ਵਾਲੇ ਮਹਾਂਪੁਰ ਗੁਰੂ ਘਰ ਦੇ ਨੇ, ਟਕਸਾਲ ਹੈ ਕਾਰਸੇ ਵਾਲੇ ਮਹਾਂਪੁਰਸ਼ ਹਨ, ਹੋਰ ਸੰਪਰਦਾ ਹਨ, ਕਮਾਈ ਵਾਲੇ ਮਹਾਂਪੁਰਸ਼ਾਂ ਦੇ ਬਚਨ ਸਾਰੇ ਹੀ ਸੁਣਦੇ ਨੇ ਅਤੇ ਸਾਰਿਆਂ 'ਤੇ ਅਸਰ ਪੈਂਦਾ ਪਿਆ ਰਿਹਾ, ਚਾਹੇ ਉਹ ਕਿਸੇ ਧਰਮ ਦਾ ਕਿਸੇ ਮਜ਼ਹਬ ਦਾ, ਸਭ ਝੋਲੀਆਂ ਭਰ ਕੇ ਲੈ ਜਾਂਦੇ। ਉੱਥੇ 12 ਸਾਲ ਲਾਏ, ਆਪ ਟਰੈਕਟਰ ਵੀ ਚਲਾਉਂਦੇ, ਹਿੰਦੁਸਤਾਨ ਟਰੈਕਟਰ ਹੁੰਦਾ ਸੀ, ਕਈ ਵਾਰ ਟਰੈਕਟਰ ਟਾਲੀ ਲੈ ਕੇ ਆਉਂਦੇ, ਬਾਅਦ 'ਚ ਫਿਰ ਜਾਊਂਗਾ, ਫਿਰ ਜੀਪ, ਫਿਰ ਕਾਰ ਆਈ, ਕਈ ਕਈ ਕਿਲੋਮੀਟਰ ਪੈਦਲ ਚੱਲ ਕੇ ਮਹਾਂਪੁਰਸ਼ ਜਾਂਦੇ ਨੇ, ਸਤਿਕਾਰਯੋਗ ਬੀਜੀ ਵੀ ਨਾਲ ਹੁੰਦੇ ਸੀ। ਔਰ ਜਿੱਥੇ ਵੀ ਗਏ ਨੇ ਉੱਥੇ ਜਾ ਕੇ ਆਪ ਜੀਆਂ ਨੇ ਆ ਆਵਾਜ਼ ਦਿੱਤੀ ਹੈ ਕਿ ਪਿਆਰਿਓ ਸਮਾਂ ਆ ਗਿਆ ਜੇ ਗੁਰਸੇਵਾ ਅਤੇ ਭਗਤ ਕਮਾਈ ਤਾਵੇ ਮਾਸ ਦੇਹੀ ਪਾਈ। ਤੁਹਾਨੂੰ ਮਨੁੱਖ ਜਨਮ ਮਿਲਿਆ ਅਤੇ ਸਮਝੋ ਕਾਹਦੇ ਵਾਸਤੇ ਮਿਲਿਆ, ਆ ਸੰਸਾਰ 'ਤੇ ਜਾ ਕੇ ਗੁਰੂ ਨਾਨਕ ਸਾਹਿਬ ਦੀ ਆਵਾਜ਼ ਘਰ ਘਰ ਪਹੁੰਚਾਈ ਹੈ। ਉਹ ਕੱਲੂ ਆਇਓ ਰੇ ਇੱਕ ਨਾਮ ਬੀਜ ਲੋ, ਕੱਲੂ ਆਇਓ ਰੇ ਇੱਕ ਨਾਮ ਬੀਜ ਲੋ, ਕੱਲੂ ਆਇਓ ਰੇ ਇੱਕ ਨਾਮ ਬੀਜ ਲੋ, ਕੱਲੂ ਆਇਓ ਰੇ ਇੱਕ ਨਾਮ ਬੀਜ ਲੋ। ਬੀਜ ਲੋ, ਬੀਜ ਲੋ, ਬੀਜ ਲੋ।
ਮਤ ਭਰਮ ਭੁੱਲੋ ਬੋਲੋ। ਇਹ ਨਾਮ ਦਾ ਸੇਵਾ ਸਿਮਰ ਦਾ ਸਮਾਂ ਹੈ। ਸਭ ਤੋਂ ਪਹਿਲਾਂ ਸਮਰੱਥ ਗੁਰੂ ਵਾਲੇ ਬਣਨਾ, ਗੁਰੂ ਦੇ ਲੜ ਲੱਗਣਾ, ਕਿਉਂਕਿ ਜਿੰਨਾ ਚਿਰ ਨਗੁਰਾ ਹੈ ਸਤਿਗੁਰ ਬਾਜੋ ਗੁਰ ਨਹੀਂ ਕੋਈ, ਨਗੁਰੇ ਕਾ ਹੈ ਨਾਉ ਬੁਰਾ। ਗੁਰਮੰਤਰ ਹੀਣਸ ਜੋ ਪ੍ਰਾਣੀ ਤਰਗੰਤ ਜਨਮ ਪ੍ਰਸ਼ਨ ਹੈ, ਕੁਕਰੈ ਸੁਕਰੈ ਗਰਦ ਪੈ ਸਰਪ ਤੁਰਖ ਲੈ, ਕਾਕਾ ਸਰਪ ਨੇ ਤੁਲਖ ਲੈ। ਅਤੇ ਆਮ ਸਰਲ ਧਾਰਨਾ ਵੀ ਪੜ੍ਹਿਆ ਕਰਦੇ, ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਹੀਂ ਉਤਾਰਿਆ। ਸਾਨੂੰ ਸਮਝ ਆ, ਕਈ ਵਾਰ ਅਸੀਂ ਸੁਣਨਾ ਨਹੀਂ ਚਾਹੁੰਦੇ, ਪਰ ਜਦ ਇਹਨਾਂ ਜੂਨਾਂ 'ਚ ਪਵਾਂਗੇ ਜੇ ਨਗੁਰੇ ਨੇ, ਫਿਰ ਹਾਲ ਕੀ ਹੋਏਗਾ ਪਿਆਰੇ। ਫਿਰ ਇਸ ਕਰਕੇ ਸਰਲ ਬਚਨ ਵੀ, ਗਹਿਰੇ ਬਚਨ ਵੀ, ਗਹਿਰੇ ਤੋਂ ਗਹਿਰੇ ਵੀ। ਵੱਡੇ ਵੱਡੇ ਵਿਦਵਾਨ ਜਿਹੜੇ ਸੀ ਨਾ, ਸਿਰ ਝੁਕਾਉਂਦੇ ਸੀ, ਹੈਰਾਨ ਹੁੰਦੇ ਸੀ। ਡਾਕਟਰ ਸਵਾਮੀ ਰਾਮ ਜੀ ਸੰਨ 93 'ਚ ਆਏ ਸਨ ਪਹਿਲੀ ਵਾਰ, ਐਸਾ ਅਸਰ ਹੋਇਆ, ਕੋਈ ਦੁਨੀਆਂ ਦਾ ਸੰਤ ਨਹੀਂ ਸੀ ਉਹਨਾਂ ਨੇ ਛੱਡਿਆ, ਪਰ ਉਹਨਾਂ ਨੇ ਕਿਹਾ ਹਮੇ ਏਕ ਸੰਤ ਮਿਲੇ ਹਨ। ਜੇ ਤੋ ਗਿਆਨ ਕੇ ਪਿਆਰ ਕੇ ਸਾਗਰ ਹੈ ਦੇਖੋ, ਅਤੇ ਉਹਨਾਂ ਦਾ ਅਸਰ ਇੰਨਾ ਹੋਇਆ। ਜਿਵੇਂ ਬਾਬਾ ਹਰਪਾਲ ਸਿੰਘ ਦੱਸ ਰਹੇ ਸੀ ਕਿ ਡਾਕਟਰ ਸਵਾਮੀ ਰਾਮ ਜੀ ਵੀ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ ਸਨ, ਪਰ ਸਮਾਂ ਆਇਆ ਜਲਦੀ ਚੜ੍ਹਾਈ ਕਰ ਗਏ। ਸੰਤ ਬਾਬਾ ਕਲਿਆਣ ਦਾਸ ਜੀ ਤੋਂ ਕਲਿਆਣ ਸਿੰਘ ਬਣ ਗਏ, ਅੰਮ੍ਰਿਤ ਛਕ ਕੇ ਪਿਆਰੇ। ਮਹਾਂਪੁਰਸ਼ਾਂ ਦਾ ਐਸਾ ਅਸਰ, ਦਾਸ ਉਹਨਾਂ ਨੇ ਆਪ ਦੱਸਿਆ, ਕਹਿੰਦੇ ਵੀ ਮੈਂ ਇੱਕ ਜਗ੍ਹਾ ਗਿਆ, ਸੰਤ ਕਲਿਆਣ ਸਿੰਘ ਜੀ ਕਹਿੰਦੇ, ਕਹਿੰਦੇ ਮੈਂ ਪਹਿਲੀ ਵਾਰ ਮਹਾਂਪੁਰਸ਼ਾਂ ਦੇ ਬਚਨ, ਕਹਿੰਦੇ ਲੁਧਿਆਣੇ ਸੰਤ ਸਮਾਜ ਵੱਲੋਂ 70 ਘੰਟੇ ਲਗਾਤਾਰ ਕਥਾ ਕੀਰਤਨ ਹੋਇਆ ਸੀ ਭਾਈ ਰਤੀਸ਼ ਸਿੰਘ ਕਲੋਨੀ, ਅਤੇ ਉੱਥੇ ਕਹਿੰਦੇ ਬਚਨ ਸੁਣੇ, ਵੀ ਇਹ ਤਾਂ ਕਮਾਈ ਵਾਲੇ ਮਹਾਂਪੁਰਸ਼ ਨੇ। ਮਿਲੀਏ ਕੋਠੀ ਨੰਬਰ ਲਿਆ, ਪਰ ਇੱਕ ਖਿਆਲ ਆਇਆ ਵੀ ਇਸ ਤੋਂ ਪਹਿਲਾਂ ਮੈਂ ਕਿਤੇ ਗਿਆ ਸਾਂ ਕਿਸੇ ਹੋਰ ਮਹਾਤਮਾ ਦੇ, ਉੱਥੇ ਕੁਛ ਨੇੜੇ ਤੇੜੇ ਭੀੜ ਲੱਗੀ ਸੀ, ਕੁਰਸੀ 'ਤੇ ਬੈਠੇ ਸੀ, ਸਾਰੇ ਕਹਿਣ ਬਹਿ ਜਾਓ ਬਹਿ ਜਾਓ, ਉਹ ਇਕੱਲੀ ਇੱਕੋ ਕੁਰਸੀ ਸੀ ਉੱਥੇ, ਉਹ ਬਾਬਾ ਜੀ ਆਪ ਬੈਠੇ ਸੀ, ਉਹ ਬਾਬਾ ਜੀ ਮੈਨੂੰ ਵੀ ਕਹਿਣ ਬਹਿ ਜਾਓ ਬਹਿ ਜਾਓ। ਕਹਿੰਦੇ ਮੈਂ ਖੱਬੇ ਸੱਜੇ ਦੇਖਾਂ ਵੀ ਮੈਂ ਥੱਲੇ ਕਿਉਂ ਬਾਵਾਂ, ਮੈਂ ਕਿਹੜਾ ਘੱਟ ਆ। ਚੇਲੇ ਤਾਂ ਕਹਿਣ ਬਹਿ ਜਾਓ ਬਹਿ ਜਾਓ, ਫਿਰ ਫੋਟੋ ਲਾ ਲਾ ਘੱਲਣੀਆਂ ਵੀ ਸਾਡੇ ਬਾਬਾ ਜੀ ਦੇ ਚਰਨਾਂ 'ਚ ਇਹ ਬੈਠੇ ਆ ਵੇਖੋ, ਅਤੇ ਕਹਿੰਦੇ ਮੈਂ ਨਹੀਂ ਬੈਠਾ। ਜਦ ਵਾਰ ਵਾਰ ਕਿਹਾ ਤਾਂ ਕਹਿੰਦੇ ਨੇੜੇ ਇੱਕ ਦਰਖਤ ਡਿੱਗਾ ਸੀ, ਨਾਲ ਹੀ ਡਾਂਹ ਉੱਚਾ ਸੀ 4 ਫੁੱਟ, ਮੈਂ ਛਾਲ ਮਾਰ ਕੇ ਉਹ 'ਤੇ ਬਹਿ ਗਿਆ। ਉਹ ਵੇਖਣ ਲੱਗ ਪਏ ਸਾਰੇ ਵੀ ਇਹ ਕੀ ਬਣਿਆ, ਕਹਿਣ ਲੱਗੇ ਮੈਂ ਕਿਹਾ ਬਾਬਾ ਉਮਰ 'ਚ ਮੈਂ ਤੇਰੇ ਨਾਲੋਂ ਵੱਡਾ, ਐਂ ਬਚਨ ਕਰਿਆ ਕਰਦੇ ਸੀ। ਕਹਿੰਦੇ ਉਮਰ 'ਚ ਮੈਂ ਤੇਰੇ ਨਾਲੋਂ ਵੱਡਾ, ਵਿਦਵਾਨ ਮੈਂ ਤੇਰੇ ਨਾਲੋਂ ਵੱਡਾ, ਫਿਰ ਮੈਂ ਵੱਡਾ ਵੈਦ। ਬੜੇ ਬੜੇ ਵੈਦ ਉਹਨਾਂ ਨੂੰ ਮੰਨਦੇ ਸੀ, ਉਹ ਨਵੇਂ ਨਹੀਂ ਸੀ ਦੇਖਦੇ, ਚਿਹਰੇ ਨਾਲ ਹੀ ਦੇਖ ਕੇ ਬਿਮਾਰੀ ਪਛਾਣ ਕੇ ਦਵਾਈ ਦਿੰਦੇ ਸੀ। ਉਮਰ 'ਚ ਵੱਡਾ, ਵਿਦਵਾਨ ਵੱਡਾ, ਵੈਦ ਵੱਡਾ, ਰਹੀ ਗੱਲ ਨਾਮ ਦੀ, ਉਹ ਨਾ ਤੇਰੇ ਕੋਲ ਅਤੇ ਨਾ ਮੇਰੇ ਕੋਲ। ਦੇਖੋ ਕਹਿੰਦੇ ਜੇ ਤੇਰੇ ਅੰਦਰ ਨਾਮ ਹੁੰਦਾ ਨਾ ਤਾਂ ਮੈਨੂੰ ਸਤਿਕਾਰ ਨਾਲ ਬਿਠਾਉਂਦਾ, ਅਤੇ ਮੇਰੇ ਅੰਦਰ ਹੁੰਦਾ ਤਾਂ ਮੈਂ ਚੁੱਪ ਕਰਕੇ ਨੀਵਾਂ ਬਹਿ ਜਾਂਦਾ ਵੀ ਚਲੋ ਸੰਤਾਂ ਦੇ ਥੱਲੇ ਬਹਿ ਜਾਂਦੇ ਚਲ। ਕਹਿੰਦੇ ਨਾ ਤੇਰੇ ਕੋਲ ਨਾਮ ਅਤੇ ਨਾ ਮੇਰੇ ਕੋਲ। ਕਹਿੰਦੇ ਜਦ ਮੈਂ ਮਹਾਂਪੁਰਸ਼ਾਂ ਦੇ ਪਹਿਲੀ ਵਾਰ ਦਰਸ਼ਨ ਕਰਨ ਗਿਆ ਤਾਂ ਖਿਆਲ ਆਇਆ ਵੀ ਫਿਰ ਵੀ ਮੈਂ ਦਾਸੀ ਸਾਧੂ ਨਿਰਮਲੇ ਸੰਤਾਂ ਨਾਲ ਰਿਹਾ, ਧੂਣੀਆਂ ਤਾਈਆਂ ਨੇ ਸੰਤ ਬਾਬਾ ਜਵਾਲਾ ਸਿੰਘ ਨਾਲ ਉਹਨਾਂ ਦੀ ਸੰਗਤ ਕੀਤੀ ਹੈ, ਅਤੇ ਪਤਾ ਨਹੀਂ ਇੱਥੇ ਵੀ ਸਤਿਕਾਰ ਹੋਣਾ ਕਿ ਨਹੀਂ ਹੋਣਾ। ਅਤੇ ਜਦ ਗਏ ਤਾਂ ਮਹਾਂਪੁਰਸ਼ਾਂ ਨੇ ਬਰਾਬਰ ਬਿਠਾਇਆ, ਬੀਜੀ ਨੇ ਜਲ ਪਾਣੀ ਪ੍ਰਸ਼ਾਦ ਪਾਣੀ ਦੀ ਸੇਵਾ ਕੀਤੀ। ਮੈਂ ਹੈਰਾਨ ਹਾਂ, ਜਿਸੇ ਤੁਰਨ ਲੱਗੇ ਤਾਂ ਮਹਾਂਪੁਰਸ਼ ਸਰੂਪਾ ਲੈ ਕੇ ਖੜੇ ਹੋ ਗਏ, ਸਰੂਪਾ ਲੈ ਕੇ।
ਕਹਿੰਦੇ ਮੈਂ ਹੱਥ ਜੋੜੇ ਵੀ ਤੁਸੀਂ ਸਰੋਪਾ ਅਸੀਂ ਨਹੀਂ ਮੈਂ ਨਹੀਂ ਲੈਣਾ ਅਤੇ ਕਹਿੰਦੇ ਮਹਾਂਪੁਰਸ਼ਾਂ ਨੇ ਪਤਾ ਅੱਗੋਂ ਕੀ ਕਿਹਾ ਦੇਖੋ ਨਿਮਰਤਾ ਅਸੀਂ ਗ੍ਰਿਸਤੀ ਹਾਂ ਤੁਸੀਂ ਗ੍ਰਿਸਤੀਆਂ ਦੇ ਘਰ ਆਏ ਹੋ ਸਾਡਾ ਫਰਜ਼ ਬਣਦਾ ਸੰਤਾਂ ਦਾ ਸਤਿਕਾਰ ਕਰਨਾ ਦੇਖੋ ਇਹ ਸੰਤ ਬਾਬਾ ਕਲਿਆਣ ਸਿੰਘ ਨੇ ਮੈਨੂੰ ਆਪ ਦੱਸੀ ਜਦ ਮਹਾਂਪੁਰਸ਼ਾਂ ਨੇ ਇਹ ਕਿਹਾ ਵੀ ਸਾਡਾ ਫਰਜ਼ ਬਣਦਾ ਅਸੀਂ ਗ੍ਰਿਸਤੀ ਹਾਂ ਅਤੇ ਸੰਤਾਂ ਦਾ ਸਤਿਕਾਰ ਕਰਨਾ ਅਤੇ ਕਹਿੰਦੇ ਮੇਰੇ ਅੱਖਾਂ 'ਚੋਂ ਹੰਝੂ ਆ ਗਏ ਅਤੇ ਅਗਲੀ ਗੱਲ ਪਤਾ ਕੀ ਕਹੀ ਕਹਿੰਦੇ ਫਿਰ ਮੈਂ ਵੀ ਵਿਦਵਾਨ ਅਤੇ ਮੈਂ ਵੀ ਸਤਸੰਗੀ ਫਿਰ ਮੈਂ ਕਹਿੰਦੇ ਪਤਾ ਕੀ ਕਿਹਾ ਮੈਂ ਕਿਹਾ ਜੀ ਜੇ ਤੁਸੀਂ ਗ੍ਰਿਸਤੀ ਹੋ ਨਾ ਅਤੇ ਸੁਖਦੇਵ 'ਤੇ ਵੀ ਕਿਰਪਾ ਗ੍ਰਿਸਤੀਆਂ ਨੇ ਕੀਤੀ ਸੀ ਭਗਤ ਜਨਕ ਨੇ ਤੁਸੀਂ ਛੋਟੇ ਨਹੀਂ ਤੁਸੀਂ ਮੇਰੇ ਨਾਲੋਂ ਵੱਡੇ ਹੋ ਦੇਖੋ ਇਸ ਇੱਕ ਜੀਵਨ ਸਤ ਸ੍ਰੀ ਮਹਾਂਪੁਰਸ਼ਾਂ ਦਾ ਕਿਵੇਂ ਸਤਿਕਾਰ ਕਰਨਾ ਉਹਨਾਂ ਨੇ ਸੋ ਇਸ ਕਰਕੇ ਹੁਣ ਮਹਾਂਪੁਰਸ਼ ਸਭ ਦਾ ਸਤਿਕਾਰ ਕਰਦੇ ਅਤੇ ਜਿੱਥੇ ਵੀ ਜਾਂਦੇ ਗਹਿਰੇ ਤੋਂ ਗਹਿਰੇ ਬਚਨ 'ਤੇ ਜੀਵਨ ਦਾ ਅਸਰ ਪੈਂਦਾ ਸੰਤ ਕਲਿਆਣ ਦਾਸ ਜੀ ਕਲਿਆਣ ਸਿੰਘ ਬਣ ਸੰਤ ਕਲਿਆਣ ਸਿੰਘ ਬਣ ਗਏ ਸਾਧ ਸਾਧ ਆਪ ਨੇ ਪ੍ਰਚਾਰ ਕੀਤਾ ਸਭ ਤੋਂ ਪਹਿਲਾਂ ਗੁਰੂ ਵਾਲੇ ਬਣਨਾ ਅਮਰ ਸੰਚਾਰ ਬਚਪਨ ਤੋਂ ਜਿੱਥੇ ਆਪ ਅਮਰ ਛਕਿਆ ਉੱਥੇ ਨੇਕ ਸੰਗਤਾਂ ਨੂੰ ਸਾਰਾ ਜੀਵਨ ਖੰਡੇ ਬਣਦਾ ਅਮਰ ਛਕਾ ਕੇ ਸ਼ਬਦ ਗੁਰੂ ਨਾਲ ਜੋੜਿਆ ਉਹਨਾਂ ਨੇ ਪਿਆਰਿਆ ਇਸੇ ਕਰਕੇ 2 ਨਵੰਬਰ ਨੂੰ ਗੁਰੂ ਗ੍ਰੰਥ ਸਾਹਿਬ ਦਾ ਗੁਰਗੱਦੀ ਦਿਵਸ ਮਨਾਇਆ ਜਾਂਦਾ ਪਹਿਲਾਂ ਹੈ ਗੁਰੂ ਵਾਲੇ ਬਣਨਾ ਹੁਣ ਅਸੀਂ ਕਹਿੰਦੇ ਹਾਂ ਕਿ ਨਾਮ ਦੀ ਪ੍ਰਾਪਤੀ ਹੋ ਗਈ ਇੱਥੋਂ ਸ਼ੁਰੂ ਹੁੰਦਾ ਜਿਸ ਵੇਲੇ ਸਾਨੂੰ ਗੁਰਮੰਤਰ ਦੀ ਦਾਤ ਮਿਲਦੀ ਹੈ ਆਪਾਂ ਸ਼ੁਰੂਆਤ ਕਹਿੰਦੇ ਹਾਂ ਕਿ ਨਾਮ ਦੀ ਪ੍ਰਾਪਤੀ ਇਹ ਹੈ ਸ਼ੁਰੂਆਤ ਇੱਥੋਂ ਇੱਕ ਜੀਵਨ ਨਵਾਂ ਸ਼ੁਰੂ ਹੁੰਦਾ ਫਿਰ ਨਾਮ ਦੀ ਪ੍ਰਾਪਤੀ ਕੀ ਹੈ ਨਾਮ ਜਪਦਿਆਂ ਬੈਖਰੀ ਬਾਣੀ ਮਧਮਾ ਬਾਣੀ ਪ੍ਰਸੰਤੀ ਬਾਣੀ ਪਰਾ ਬਾਣੀ ਗੁਰਮੁਖ ਰੋਮ ਰੋਮ ਹਰ ਧਿਆਵੈ ਇਸ ਤੋਂ ਅੱਗੇ ਹੈ ਸਾਰੀ ਕੁਦਰਤ ਵਿੱਚੋਂ ਨਾਮ ਦੀ ਧੁਨ ਸੁਣਨੀ ਉਹਨੂੰ ਕਹਿੰਦੇ ਨਾਮ ਦੀ ਪ੍ਰਾਪਤੀ ਜਿੱਥੇ ਜਾ ਕੇ 2 ਤੋਂ 1 ਹੋ ਜਾਂਦੇ ਆ ਹਰ ਹੱਟ ਪੀ ਤੂੰ ਤੂੰ ਕਰੈ ਬੋਲੈ ਭਲੀ ਬਾਣ ਕਹਿੰਦੇ ਇਹ ਹਰ ਹੱਟ ਖੂਹ ਕੂੰ ਕੂੰ ਨਹੀਂ ਇਹ ਤੂੰ ਹੀ ਤੂੰ ਕਰਦਾ ਗੁਰੂ ਗ੍ਰੰਥ ਸਾਹਿਬ ਅੰਦਰ ਬਚਨ ਆਉਂਦੇ ਨੇ ਅਤੇ ਮਹਾਂਪੁਰਸ਼ ਪਿਆਰੇ ਆਪਾਂ ਨੂੰ ਸਰਵਣ ਕਰਾਇਆ ਕਰਦੇ ਤਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ ਸਭ ਹਰ ਹਰ ਨਾਮ ਧਿਆਵੈ ਰਾਮ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ ਸਭ ਵਿੱਚੋਂ ਆਵਾਜ਼ ਉਹਦੀ ਆ ਰਹੀ ਹੈ ਚਾਹੇ ਹਵਾ ਚੱਲ ਰਹੀ ਹੈ ਚਾਹੇ ਪਸ਼ੂ ਪੰਛੀ ਬੋਲ ਰਹੇ ਨੇ ਸਾਰੀ ਕੁਦਰਤ ਦੇ ਵਿੱਚੋਂ ਨਾਮ ਦੀ ਧੁਨ ਸੁਣਨੀ ਉਹਨੂੰ ਕਹਿੰਦੇ ਨੇ ਨਾਮ ਦੀ ਪ੍ਰਾਪਤੀ ਉਹ ਨਾਮ ਹਰੀ ਦਾ ਜਪਦੇ ਸਾਰੇ ਬਣਾ ਦੇ ਨਾਮ ਹਰੀ ਦਾ ਜਪਦੇ ਸਾਰੇ ਬਣਾ ਹਰੀ ਦਾ ਜਪਦੇ ਸਾਰੇ ਬਣਾ
ਹੈ ਨਾਮ ਦੀ ਪ੍ਰਾਪਤੀ। ਗੁਰਮੰਤਰ ਤੋਂ ਸ਼ੁਰੂ ਹੋਇਆ ਵੀ ਨਾਮ ਮਿਲ ਗਿਆ ਅਤੇ ਫਿਰ ਨਾਮ ਜਪਦਿਆਂ ਜਪਦਿਆਂ ਉਹ ਅਵਸਥਾ ਪ੍ਰਾਪਤ ਹੋ ਜਾਣੀ ਸਾਰੀ ਕੁਦਰਤ ਵਿੱਚੋਂ ਨਾਮ ਦੀ ਧੁਨ ਸੁਣਨੀ ਹਰ ਥਰ। ਇਹਨੂੰ ਕਹਿੰਦੇ ਨਾਮ ਦੀ ਪ੍ਰਾਪਤ। ਉਹਦੇ ਵਾਸਤੇ ਸਭ ਤੋਂ ਪਹਿਲਾਂ ਗੁਰੂ ਵਾਲੇ ਬਣੇ, ਜਿਨ੍ਹਾਂ ਨੇ ਖੰਡੇ ਬਲ ਦਾ ਅਮਰ ਛਕਿਆ ਵਡਭਾਗੇ ਨੇ, ਜਿਨ੍ਹਾਂ ਨੇ ਪਾਈ ਨਹੀਂ ਛਕਿਆ ਨਾ ਸੰਸਾਰ ਤੋਂ ਨਗੁਰੇ ਨਾ ਜਾਈਏ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਣਾ ਤਾਂ ਸਤਿਗੁਰ ਬਾਜੋ ਗੁਰ ਨੇ ਕੋਈ ਨਗੁਰੇ ਕਾ ਹੈ ਨਾਉ ਬੁਰਾ। ਅਸੀਂ ਸੰਸਾਰ 'ਚ ਕਿਤੇ ਜਾਣਾ, ਬਾਹਰਲੇ ਦੇਸ਼ ਜਾਣਾ, ਕਿਸੇ ਹੋਰ ਸਟੇਟ 'ਚ ਜਾਣਾ, ਉੱਥੇ ਕੌਣ ਹੈ, ਕਿੱਥੇ ਰਹਿਣਾ, ਕਿਸ ਨੂੰ ਮਿਲਣਾ, ਅਤੇ ਕਦੀ ਸੋਚਿਆ ਜਦੋਂ ਦੁਨੀਆਂ ਤੋਂ ਹੀ ਚਲੇ ਜਾਣਾ ਇੱਥੇ ਸਭ ਸਾਖ ਸੰਬੰਧੀ ਪਰਿਵਾਰ ਨਾਲ ਨਹੀਂ। ਆਹ ਜਿਹੜਾ ਸਰੀਰ ਮਿਲਿਆ ਸਾਨੂੰ ਆਉਣ ਲੱਗਿਆ, ਇਹ ਸਰੀਰ ਵੀ ਨਾਲ ਨਹੀਂ ਜਾਣਾ, ਉੱਥੇ ਫਿਰ ਕੌਣ ਹੈ? ਕਦੇ ਵਿਚਾਰ ਕੀਤੀ? ਉਹ ਸਮਾਂ ਤਾਂ ਇੱਕ ਦਿਨ ਆਉਣਾ ਹੀ ਆਉਣਾ ਨਾ, ਕੋਈ ਮੰਨੇ ਜਾਂ ਨਾ ਮੰਨੇ। ਅਤੇ ਜੇ ਅਸੀਂ ਗੁਰੂ ਵਾਲੇ ਬਣੇ ਹੋਵਾਂਗੇ, ਜੈਸਾ ਸਤਿਗੁਰ ਸੁਣੀ ਦਾ ਤੈਸੋ ਹੀ ਮੈਂ ਡੀਠ ਵਿਛਣੇ ਮੇਲੇ ਪ੍ਰਭ ਹਰ ਦਰਗਹਿ ਕਾ ਬਸੀਸ। ਅਸੀਂ ਜਦ ਗੁਰੂ ਵਾਲੇ ਬਣ ਜਾਵਾਂਗੇ, ਸਾਡੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਟਲ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡੀ ਮਾਤਾ ਮਾਤਾ ਸਾਹਿਬ ਕੌਰ, ਕਿੰਨਾ ਮਾਣ ਬਖਸ਼ਿਆ ਸਾਧ ਸੰਗਤ ਸਾਡੇ ਵਰਗਿਆਂ ਨੂੰ, ਆਪਣੇ ਧੀਆਂ ਪੁੱਤਰ ਬਣਾ ਲਿਆ ਮੇਰੇ ਸਤਿਗੁਰੂ ਨੇ। ਕੀ ਸਾਡਾ ਦਿਲ ਨਹੀਂ ਕਰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਮਾਤਾ ਸਾਹਿਬ ਕੌਰ ਦੀ ਗੋਦ ਵਿੱਚ ਬੈਠੀਏ, ਜਿਨ੍ਹਾਂ ਨੇ ਆਪਣੇ ਪੁੱਤਰ ਵਾਰ ਕੇ ਸਾਨੂੰ ਆਪਣੇ ਪੁੱਤਰ ਬਣਾਇਆ, ਜਿਨ੍ਹਾਂ ਨੇ ਦਮਦਮਾ ਸਾਹਿਬ ਇਹ ਕਿਹਾ ਸੀ ਇਨ ਪੁੱਤਰ ਕੇ ਸ਼ੀਸ ਪਾਰ ਵਾਰ ਦੀ ਇਹ ਸੁੱਤ ਚਾਰ ਮੁਹੇ ਤੋਂ ਕਿਹਾ ਹੋਇਆ ਜੀਵਤ ਗਈ ਹਜ਼ਾਰ, ਅਤੇ ਸਾਡਾ ਉਹਨਾਂ ਦੇ ਧੀ ਪੁੱਤਰ ਬਣਨ ਨੂੰ ਦਿਲ ਨਹੀਂ ਕਰਦਾ? ਕੀ ਜੂਨਾਂ ਵਿੱਚ ਪੈਣਾ ਕਿ ਜਾਂ ਗੁਰੂ ਗੋਦ ਵਿੱਚ ਬੈਠਣਾ ਪਿਆ ਰਿਹਾ? ਜਦੋਂ ਅਮਰ ਛਕਿਆ ਹੋਏਗਾ, ਗ੍ਰਹਿਤ ਵਿੱਚ ਰਵਾਂਗੇ, ਕੋਈ ਫਿਕਰ ਨਹੀਂ ਕਿੱਥੇ ਜਾਣਾ, ਉਹ ਤਾਂ ਗੁਰੂ ਸਾਹਿਬ ਦੀ, ਜਿਹੜੇ ਗੁਰੂ ਵਾਲੇ ਬਣ ਜਾਂਦੇ ਆ ਸਤਿਗੁਰ ਛੇਤੀ ਰਹਿਤਿਆਂ ਦਰਗਹਿ ਪਾਈਐ ਠਾਓ, ਗੁਰਮੁਖ ਜਨ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਸ ਕਰਕੇ ਨਗੁਰੇ ਨਾ ਜਾਈਏ, ਗੁਰੂ ਵਾਲੇ ਬਣ ਕੇ ਜਾਈਏ, ਸਾਧ ਸਿੰਘ ਜੀ ਗੁਰੂ ਵਾਲੇ ਬਣ ਕੇ। ਜਦੋਂ ਸਾਡਾ ਮਾਲਕ ਸਮਰੱਥ ਗੁਰੂ ਹੋਏਗਾ, ਫਿਰ ਸਾਰੇ ਭੈ ਖਤਮ ਹੋ ਜਾਣਗੇ, ਸਾਰੇ ਸ਼ੰਕੇ ਖਤਮ ਹੋ ਜਾਂਦੇ, ਕੋਈ ਭਰਮ ਨਹੀਂ ਰਹਿੰਦਾ, ਅਤੇ ਇੰਨੀ ਖੁਸ਼ੀ ਕਿ ਸੰਸਾਰ ਦੇ ਕਿਸੇ ਕਿਸੇ ਕੋਨੇ ਵਿੱਚ ਜਾਓ ਅਤੇ ਤੁਸੀਂ ਕਹਿ ਸਕਦੇ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡੀ ਮਾਤਾ ਮਾਤਾ ਸਾਹਿਬ ਕੌਰ, ਸਾਡੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਇਹ ਬਖਸ਼ਿਸ਼ ਗੁਰੂ ਦੀ ਹੈ। ਮਹਾਂਪੁਰਸ਼ਾਂ ਨੇ ਸਾਰਾ ਜੀਵਨ ਅਮਰ ਸੰਚਾਰ ਸਾਧ ਸੰਗਤ ਕੀਤਾ, ਸਾਰਾ ਸੰਸਾਰ ਰਹੇ ਕਿਵੇਂ ਨੇ? ਜੈਸੇ ਜਲ ਮੇਂ ਕੰਦਰਾਲ ਮੁਰਗਾਈ ਨੇ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਖਾਣ, ਰੇ ਮਨ ਐਸੋ ਕਰ ਸੰਨਿਆਸਾ, ਬਨਸੇ ਸਦਨ ਸਵੈ ਕਰ ਸਮਝੋ ਮਨ ਹੀ ਮਾਹੇ ਉਦਾਸਾ। ਐਸਾ ਜੀਵਨ ਜਿਵੇਂ ਦਾਸ ਨੇ ਸਵੇਰੇ ਬੇਨਤੀ ਕੀਤੀ ਸੀ। ਗੁਰੂ ਨਾਨਕ ਸਾਹਿਬ ਮੁਲਤਾਨ ਗਏ ਨੇ ਅਤੇ ਪੀਰਾਂ ਦਾ ਘਰ, ਬੜੇ ਪੀਰ ਸਨ ਮੁਲਤਾਨ, ਅਤੇ ਉਹਨਾਂ ਨੇ ਆਪਣੇ ਚੇਲਿਆਂ ਦੇ ਰਾਹੀਂ ਦੁੱਧ ਦਾ ਬਾਟਾ ਭਰ ਕੇ ਅਤੇ ਗੁਰੂ ਸਾਹਿਬ ਦੇ ਅੱਗੇ ਲੈ ਲਿਆ। ਇਹਦਾ ਮਤਲਬ ਕੀ ਸੀ? ਨੱਕੋ ਨੱਕ ਉਹ ਬਾਟਾ ਭਰਿਆ, ਭਾਵ ਇੱਥੇ ਪੀਰਾਂ ਦੀ ਕੋਈ ਕਮੀ ਨਹੀਂ, ਤੁਹਾਡੀ ਕੀ ਲੋੜ ਸੀ, ਇੱਥੇ ਤਾਂ ਅੱਗੇ ਪੀਰ ਬਹੁਤ ਨੇ, ਇੱਥੇ ਕੋਈ ਘਾਟਾ ਹੈ ਪੀਰਾਂ ਦਾ? ਅਤੇ ਮੇਰੇ ਸਹਿਬ ਸਮਰੱਥ ਘੱਟ ਘੱਟ ਕੇ ਅੰਤਰ ਕੀ ਜਾਣ ਦੇ ਭਰੇ ਬੁਰੇ ਕੀ ਪੀਰ ਪਿਛਾਣ, ਪੀਰਾਂ ਨੇ ਸਵਾਲ ਨਹੀਂ ਕੀਤਾ, ਬਾਟਾ ਅੱਗੇ ਕੀਤਾ, ਅਤੇ ਮੇਰੇ ਸਤਿਗੁਰ ਨੇ ਵੀ ਜਵਾਬ ਉਸ ਤਰ੍ਹਾਂ ਹੀ ਦੇ ਦਿੱਤਾ, ਚਮੇਲੀ ਦਾ ਫੁੱਲ ਉੱਤੇ ਰੱਖਿਆ। ਦੇਖੋ ਵੀ ਇਹ 'ਚ ਦੁੱਧ ਨਹੀਂ ਪੈ ਸਕਦਾ, ਚਮੇਲੀ ਦਾ ਫੁੱਲ ਉੱਤੇ ਰਹਿ ਸਕਦਾ, ਰਵਾਂਗੇ ਵੀ ਉੱਤੇ ਅਤੇ ਰਵਾਂਗੇ ਵੀ ਅੰਦਰਲੇਪ। ਇਹ ਜੀਵਨ ਮੇਰੇ ਗੁਰੂ ਮਹਾਰਾਜ ਨੇ ਆਪਣੇ ਪਿਆਰਿਆਂ ਨੂੰ ਬਖਸ਼ਿਆ। ਮਹਾਂਪੁਰਸ਼ ਸੰਸਾਰ ਦੇ ਵਿੱਚ ਵਿਚਰੇ ਨੇ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ ਨਿਰਲੇਪਤਾ। ਇੱਕ ਬਚਨ ਕੀਤਾ ਸੀ ਸਰਦਾਰ ਭਗਵਾਨ ਸਿੰਘ ਜੀ ਦੇ ਘਰ ਦੇ ਉੱਤੇ, ਉੱਥੇ ਛੱਤਾਂ ਜੁੜੀਆਂ ਸਨ, ਦੀਵਾਨ ਸੀ ਅਤੇ ਦਾਸ ਵੀ ਉਸ ਦੀਵਾਨ ਦੇ ਵਿੱਚ ਸੀ, ਕਿਉਂਕਿ ਬਚਪਨ ਤੋਂ ਮਿਲਾਪ ਹੋਇਆ। ਇੱਕ ਬਚਨ ਕੀਤਾ, ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਲਓ
ਹੁਣ ਤਾਂ ਸਿੱਖ ਪਾਸੇ ਹੋ ਜਾਣਾ। ਰਾੜਾ ਸਾਲੇ ਮਹਾਂਪੁਰਸ਼ਾਂ ਨੇ ਸੰਨ 73 ਵਿੱਚ ਜਦੋਂ ਫਾਰਮ 'ਤੇ ਗਏ ਨੇ ਨਾ, ਅਤੇ ਬਾਕੀਆਂ ਦੇ ਘਰ ਚਰਨ ਪਾਏ ਸੀ, ਆਪਣੇ ਫਾਰਮ ਦਾ ਨਾਮ ਨਹੀਂ ਸੀ ਲਿਖਿਆ ਵੀ ਸਾਡਾ ਨਹੀਂ, ਇਹ ਤਾਂ ਮਾਲਕ ਦਾ ਹੈ, ਅਤੇ ਆਪ ਮਹਾਂਪੁਰਸ਼ ਕਹਿੰਦੇ ਆਓ ਆਪਣੇ ਫਾਰਮ 'ਤੇ ਚੱਲੀਏ ਰਾੜਾ ਸਾਹਿਬ ਵਾਲੇ। ਅਤੇ ਉਹ ਪਾਖੜ ਦੇ ਦਰਖਤ ਕੋਲ ਜਦੋਂ ਖੜ੍ਹੇ ਹੋਏ ਅਤੇ ਕਣਕ ਦੀ ਫਸਲ ਸੀ, ਅਤੇ ਮਹਾਂਪੁਰਸ਼ਾਂ ਦਾ ਨਾਂ ਲੈ ਕੇ ਕਹਿਣ ਲੱਗੇ ਫਕੀਰੀ ਤੇਰੀ, ਫਕੀਰੀ ਤੇਰੀ, ਫਕੀਰੀ ਤੇਰੀ, ਮਹਾਂਪੁਰਸ਼ਾਂ ਨਾਲ ਫਕੀਰੀ ਤੇਰੀ, ਫਕੀਰੀ ਤੇਰੀ, ਫਕੀਰੀ ਤੇਰੀ, ਇਹ ਕਿਹੜੀ ਫਕੀਰੀ ਹੈ? ਇਹ ਫਕੀਰੀ ਦਾ ਰਸਤਾ ਬੜਾ ਔਖਾ ਜਿਹਾ, ਫਕੀਰਾ ਫਕੀਰੀ ਦੂਰ ਹੈ, ਜਿੰਨੀ ਕੁੱਚੀ ਖਜੂਰ ਹੈ, ਚੜ ਜਾਏ ਤੇ ਝੂਟੇ ਪ੍ਰੇਮ ਰਸ, ਡਿੱਗ ਪਏ ਤੇ ਚੱਕਣਾ ਚੂਰ ਹੈ। ਬੜੀ ਔਖੀ ਹੈ ਭਗਤਾਂ ਦੀ ਚਾਲ ਨਿਰਾਲੀ। ਕੋਈ ਰੱਬ ਦਾ ਫਕੀਰ ਇੱਕ ਕੁਟੀਆ ਵਿੱਚ ਰਹਿੰਦਾ ਛੱਪਰੀ ਵਿੱਚ, ਰਾਤ ਦਾ ਸਮਾਂ, ਬਾਰਿਸ਼ ਪੈ ਰਹੀ ਹੈ, ਠੰਡੀ ਹਵਾ ਚੱਲਦੀ ਹੈ, ਅਤੇ ਕੋਈ ਯਾਤਰੂ ਆਇਆ, ਅੱਗੇ ਮਹਿਲਾਂ ਵਰਗੀ ਕੋਠੀ ਹੈ, ਸਿਕਿਉਰਟੀ ਵਾਲੇ ਪਹਿਰੇਦਾਰ ਲੱਗੇ ਨੇ, ਕਹਿੰਦਾ ਮੈਂ ਇੱਥੇ ਰਾਤ ਕੱਟਣੀ ਹੈ। ਉਹ ਕਹਿੰਦੇ ਤੈਨੂੰ ਪਤਾ ਨਹੀਂ ਇਹ ਸ਼ੇਰ ਦੀ ਕੋਠੀ ਹੈ, ਤੇਰੀ ਹਿੰਮਤ ਕਿਵੇਂ ਪੈ ਗਈ ਇਹ ਕਹਿਣ ਦੀ ਕਿ ਮੈਂ ਰਾਤ ਕੱਟਣੀ? ਚੱਲ ਇੱਥੋਂ ਦੋ ਥੱਪੜ ਮਾਰੇ, ਅੱਗੇ ਨਿਕਲ, ਅੱਗੇ ਚਲਾ ਗਿਆ। ਅੱਗੇ ਆ ਗਈ ਫਕੀਰ ਦੀ ਛੱਪਰੀ, ਛੋਟੀ ਛੱਪਰੀ, ਜੀ ਮੈਂ ਰਾਤ ਕੱਟਣੀ, ਆ ਪਿਆ ਰਿਹਾ। ਸਿਰਫ ਇੱਕ ਬੰਦੇ ਦੇ ਲੰਮੇ ਪੈਣ ਦੀ ਜਗ੍ਹਾ ਸੀ, ਅਤੇ ਫਕੀਰ ਕਹਿੰਦਾ ਜਗ੍ਹਾ ਹੈਗੀ ਹੈ। ਕਹਿੰਦੇ ਕਿਵੇਂ? ਕਹਿੰਦੇ ਮੈਂ ਲੰਮੇ ਪੈਣਾ ਸੀ, ਹੁਣ ਆਪਾਂ ਦੋ ਹੋ ਗਏ, ਹੁਣ ਬਹਿ ਕੇ ਕੱਟ ਲਾਂਗਾ। ਲੈ ਦੇਖੋ ਦੋਵੇਂ ਬਹਿ ਗਏ। ਦੂਸਰਾ ਆਇਆ ਕਿਤੇ ਝਿੜਕਾਂ ਖਾ ਕੇ, ਠੰਡੀ ਹਵਾ ਹੈ, ਸਰਦੀ ਦਾ ਸਮਾਂ ਹੈ, ਕਿਸੇ ਨੇ ਜਗ੍ਹਾ ਨਹੀਂ ਦਿੱਤੀ, ਫਕੀਰ ਦੇ ਘਰ ਆਵਾਜ਼ ਦਿੱਤੀ ਹੈ ਰਾਤ ਕੱਟਣੀ ਹੈ, ਪਿਆਰਿਆ ਆ ਜਾ। ਲੈ ਦੇਖੋ ਕਿ ਥਾਂ, ਕਹਿੰਦੇ ਥਾਂ ਬਣ ਜਾਏਗਾ। ਪਹਿਲਾਂ ਬੈਠੇ ਸੀ ਨਾ ਦੋ ਜਣੇ, ਬਹਿਣ ਨੂੰ ਥਾਂ ਸੀ, ਕਹਿੰਦੇ ਹੁਣ ਆਪਾਂ ਖਲੋ ਜਾਂਦੇ ਹਾਂ। ਲੈ ਦੇਖੋ ਤਿੰਨੇ ਖੜ੍ਹੇ ਹੋ ਗਏ, ਚੌਥਾ ਆ ਗਿਆ, ਅਗਲਾ ਆ ਗਿਆ, ਤੀਸਰਾ। ਜਿਸ ਵੇਲੇ ਤੀਸਰਾ ਆਇਆ, ਕਿਸੇ ਨੇ ਜਗ੍ਹਾ ਨਹੀਂ ਦਿੱਤੀ, ਨਾ ਪ੍ਰਸ਼ਾਦਾ ਪੁੱਛਿਆ, ਨਾ ਕੋਈ ਜਗ੍ਹਾ ਰਾਣ ਨੂੰ ਦਿੱਤੀ ਹੈ, ਵੱਡੇ ਵੱਡੇ ਲੋਕ ਨੇ, ਹੰਕਾਰ ਦੇ ਭਰੇ ਹੋਏ, ਅਤੇ ਬਲਕਿ ਉਹ ਜਿਹੜੇ ਸਿਕਿਉਰਟੀ ਵਾਲੇ ਆ ਉਹਨਾਂ ਦੇ ਥੱਪੜ ਖਾ ਕੇ ਆ ਰਹੇ ਆ ਵੀ ਤੂੰ ਇੱਧਰ ਨੂੰ ਕਿੱਧਰ ਵੜਨਾ, ਤੈਨੂੰ ਪਤਾ ਨਹੀਂ ਇਹ ਕਿਹਦੀ ਕੋਠੀ ਹੈ। ਜਦੋਂ ਤੀਸਰੇ ਨੇ ਆ ਕੇ ਆਵਾਜ਼ ਦਿੱਤੀ ਰਾਤ ਕੱਟਣੀ ਹੈ, ਅਤੇ ਅੰਦਰੋਂ ਫਕੀਰ ਬੋਲਿਆ ਆ ਜਾ ਪਿਆਰਿਆ, ਅਤੇ ਕਹਿੰਦੇ ਹੁਣ ਤਾਂ ਖਲੋਣ ਨੂੰ ਵੀ ਥਾਂ ਨਹੀਂ, ਅਤੇ ਰੱਬ ਦਾ ਫਕੀਰ ਕਹਿੰਦਾ ਤੁਸੀਂ ਅੰਦਰ ਹੋ ਜਾਓ ਅਤੇ ਮੈਂ ਬਾਹਰ ਖਲੋ ਜਾਂਦਾ। ਬਾਹਰ ਖੜ੍ਹਾ ਹੋ ਗਿਆ, ਬਾਹਰ ਖੜ੍ਹਾ ਹੋ ਗਿਆ ਇਹ ਫਕੀਰੀ। ਗੁਰੂ ਦੇ ਸਿੱਖ ਜਿਹੜੇ ਨੇ ਨਾ ਪਿਆਰਿਓ, ਉਹ ਜੀਵਨ ਦੂਸਰਿਆਂ ਦੇ ਲੇਖੇ ਲਾਉਂਦੇ। ਆਹ ਹੁਣ ਪਿੱਛੇ ਕਰੋਨਾ ਆਇਆ ਨਾ, ਧਿਆਨ ਦੇਣਾ, ਆਪਣਿਆਂ ਤੋਂ ਵੀ ਆਪਣੇ ਦੂਰ ਹੋ ਗਏ ਸਨ, ਦੁਨੀਆ ਕੰਬ ਉੱਠੀ, ਵੱਡੇ ਵੱਡੇ ਦੇਸ਼, ਭਾਵੇਂ ਕਿੰਨੀ ਸਾਇੰਸ ਵੱਧ ਗਈ, ਆਪਾਂ ਕਰੋਨਾ ਕੇ ਦੇ ਗੋਡੇ ਟੇਕੇ ਆ। ਜਿਸ ਵੇਲੇ ਲੋਕ ਬਚਾਉਣ ਉਸ ਵਾਸਤੇ ਆਪਣੇ ਘਰਾਂ 'ਚ ਵੜ ਗਏ, ਅਤੇ ਕਰੋਨੇ ਨਾਲ ਤਾਂ ਸ਼ਾਇਦ ਜੋ ਹੋਣਾ ਸੀ ਹੋਣਾ ਸੀ, ਭੁੱਖ ਨਾਲ ਵੀ ਮਰਨ ਲੱਗੇ। ਉਸ ਵੇਲੇ ਗੁਰੂ ਕਾ ਖਾਲਸਾ, ਗੁਰੂ ਕੇ ਸਿੱਖ, ਚਾਹੇ ਪੰਜਾਬ, ਚਾਹੇ ਭਾਰਤ, ਚਾਹੇ ਅਮਰੀਕਾ, ਇੰਗਲੈਂਡ, ਕਨੇਡਾ, ਆਸਟ੍ਰੇਲੀਆ, ਹੋਰ ਦੁਨੀਆ ਦੇ ਜਿੱਥੇ ਜਿੱਥੇ ਵੀ ਗੁਰੂ ਕਾ ਖਾਲਸਾ ਹੈ, ਜਾਨ ਤਲੀ 'ਤੇ ਰੱਖ ਕੇ ਅਤੇ ਘਰ ਘਰ ਲੰਗਰ ਪਹੁੰਚਾਏ, ਦਵਾਈਆਂ ਪਹੁੰਚਾਈਆਂ, ਆਕਸੀਜਨ ਪਹੁੰਚਾਈ ਹੈ, ਅਤੇ ਉਹ ਸੇਵਾ ਦੇ ਵਿੱਚ ਕਈਆਂ ਦਾ ਜੀਵਨ ਵੀ, ਪ੍ਰਾਣ ਵੀ ਲੇਖੇ ਵਿੱਚ ਲੱਗ ਗਏ, ਸਰੀਰ ਛੱਡ ਕੇ ਗਏ ਪਿਆਰਿਆ। ਇਹ ਹੈ ਫਕੀਰੀ, ਇਹ ਹੈ ਸਿੱਖੀ, ਇਹਨੂੰ ਸਿੱਖੀ ਕਹਿੰਦੇ ਆ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਉਸ ਵੇਲੇ ਕੀ ਗੱਲ ਕਹੀ ਸੀ? ਕਈ ਤਾਂ ਸੋਚਦੇ ਆ ਨਾ ਵੀ ਪਤਾ ਨਹੀਂ ਕੀ ਹੈ, ਸ਼ਾਇਦ ਇਹ ਗੁਰੂ ਕਾ ਖਾਲਸਾ ਇਹਨੂੰ ਮੁਕਾ ਦਿਆਂਗੇ। ਉਹ ਪਿਆਰਿਓ, ਗੁਰੂ ਕਾ ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਿਸ ਖਾਲਸੇ ਨੂੰ ਅਕਾਲ ਪੁਰਖ ਨੇ ਪ੍ਰਗਟ ਕੀਤਾ, ਉਹਨੂੰ ਮੁਕਾਉਣ ਵਾਲੇ ਆਪ ਮੁੱਕ ਜਾਣਗੇ, ਗੁਰੂ ਕਾ ਖਾਲਸਾ ਨਹੀਂ ਮੁੱਕੇਗਾ। ਟਰੰਪ ਵਰਗਿਆਂ ਨੇ ਸਿਰ ਝੁਕਾ ਕੇ ਇਹ ਗੱਲ ਕਹੀ ਸੀ। ਕੀ ਕਿਹਾ ਸੀ? ਕਿ ਦੁਨੀਆਂ ਦੇ ਜਿੰਨੇ ਦੇਸ਼ ਨੇ
ਸਾਰੇ ਦੇਸ਼ਾਂ ਵਿੱਚ ਸਿੱਖ ਹੋਣੇ ਚਾਹੀਦੇ ਅਤੇ ਦੁਨੀਆਂ ਦੇ ਸਾਰੇ ਦੇਸ਼ਾਂ ਵਿੱਚ ਗੁਰਦੁਆਰਾ ਸਾਹਿਬ ਹੋਣੇ ਚਾਹੀਦੇ ਹੈ। ਇਹ ਉਹਨਾਂ ਨੇ ਕਿਹਾ, ਇਹ ਹੈ ਗੁਰੂ ਕਾ ਸਿੱਖ, ਇਹ ਹੈ ਸਿੱਖੀ। ਅਤੇ ਰੱਬ ਦੇ ਪਿਆਰੇ ਜਿਹੜੇ ਹਨ ਨਾ, ਸਤ ਸਿਪਾਹੀ ਗੁਰੂ ਕੇ ਪਿਆਰੇ ਗੁਰਮਜਨ ਮਹਾਂਪੁਰਸ਼, ਉਹਨਾਂ ਦਾ ਜੀਵਨ ਦੂਸਰਿਆਂ ਵਾਸਤੇ, ਜਿਹਦੇ ਬਾਰੇ ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ ਕਹਿੰਦੇ ਆ, ਚਾਲ ਨਿਰਾਲੀ ਪਿਆਰੇ ਤੇਰੇ ਸਾਧੂਆਂ ਦੀ, ਚਾਲ ਨਿਰਾਲੀ ਪਿਆਰੇ ਤੇਰੇ ਸਾਧੂਆਂ ਦੀ, ਚਾਲ ਨਿਰਾਲੀ ਪਿਆਰੇ ਤੇਰੇ ਸਾਧੂਆਂ ਦੀ, ਚਾਲ ਨਿਰਾਲੀ ਪਿਆਰੇ ਤੇਰੇ ਨਿਰਾਲੀ ਭਗਤਾਂ ਕੇਰੀ ਬਿਖਮਾਰ ਚੱਲਣਾ, ਲਭ ਲੁਭ ਹੰਕਾਰ ਤਾਂ ਤਿਸਨਾ ਬਹੁਤ ਨਾਹੀਂ ਬੋਲਣਾ, ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਇਹ ਰਸਤਾ ਕੋਈ ਸੌਖਾ ਨਹੀਂ ਸਤਸੰਗ ਜੀ, ਇਹ ਤੇ ਗੁਰਮੁਖ ਸੰਤ ਭਗਤ ਸੰਸਪਾਹੀ ਰੱਬ ਦੇ ਪਿਆਰੇ ਇਸ ਮਾਰਗ ਤੇ ਚੱਲਦੇ ਆ। ਜਿਨ੍ਹਾਂ ਨੇ ਨਾਮ ਜਪ ਕੇ ਉਹ ਅਵਸਥਾ ਪ੍ਰਾਪਤ ਕਰ ਲਈ ਹੈ, ਬਚਨ ਸਾਹਿਬ ਦਾ ਆਉਂਦਾ ਕਿ ਵੀਰ ਜਿਸ ਮਰਨਾ ਤੇ ਜਗ ਡਰੈ, ਮੇਰਾ ਮਨ ਆਨੰਦ ਮਰਨਾ ਹੀ ਤੇ ਪਾਈਐ ਪੂਰਨ ਪਰਮਾਨੰਦ। ਸੰਸਾਰ ਡਰਦਾ ਨਾ ਤਨ ਦੀ ਮੌਤ ਤੋਂ ਅਤੇ ਮਨ ਦੀ ਮੌਤ ਤੋਂ, ਸਾਰੇ ਡਰਦੇ ਨੇ। ਇੱਥੇ ਬਚਨ ਦਾ ਮੇਰਾ ਮਨ ਆਨੰਦ, ਮਰਨਾ ਹੀ ਤੇ ਪਾਈਐ, ਇੱਥੇ ਇੱਕ ਸਰੀਰ ਦੀ ਮੌਤ ਦੀ ਗੱਲ ਨਹੀਂ, ਮਰਨਾ ਹੀ ਤੇ ਪਾਈਐ ਆਪਣੀ ਮੈਂ ਮੇਰੀ ਨੂੰ ਮਾਰਨਾ, ਮਨ ਨੂੰ ਮਾਰਨਾ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੇ ਰੇਣਕਾ ਤੋਂ ਆਹ ਹਮਾਰੇ ਪਾਸ। ਕਿਉਂਕਿ ਜਿੱਥੇ ਮੈਂ ਮੇਰੀ ਉੱਥੇ ਤੂੰ ਨਹੀਂ, ਜਿੱਥੇ ਤੂੰ ਉੱਥੇ ਮੈਂ ਨਹੀਂ, ਜਬ ਹਮ ਹੋਤੇ ਤਬ ਤੂੰ ਨਾਹੀਂ, ਆਪ ਤੂੰ ਹੀ ਮੈਂ ਨਾਹੀਂ। ਮਰਨਾ ਹੀ ਤੇ ਪਾਈਐ, ਦਾਸ ਕਈ ਵਾਰ ਬੇਨਤੀ ਕਰਦਾ, ਜੇ ਸਰੀਰ ਵਿੱਚ ਰਹਿੰਦਿਆਂ, ਜਿਵੇਂ ਆਪਾਂ ਕਈ ਜਿਉਂਦੇ ਹਾਂ, ਜੇ ਮੁਕਤੀ ਨਹੀਂ ਹੋਈ ਤਾਂ ਮਰ ਕੇ ਮੁਕਤੀ ਕਿਵੇਂ ਹੋਏਗੀ? ਜੇ ਸਰੀਰ ਵਿੱਚ ਰਹਿੰਦਿਆਂ ਗਿਆਨ ਨਹੀਂ ਹੋਇਆ ਤਾਂ ਮਰ ਕੇ ਗਿਆਨ ਕਿੱਥੋਂ ਹੋ ਜਾਏਗਾ? ਸਰੀਰ ਦੀ ਮੌਤ ਨਾਲ ਗਿਆਨ ਨਹੀਂ ਹੋਣਾ। ਜੇ ਸਰੀਰ 'ਚ ਰਹਿੰਦਿਆਂ ਪ੍ਰਾਪਤੀ ਨਹੀਂ ਹੋਈ ਤਾਂ ਸਰੀਰ ਛੱਡ ਕੇ ਪ੍ਰਾਪਤੀ ਕਿਵੇਂ ਹੋ ਜਾਏਗੀ? ਪ੍ਰਾਪਤੀ ਮਰਨੇ ਹੀ ਤੇ ਪਏ, ਗੁਰੂ ਦੀ ਕਿਰਪਾ ਦੇ ਨਾਲ ਜਦ ਸ਼ਬਦ ਦੀ ਕਮਾਈ ਕਰਨੀ ਹੈ ਨਾ, ਬਚਨ ਆਉਂਦਾ ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਹਿ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ, ਮਰਨਾ ਤੇ ਜਗਤ ਡਰੈ ਜੀਵੈ ਲੋੜੈ ਸਭ ਕੋਏ, ਗੁਰਪ੍ਰਸਾਦੀ ਜੀਵਤ ਮਰੈ। ਧਿਆਨ ਦੇਣਾ, ਗੁਰਪ੍ਰਸਾਦੀ ਜੀਵਤ ਮਰੈ, ਜਿਉਂਦਿਆਂ ਮਰਨਾ ਅੰਦਰੋਂ ਮਰਨਾ, ਉੱਥੇ ਫਿਰ ਤੂੰ ਤੂੰ ਦਾ ਨਿਵਾਸ ਹੈ। ਗੁਰਪ੍ਰਸਾਦੀ ਜੀਵਤ ਮਰੈ ਹੁਕਮੈ ਬੁੱਝੈ ਸੋਏ, ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ। ਜੇ ਜਿਨ੍ਹਾਂ 'ਤੇ ਇਹ ਬਖਸ਼ਿਸ਼ ਹੋ ਗਈ ਨਾ, ਮਰਨਾ ਹੀ ਤੇ ਪਾਈਐ ਪੂਰਨ ਪਰਮਾਨੰਦ, ਫਿਰ ਉਹਨਾਂ ਦੇ ਸਾਰੇ ਭੈ ਖਤਮ ਹੋ ਜਾਂਦੇ ਆ।
ਉਹ ਹੱਸ ਹੱਸ ਕੇ ਦੇਸ਼ ਵਾਸਤੇ ਸੰਸਾਰ ਦੇ ਭਲੇ ਵਾਸਤੇ ਕੌਮ ਵਾਸਤੇ ਧਰਮ ਵਾਸਤੇ ਆਪਣਾ ਫਿਰ ਵਾਰਦੇ ਆ ਪਿਆਰੇ ਹੋ, ਕਿਉਂ ਉਹ ਬਖਸ਼ਿਸ਼ ਹੈ, ਸਰੀਰ ਵਿੱਚ ਰਹਿੰਦੇ ਆ, ਪ੍ਰਾਪਤੀ ਹੋ ਗਈ ਹੈ। ਪ੍ਰਭ ਕਹਿ ਸਿਮਨ ਕਾਲ ਪਰ ਹਰਾ, ਸੰਸਾਰ ਡਰਦਾ ਪਰ ਉਹਨਾਂ ਨੇ ਸਰੀਰ ਵਿੱਚ ਰਹਿੰਦੇ ਆ ਗੁਰੂ ਦੀ ਕਿਰਪਾ ਨਾਲ ਮੌਤ 'ਤੇ ਫਤਿਹ ਪਾ ਲਈ ਹੈ, ਅਤੇ ਫਿਰ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਜਿਨ੍ਹਾਂ ਦਾ ਅਰਦਾਸ ਵਿੱਚ ਨਾਂ ਆਉਂਦਾ, ਜਿਨ੍ਹਾਂ ਨੇ ਦੇਗ ਚਲਾਈ, ਤੇਗ ਵਾਹੀ, ਚਰਖਿਆਂ ਦੇ ਚੜੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਲਵਾਈਆਂ, ਬੰਦ ਬੰਦ ਕਟਵਾਏ, ਕਿਉਂਕਿ ਉਹਨਾਂ ਨੂੰ ਉਹ ਬਖਸ਼ਿਸ਼ ਹੋ ਗਈ ਹੈ ਪਿਆਰਿਆ। ਸਰੀਰ ਵਿੱਚ ਰਹਿੰਦਿਆਂ ਮੌਤ 'ਤੇ ਫਤਿਹ ਪਾ ਲਈ ਹੈ, ਸਰੀਰ ਵਿੱਚ ਰਹਿੰਦਿਆਂ ਅਕਾਲ ਮੰਡਲ ਦੇ ਵਾਸੀ ਨੇ। ਗੁਰਮੁਖ ਅੰਤਰ ਸਹਿਜ ਹੈ ਮਨ ਚੜਿਆ, ਦਸਵੇਂ ਆਕਾਸ਼ ਤਿੱਥੇ ਊਂਘ ਨਾ ਭੁੱਖ ਹੈ, ਹੈ ਅੰਮ੍ਰਿਤ ਨਾਮ ਸੁਖਵਾਸ, ਨਾ ਦੁੱਖ ਸੁਖ ਵਿਆਪਤ ਨਹੀਂ, ਜਿੱਥੇ ਆਤਮ ਰਾਮ ਪ੍ਰਕਾਸ਼। ਐਸਾ ਜੀਵਨ ਰੱਬ ਦੇ ਪਿਆਰਿਆਂ ਦਾ ਹੁੰਦਾ, ਦੂਸਰਿਆਂ ਵਾਸਤੇ ਹੁੰਦਾ। ਕਿੰਨੇ ਕੁ ਕਾਰਜ ਪਰਉਪਕਾਰ ਦੇ ਕੀਤੇ ਹੈ, ਸਭ ਤੋਂ ਵੱਡਾ ਜਿਹੜਾ ਪਰਉਪਕਾਰ ਰੱਬ ਦੇ ਪਿਆਰੇ ਕਰਦੇ ਨੇ, ਜਨਮ ਮਰਨ ਦੋਹੋਂ ਮੈਂ ਨਾਹੀਂ, ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲੈਣ, ਹਰਸ਼ਾਂ ਲੈਣ ਵਿਸ਼ਨੇ ਰੂਹਾਂ ਨੂੰ ਪਰਮੇਸ਼ਰ ਨਾਲ ਜੋੜਨਾ। ਹੋਰ ਪਰਉਪਕਾਰ ਦੇ ਕਾਰਜ, ਜੇਕਰ 88 'ਚ ਭਚਾਲ ਆਏ ਤਾਂ 93 'ਚ ਹੜ੍ਹ ਆਏ, 88 'ਚ ਹੜ੍ਹ ਆਏ ਤਾਂ 93 'ਚ ਹੜ੍ਹ ਆਏ ਤਾਂ ਘਰ ਘਰ ਜਾ ਕੇ ਆਪ ਮਹਾਂਪੁਰਸ਼ ਗਏ। 88 'ਚ ਬਾਹਰ ਸਨ, ਲੇਕਿਨ ਆਪ ਜੀ ਨੇ ਬਚਨ ਕੀਤਾ, ਇੱਥੋਂ ਸਿੰਘ ਸਥਾਨ ਦੇ ਸੰਗਤਾਂ ਜਾ ਕੇ 88 'ਚ ਵੀ ਸੇਵਾ ਹੋਈ। 93 'ਚ ਘਰ ਘਰ ਗਏ ਮਹਾਂਪੁਰਸ਼, ਚਿੱਕੜਗਾਰਾ ਸੀ, ਬਦਬੋ ਆਉਂਦੀ ਸੀ, ਕਈਆਂ ਸਵਾਲ ਕੀਤਾ ਕਿ ਤੁਸੀਂ ਕੋਠੀਆਂ ਛੱਡ ਕੇ ਇੱਥੇ ਫਿਰਦੇ ਹੋ, ਅਤੇ ਮਹਾਂਪੁਰਸ਼ਾਂ ਦਾ ਬਚਨ ਸੀ ਕਿਸੇ ਦਾ ਮਾਤਾ ਪਿਤਾ ਮਕਾਨ ਢਹਿ ਗਿਆ ਹੋਵੇ, ਦਾਣੇ ਖਤਮ ਹੋ ਗਏ ਹੋਣ, ਕੱਪੜਾ ਕੋਈ ਰਿਹਾ ਨਾ ਹੋਵੇ, ਬਾਹਰ ਬੈਠੇ ਹੋਣ, ਕਿਸੇ ਦਾ ਭੈਣ ਭਾਈ ਬਾਹਰ ਬੈਠਾ ਹੋਵੇ, ਕਿਸੇ ਦੇ ਬੱਚੇ ਬਾਹਰ ਬੈਠੇ ਹੋਣ, ਉਹ ਕਿਵੇਂ ਕੋਠੀਆਂ 'ਚ ਰਹਿ ਸਕਦਾ? ਇਹ ਸਾਡੇ ਮਾਤਾ ਪਿਤਾ ਨੇ, ਇਹ ਸਾਡੇ ਭੈਣ ਭਾਈ ਨੇ, ਇਹ ਸਾਡੇ ਬੱਚੇ ਨੇ, ਇਹ ਸਾਡਾ ਪਰਿਵਾਰ ਹੈ, ਅਸੀਂ ਕੋਠੀਆਂ 'ਚ ਨਹੀਂ ਰਹਿ ਸਕਦੇ। ਸਕੂਲਾਂ ਦੇ ਬੱਚਿਆਂ ਨੂੰ ਕਿਤਾਬਾਂ ਬੂਟ ਵੰਡੇ, ਘਰ ਘਰ ਜਾ ਕੇ ਹੋਰ ਵਸਤਾਂ ਵੰਡੀਆਂ, ਇੱਥੇ ਹੀ ਬੱਸ ਨੇ। 2001 'ਚ ਜਿਸ ਵੇਲੇ ਗੁਜਰਾਤ ਭੁਚਾਲ ਆਇਆ ਸੀ, 10 ਨਾਲ 150 ਸਿੰਘ ਸੀ ਕਰੀਬ, ਮਹਾਂਪੁਰਸ਼ਾਂ ਨੇ ਸੇਵਾ ਲਾਈ ਸਭ ਦੀ। ਰਾਪਰ ਤਹਿਸੀਲ ਦੇ 32 ਪਿੰਡ ਲੈ ਗਏ ਸਾਧ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ, ਅਤੇ ਉਸ ਵੇਲੇ ਕਈਆਂ ਦੇ ਪਰਿਵਾਰਾਂ ਦੇ ਕੋਈ ਜੀ ਵਿਰਲਾ ਜੀ ਬਚਿਆ ਸੀ, ਅਤੇ ਜਿਹੜੇ ਬਚੇ ਸਨ ਉਹਦੇ ਘਰ ਨਹੀਂ ਸਨ ਬਚੇ, ਅਤੇ ਕਈਆਂ ਨੇ ਇਹ ਵੀ ਕਿਹਾ ਵੀ ਉੱਥੇ ਕੀ ਲੋੜ ਹੈ ਧਿਆਨ ਦੇਣਾ, ਵੀ ਉੱਥੇ ਕਿਹੜੇ ਸਿੱਖ ਵੱਸਦੇ ਹੈ, ਸਿੱਖ ਤਾਂ ਕੋਈ ਵਿਰਲਾ ਹੋਏਗਾ। ਪਰ ਮਹਾਂਪੁਰਸ਼ਾਂ ਦਾ ਕੀ ਸੀ ਉਹਦੇ ਬਾਰੇ, ਵਿਸਰ ਗਈ ਸਵਤਾਤ ਪਰਾਈ, ਜਬ ਤੇ ਸਾਸ ਹੋਏ ਪਾਏ, ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣਾਈ। ਅੱਜ ਤੇ ਰੱਬ ਦੀ ਸੇਵਾ ਕਰ ਰਹੇ ਹਾਂ, ਉਹਦੀ ਉਹ ਮਾਲਕ ਦੀ ਹੈ, ਇੱਥੇ ਬਗਾਨਾ ਕੋਈ ਨਹੀਂ। ਇਹ ਵੀ ਸੀ ਕਿ ਮੀਟਿੰਗ ਹੋ ਕੇ ਅਤੇ ਐਸਾ ਕੋਈ ਗੱਲ ਉੱਥੇ ਚੱਲੀ ਅਤੇ ਮੀਟਿੰਗ ਸਮਾਪਤ ਹੋ ਗਈ ਵੀ ਨਹੀਂ ਜਾਣਾ। ਤੜਕੇ 4 ਵਜੇ ਦਾਸ ਨੂੰ ਫੋਨ ਆ ਗਿਆ ਮਹਾਂਪੁਰਸ਼ਾਂ ਦਾ, ਬੇਟਾ ਅੱਜ ਸਾਨੂੰ ਸਾਰੀ ਰਾਤ 1 ਸੈਕਿੰਡ ਅਸੀਂ ਆਰਾਮ ਨਹੀਂ ਕੀਤਾ, ਗੁਜਰਾਤ ਜਾਣਾ ਸੀ, ਕਿਉਂ ਮੀਟ ਕੈਂਸਲ ਹੋਈ, ਕਿਉਂ ਇਹ ਗੱਲ ਬਣੀ ਹੈ ਵੀ ਨਹੀਂ ਜਾਣਾ, ਹੁਣੇ ਫੋਨ ਕਰੋ ਜਾਓ। ਅਤੇ ਬਹੁਤ ਸਾਰੇ ਪ੍ਰੇਮੀ ਘਰਾਂ 'ਚ ਵੀ ਨਹੀਂ ਸੀ ਪਹੁੰਚੇ, ਸ਼ਾਮ ਨੂੰ ਗਏ ਨੇ, ਕੋਈ ਰਾਹ 'ਚ ਰਹਿ ਗਏ, ਪਰ ਮਹਾਂਪੁਰਸ਼ ਨੇ ਕਿਹਾ ਜਾਣਾ ਹੀ ਜਾਣਾ। ਜੇ ਉਹ ਜਿਉਂਦੇ ਨੇ ਸਾਨੂੰ ਕੀ ਹੋ ਜਾਏਗਾ, ਉਹ ਜਿਹੜੇ ਖਤਮ ਹੋਏ ਨੇ ਉਹ ਸਾਡੇ ਪਰਿਵਾਰਾਂ ਦੇ ਖਤਮ ਹੋਏ ਨੇ। ਅਤੇ 32 ਪਿੰਡ ਮਹਾਂਪੁਰਸ਼ਾਂ ਵੱਲੋਂ ਲੈ ਗਏ, 1,27,00,000 ਦਾ ਸਮਾਨ ਉਸ ਵੇਲੇ ਵੰਡਿਆ ਗਿਆ ਸੀ ਸਾਧ ਸਿੰਘ। ਇਸੇ ਤਰ੍ਹਾਂ ਸਮਾਂ ਆਇਆ, ਦਾਸ ਕਈ ਵਾਰ ਬੇਨਤੀ ਕਰਦਾ ਕਿ ਜੋ ਪਰਉਪਕਾਰ ਦੇ ਕਾਜ ਮਹਾਂਪੁਰਸ਼ਾਂ ਦੇ ਸਰੀਰ ਲੋਪ ਹੋਣ ਤੋਂ ਬਾਅਦ ਨੇ, ਉਹ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਅਤੇ ਮਹਾਂਪੁਰਸ਼ਾਂ ਦੀਆਂ ਕਮਾਈਆਂ ਕਰਕੇ, ਉਹਨਾਂ ਦੀ ਕਿਰਪਾ ਮਹਾਂਪੁਰਸ਼ਾਂ ਦੀ ਕਮਾਈਆਂ ਕਰਕੇ। ਜੇ ਉੜੀਸਾ ਦੇ ਵਿੱਚ ਸੁਨਾਮੀ ਲਹਿਰਾਂ ਆਈਆਂ ਤਾਂ ਭਾਈ ਉੱਥੇ ਕਿੰਨੀ ਸੇਵਾ ਹੋਈ ਹੈ। ਇੱਥੇ ਬਸ ਨੇਪਾਲ ਵਿੱਚ ਭੁਚਾਲ ਆਏ, ਫਿਰ ਆ ਕਰੋਨਾ ਆਇਆ, ਇਹਦੇ ਵਿੱਚ 27 ਪਿੰਡਾਂ ਦੀ ਸੇਵਾ ਹੋਈ ਰਤਵਾੜਾ ਸਾਹਿਬ ਵੱਲੋਂ। ਸੁਲਤਾਨਪੁਰ ਦੇ ਇਲਾਕੇ ਵਿੱਚ ਹੜ੍ਹ ਆਏ, ਰਤਵਾੜਾ ਸਾਹਿਬ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ, ਮਹਾਂਪੁਰਸ਼ਾਂ ਦੀ ਅਸੀਸਾਂ ਅਤੇ ਕਮਾਈ ਹੈ। 12 ਪਿੰਡਾਂ ਵਿੱਚ ਮੱਛਰਦਾਨੀਆਂ ਅਤੇ ਬਿਸਤਰੇ ਵੰਡੇ ਗਏ ਸਾਧ ਸਿੰਘ ਜੀ ਸੁਲਤਾਨਪੁਰ ਦੇ ਇਲਾਕੇ ਦੇ ਵਿੱਚ। ਆਪ ਪਰਉਪਕਾਰ ਦੇ ਕਾਰਜ ਕਿਤੇ ਹਸਪਤਾਲ ਫ੍ਰੀ ਦਵਾਈ ਦਿੱਤੀ ਜਾਂਦੀ ਹੈ,
ਬੀਐਡ ਕਾਲਜ ਹੈ, ਨਰਸਿੰਗ ਕਾਲਜ ਹੈ, ਦੋ ਸਕੂਲ ਹਨ, ਨਾਲ ਗੁਰਬਾਣੀ ਧਾਰਮਿਕ ਵਿੱਦਿਆ ਵੀ ਦਿੱਤੀ ਜਾਂਦੀ ਹੈ। ਸਤਿਸੰਗ ਜੀ, ਆਤਮ ਮਾਰਗ ਮੈਗਜ਼ੀਨ ਅਰਦਾਸ ਨੇ ਦਸ ਤੋਂ ਪਹਿਲਾਂ ਭਾਜੀ ਮਨਜੀਤ ਸਿੰਘ ਜੀ ਲੱਗੇ ਸਨ, ਉਹ ਪਹਿਲਾਂ ਬਾਬਾ ਹਰਪਾਲ ਸਿੰਘ ਜੀ, ਉਹ ਆਪ ਜੀ ਨੂੰ ਦੱਸ ਰਹੇ ਸੀ। ਕਿਉਂਕਿ ਕਈਆਂ ਦੇ ਅੰਦਰ ਇਹ ਹੁੰਦਾ ਵੀ ਜਦ ਗੁਰਾਹੀ ਨਹੀਂ ਕਰਦੇ, ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਕਿਸੇ ਕੋਲ ਤਾਂ ਸਰੋਪਾ ਨਹੀਂ ਲੈਂਦੇ, ਅਤੇ ਕੰਮ ਕਿਵੇਂ ਚੱਲਦੇ? ਮੈਨੂੰ ਵੀ ਸਵਾਲ ਕੀਤੇ ਜਾਂਦੇ ਵੀ ਤੁਹਾਡੇ ਕੰਮ ਕਿਵੇਂ ਚੱਲਦੇ, ਅਤੇ ਮੇਰੀ ਇੱਕੋ ਬੇਨਤੀ ਹੁੰਦੀ ਵੀ ਸਾਡੇ ਕੰਮ ਨਹੀਂ, ਜੇ ਸਾਡੇ ਕੰਮ ਹੁਣ ਨਹੀਂ ਚੱਲਦੇ, ਗੁਰੂ ਦੇ ਕਾਰਜ ਨੇ ਅਤੇ ਗੁਰੂ ਦੀ ਕਿਰਪਾ ਨਾਲ ਚੱਲਦੇ, ਸਾਡੇ ਨਹੀਂ ਕਿ ਕੰਮ ਸਾਡੇ ਹੁਣ ਤੁਸੀਂ ਚਲਾ ਸਕਦੇ, ਇਹ ਤਾਂ ਗੁਰੂ ਦੇ ਨੇ, ਉਹਨਾਂ ਮਹਾਂਪੁਰਸ਼ਾਂ ਦੀਆਂ ਕਮਾਈਆਂ ਨੇ ਭਾਈ ਚੱਲ ਰਹੇ ਨੇ, ਵੀ ਅਸੀਂ ਗਰਾਹੀਆਂ ਵੀ ਨਹੀਂ ਕਰਦੇ। ਸਹਿ ਸੁਭਾਅ ਕਿਵੇਂ ਹੋ ਰਿਹਾ ਭਾਈ? ਜਿਨ੍ਹਾਂ ਦੇ ਅੰਦਰ ਉਹ ਮਹਾਂਪੁਰਸ਼ਾਂ ਦੇ ਬਚਨ ਵਸੇ ਨੇ ਨਾ, ਅਤੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ? ਬਾਬਾ ਹਰਭਾਗ ਸਿੰਘ ਦੱਸ ਰਹੇ ਸੀ ਵੀ ਡਾਕਟਰ ਸਾਹਿਬ ਉੱਥੋਂ ਕੈਲੀਫੋਰਨੀਆ ਤੋਂ ਦੱਸ ਉੱਥੇ ਮਿਲੇ ਸਨ, ਇੱਥੇ ਵੀ ਆਉਂਦੇ ਨੇ, ਹੋਰਾਂ ਦੇ ਸਾਥੀ ਉਹ ਆਤਮ ਮਾਰਗ ਦੇ ਵਿੱਚ ਕਿਵੇਂ ਹਜ਼ਾਰਾਂ ਡਾਲਰ ਪਾਉਂਦੇ ਆ, ਵੀ ਹੁਣ ਵੀ ਸ਼ਾਇਦ 10,000 ਡਾਲਰ ਦੱਸਿਆ ਨਾ, ਸ਼ਾਇਦ ਮੈਂ ਭੁੱਲਾਂ ਨਾ ਪਹਿਲਾਂ ਵੀ, ਵੀ ਆਤਮ ਮਾਰਗ 300 ਦੀ ਬਜਾਏ 100 ਰੁਪਇਆ ਲੈ ਲਓ, ਇਸ ਤਰ੍ਹਾਂ ਦਾ ਉਹ ਇਹ ਸ਼ਬਦ ਲੰਗਰ ਵੰਡਿਆ ਜਾਵੇ, ਸ਼ਬਦ ਲੰਗਰ ਵੰਡਿਆ ਜਾਵੇ। ਉਹ ਅਮਰੀਕਾ ਵਾਲੇ ਸਿੰਘ ਮਿਲ ਕੇ ਸੇਵਾ ਕਰ ਰਹੇ, ਆਪਣੀ ਕਮਾਈ 'ਚ ਦੇ ਰਹੇ। ਅੱਖਾਂ ਦਾ ਫ੍ਰੀ ਕੈਂਪ ਹਰ ਸਾਲ ਲੱਗਦਾ, ਪਿਛਲੇ ਸਾਲ ਵੀ 500 ਤੋਂ ਵੱਧ ਸਰਜਰੀਆਂ ਹੋਈਆਂ ਸੀ, ਹੁਣ ਵੀ ਮੇਰੇ ਕੋਲ ਸ਼ਾਇਦ ਦੱਸਿਆ ਉਹਨੇ 586 ਕਿੰਨੇ ਹੈ। ਔਰ ਇਹ ਵੀ ਬੇਨਤੀ ਕਰਾਂ, ਕਈ ਪ੍ਰੇਮੀ ਨੇ ਜਿਹੜੇ ਇੱਥੇ ਸੇਵਾ 'ਚ ਲੱਗੇ ਨੇ, ਉਹਨਾਂ ਨੇ ਬਾਅਦ 'ਚ ਅੱਖਾਂ ਚੈੱਕ ਕਰਾਉਣੇ ਨੇ, ਬਾਅਦ 'ਚ ਲੈਂਸ ਪਾਉਣੇ ਨੇ, ਉਹ ਫ੍ਰੀ ਪੈਣਗੇ ਭਾਈ, ਉਹ ਫ੍ਰੀ ਪੈਣਗੇ। ਆਪਣੀਆਂ ਲਿਸਟਾਂ ਇੱਥੇ ਦਿਓ, ਸਮਾਗਮ ਤੋਂ ਬਾਅਦ ਵੀ ਉਹ ਪ੍ਰੇਮੀ ਸੇਵਾ ਕਰ ਰਹੇ ਨੇ, ਔਰ ਉਹਨਾਂ ਦੀ ਸੇਵਾ ਕਈ ਸਾਲ ਤੋਂ ਉਹਨਾਂ ਦੀ ਵੀ, ਜਿਵੇਂ ਆਤਮਾ ਦੀ ਸੇਵਾ ਅਮਰੀਕਾ ਵਾਲੇ ਸਿੰਘ ਦੱਸਿਆ ਇਹਨਾਂ ਨੇ, ਇਸੇ ਤਰ੍ਹਾਂ ਅੱਖਾਂ ਦੇ ਫ੍ਰੀ ਕੈਂਪ ਇੰਗਲੈਂਡ ਦੇ ਪ੍ਰੇਮੀ ਭਾਈ ਮੱਖਣ ਸਿੰਘ, ਭਾਈ ਰਾਜ ਜੀ ਉਹਨਾਂ ਦੇ ਭਰਾ, ਅੱਧਾ ਨਾਂ ਤਾਂ ਜੱਗੀ ਜੀ ਹੈ, ਵਕੀਲ ਨੇ ਉਹ, ਹੋਰਾਂ ਦੇ ਸਾਥੀ ਨੇ ਆਤਮ ਮਾਰਗ ਟਰੱਸਟ ਬਣੇ, ਉਹਨਾਂ ਵੱਲੋਂ ਇਹ ਸਾਰੀ ਸੇਵਾ ਕੀਤੀ ਜਾਂਦੀ ਹੈ ਭਾਈ। ਔਰ ਇਹ ਵੀ ਪਿਛਲੇ ਸਾਲ ਤੋਂ ਕਿ ਲੈਂਸ ਮਾੜੇ ਨਾ ਪੈਣ, ਇੱਕ ਨੰਬਰ ਲੈਂਸ ਵਧੀਆ ਪੈਣੇ ਚਾਹੀਦੇ ਆ। ਅਤੇ ਕੱਲ੍ਹ ਉਹਨਾਂ ਨੇ ਹੁਣ ਉੱਥੇ ਅੱਖਾਂ ਦਾ ਜਿਹੜਾ ਉਹਨਾਂ ਨੇ ਦੇਣਾ, ਮੇਰੇ ਖਿਆਲ 7,00,000 ਰੁਪਈਆ ਦਵਾਈਆਂ ਅੱਡ ਨੇ, 7,00,000 ਦਾ ਚੈੱਕ ਕੱਲ੍ਹ ਰਤਵਾੜਾ ਸਾਹਿਬ ਦੇ ਟਰੱਸਟ ਨੂੰ ਉਹ ਦੇ ਕੇ ਗਏ ਨੇ ਕਿ ਭਾਈ ਇੱਥੇ ਕਾਰਜ ਬੜੇ ਹੋ ਰਹੇ, ਫਿਰ ਦੱਸੋ ਮਾਤ ਕਿਰਪਾ ਨਾਲ ਹੋ ਰਿਹਾ ਨਾ, ਸੇਵਾ ਕਰ ਰਹੇ ਨੇ। ਇੱਥੋਂ ਦੀ ਸੰਗਤ, ਦੂਰ ਨੇੜੇ ਦੀ ਸੰਗਤ ਆਪਣੀ ਕਿਰਤ ਕਮਾਈ ਵਿੱਚ ਆਵੇ, ਕਿਤੇ ਸਮਾਗਮ ਵਾਸਤੇ ਵੀ ਕੋਈ ਦੱਸੇ, ਕਦੀ ਅਨਾਊਂਸਮੈਂਟ ਕੀਤੀ ਹੋ ਜਾਂ ਮੰਗਿਆ ਹੋ ਵੀ ਸਾਨੂੰ ਆ ਦਿਓ, ਨਹੀਂ, ਐਡਾ ਵੱਡਾ ਸਮਾਗਮ ਚੱਲ ਰਿਹਾ, ਕਿਹੜੀ ਕਮੀ ਹੈ ਭਾਈ? ਸਭ ਵਰਕਤਾਂ ਆਪਣੀ ਆਪਣੀ ਸੇਵਾ ਸਭ ਨੇ ਲਈ ਹੋਈ ਹੈ। ਅਸੀਂ ਤਾਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਕੂਕਰ ਹਾਂ, ਅਤੇ ਦਰ ਦੇ ਸੇਵਾਦਾਰ ਬਣ ਕੇ ਖੜ੍ਹੇ ਹਾਂ, ਸਾਰੇ ਸਾਰੇ ਵੀਰ, ਸਾਰੇ ਟਰੱਸਟੀ, ਸਾਰੇ ਸੇਵਾਦਾਰ, ਉਹਨਾਂ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਅਤੇ ਸਤਿਪੁਰਸ਼ਾਂ ਦੀ ਕਮਾਈਆਂ ਨਾਲ ਇਹ ਕਾਰਜ ਹੋ ਰਹੇ ਨੇ ਸਾਰ ਸਿੰਘ ਜੀ, ਇਹ ਬਰਕਤਾਂ ਜਿਹੜੀਆਂ ਪੈ ਰਹੀਆਂ। ਮੈਂ ਬੇਨਤੀ ਹਾਂ, ਹੁਣ ਵੀ ਜਿਹੜੇ ਪਰਪਕਾਰ ਦੇ ਕਾਰਜ ਹੋ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਅਤੇ ਮਹਾਂਪੁਰਸ਼ਾਂ ਦੇ ਸ਼ੀਸ਼ਾਂ ਦੇ ਨਾਲ ਹੀ ਹੋ ਰਹੇ ਨੇ। ਚਾਹੇ ਕਾਲਜ ਬਣ ਰਹੇ, ਸਕੂਲ ਬਣ ਰਹੇ, ਕੈਂਪ ਲੱਗ ਰਹੇ, ਹਸਪਤਾਲ 'ਚ ਦਵਾਈਆਂ ਦਿੱਤੀਆਂ ਜਾ ਰਹੀਆਂ, ਸਾਡੀ ਤਾਂ ਸਾਰਿਆਂ ਦੀ, ਕੇਵਲ ਮੇਰੀ ਨਹੀਂ, ਸਾਡੀ ਤਾਂ ਸਭ ਦੀ ਇੱਕੋ ਹੀ ਅਰਦਾਸ ਹੈ। ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ ਮੁਰੀਦਾਂ ਦੀ, ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ ਮੁਰੀਦਾਂ, ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ ਮੁਰੀਦਾਂ ਦੀ, ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ। ਨਿਭ ਜੇ ਗੁਰਪੀਰਾਂ ਨਾਲ ਮੁਰੀਦਾਂ, ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ ਮੁਰੀਦਾਂ ਦੀ, ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ ਮੁਰੀਦਾਂ ਦੀ, ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ ਮੁਰੀਦਾਂ ਦੀ, ਨਿਭ ਜੇ ਵਾਹਿਗੁਰੂ ਨਿਭ ਜੇ ਗੁਰਪੀਰਾਂ ਨਾਲ।
ਸਾਡੀ ਨਿਭ ਜਾਵੇ ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲਿਖੇ ਸਾਰਾ ਜੀਵਨ ਪਰਉਪਕਾਰ ਦੇ ਕਾਰਜ ਤੇ ਫਿਰ ਹੁਣ ਸਮਾਂ ਆ ਗਿਆ ਬਿਰਧ ਅਵਸਥਾ ਤੇ ਆਮ ਬਚਨ ਕਰਿਆ ਕਰਦੇ ਦਿਨ ਥੋੜੇ ਰਹਿ ਗਏ ਭਇਆ ਪੁਰਾਣਾ ਝੋਲਾ ਆਪ ਜੀ ਨੇ ਇੱਥੇ ਜਿਹੜਾ ਸਮਾਗਮ ਵੱਡਾ ਹੁੰਦਾ ਤੇ ਸੀਸ ਛੱਡਣ ਤੋਂ ਪਹਿਲਾਂ ਜਿਹੜਾ ਸਮਾਗਮ ਹੋਇਆ ਨਾ ਤੇ ਆਪ ਜੀ ਨੇ ਬਚਨ ਸੁਣੇ ਹੋਣਗੇ ਉਸ ਵੇਲੇ ਕੀ ਬਚਨ ਕੀਤਾ ਸੀ ਆਰ ਵਿੱਚ ਸੰਗਤ ਹੈ ਪਾਰ ਵਿੱਚ ਮੇਰਾ ਪਿਆਰਾ ਹੈ ਧਿਆਨ ਦੇਣਾ ਇਹ ਬਚਨ ਕੀਤਾ ਸੀ ਮਹਾਂਪੁਰਸ਼ਾਂ ਨੇ ਸੰਗਤ ਵੀ ਰੱਬ ਦਾ ਰੂਪ ਹੈ ਆਰ ਵਿੱਚ ਸੰਗਤ ਹੈ ਪਾਰ ਵਿੱਚ ਮੇਰਾ ਪਿਆਰਾ ਹੈ ਤੇ ਜਦੋਂ ਮੈਨੂੰ ਪਿਆਰੇ ਦਾ ਹੁਕਮ ਆ ਗਿਆ ਮੈਂ ਸੰਗਤ ਕੋਲੋਂ ਖੇਮਾ ਮੰਗ ਲਵਾਂਗਾ ਵੇਖੋ ਦੂਜੇ ਛੋਟੇ ਤੋਂ ਛੋਟੇ ਬੱਚੇ ਨੂੰ ਤੁਸੀਂ ਕਰਕੇ ਬੁਲਾਉਂਦੇ ਸੀ ਤੇ ਆਪਣਾ ਜਦੋਂ ਵਜਰ ਕਰਨਾ ਮੈਂ ਖੇਮਾ ਮੰਗ ਲਵਾਂਗਾ ਦੇਖੋ ਨਿਮਰਤਾ ਛੋਟੇ ਤੋਂ ਛੋਟੇ ਬੱਚੇ ਨੂੰ ਕਹਿੰਦੇ ਤੁਸੀਂ ਕੀ ਕਰਦੇ ਹੋ ਇੰਨਾ ਸਤਿਕਾਰ ਦੇਣਾ ਉਸ ਵੇਲੇ ਆਪ ਜੀ ਨੇ ਆਪ ਭਜਨ ਕੀਤਾ ਸੀ ਆਰ ਵਸਦੀ ਹੈ ਸੰਗਤ ਪਿਆਰੀ ਆਰ ਵਸੇ ਪਿਆਰਾ ਪਿਆਰਾ
ਸੰਗਤ ਰੱਬ ਰੂਪ ਪਿਆਰ ਹੀ ਪਿਆਰ ਇੱਧਰ ਪਿਆਰਾ ਤੇ ਜਦੋਂ ਮੈਨੂੰ ਮੇਰੇ ਪਿਆਰੇ ਦਾ ਹੁਕਮ ਆਇਆ ਨਾ ਤੇ ਮੈਂ ਸੰਗਤ ਕੋਲੋਂ ਖਿਮਾ ਮੰਗ ਲਾਂਗਾ ਵਾਹਿਗੁਰੂ ਪਿਆਰੇ ਉਸ ਮਾਲ ਦਾ ਹੁਕਮ ਨਹੀਂ ਕਦੀ ਟਾਲਦੇ ਸਾਸੰਗ ਸਦਾ ਹੀ ਮੰਗ ਹੁਕਮ ਰਜਾਈ ਚੱਲਣਾ ਨਾ ਲਿਖਿਆ ਨਾ ਸਾਸੰਗ ਜੀ ਤੇ ਸਮਾਂ ਫਿਰ ਨੇੜੇ ਜਾ ਰਿਹਾ ਆਪ ਜੀ PGI ਦਾਖਲ ਹੋਏ ਔਰ ਉੱਥੇ ਇਸ ਤਰ੍ਹਾਂ ਰਹਿੰਦੇ ਸਨ ਜਿਵੇਂ ਬਿਲਕੁਲ ਤੰਦਰੁਸਤ ਹੈ ਦਸਤਾਰ ਸਜਾਉਂਦੇ ਬਸਤਰ ਪਾਉਂਦੇ ਅਖਬਾਰ ਵੀ ਪੜ੍ਹਦੇ ਅੰਮ੍ਰਿਤ ਵੇਲੇ ਨਿੱਤ ਨੇ ਬਾਣੀ ਸੁਣਨੀ ਪੜ੍ਹਨੀ ਅਤੇ ਜਿਹੜਾ ਭੋਜਨ PGI ਵਾਲੇ ਦਿੰਦੇ ਸੀ ਨਾ ਉਹ ਨਹੀਂ ਛਕਦੇ ਇੱਥੋਂ ਸ਼੍ਰੀ ਮਾਨ ਜੀ ਬਾਬਾ ਕਨੈਰ ਸਿੰਘ ਇਹ ਲੈ ਕੇ ਜਾਂਦੇ ਛਕਦੇ ਆਰਾਮ ਨਾਲ ਡਾਕਟਰ ਕਹਿੰਦੇ 28 ਨੂੰ ਛੁੱਟੀ ਦੇ ਦੇਣੀ ਹੈ ਮਹਾਂਪੁਰਸ਼ਾਂ ਦੀਆਂ ਸਪੁੱਤਰੀਆਂ ਦੋਵੇਂ ਬੇਟੀਆਂ ਵੀ ਆਈਆਂ ਹੋਈਆਂ ਸਨ ਸਿੰਘ ਕੁਛ ਰਾਤ ਨੂੰ ਰਹਿੰਦੇ ਕੁਛ ਦਿਨੇ ਰਹਿੰਦੇ ਪਰ ਮਹਾਂਪੁਰਸ਼ ਕਹਿੰਦੇ ਡਾਕਟਰ ਕਹਿੰਦੇ 28 ਨੂੰ ਅਤੇ ਮਹਾਂਪੁਰਸ਼ ਕਹਿੰਦੇ 31 ਨੂੰ ਅਸੀਂ ਆਪਣੇ ਘਰ ਜਾਣਾ 31 ਤਰੀਕ ਨੂੰ ਦੇਖੋ ਆਪਣੇ ਘਰ ਅਤੇ ਉਹ ਫਿਰ ਸਮਾਂ ਨੇੜੇ ਆ ਰਿਹਾ 30 ਰਾਤ ਦਾ ਬਚਨ ਹੈ ਪਹਿਲਾਂ ਤਾਂ ਸਾਨੂੰ ਸ਼ਾਮ ਨੂੰ ਜਿਹੜੇ ਦਿਨ ਦੇ ਹੁੰਦੇ ਸੀ 10 ਦਿਨ ਛੇਤੀ ਭੇਜ ਦਿੰਦੇ ਉਸ ਦਿਨ 30 ਰਾਤ ਨੂੰ ਆਗਿਆ ਨਹੀਂ ਦਿੱਤੀ ਰਾਤ ਦੇ ਕਰੀਬ ਕਾਫੀ ਲੇਟ ਜਾ ਕੇ ਕਹਿੰਦੇ ਹੁਣ ਤੁਸੀਂ ਜਾਓ ਅਤੇ ਦਾਸ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਕਰ ਰਿਹਾ ਸੀ ਅਤੇ ਭਾਈ ਸੁਖਿੰਦਰ ਸਿੰਘ ਗਏ ਸਨ ਅਤੇ ਭਾਈ ਜਸਵਿੰਦਰ ਸਿੰਘ ਘੋਲਾ ਜੀ ਨੂੰ ਇੱਕਦਮ ਘੱਲਿਆ ਨਾ ਗਏ ਉੱਥੇ ਬਾਕੀ ਸਿੰਘ ਵੀ ਸਾਰੇ ਇਕੱਠੇ ਹੋ ਗਏ ਸੀ ਮਹਾਂਪੁਰਸ਼ ਉਸ ਵੇਲੇ ਬਿਲਕੁਲ ਪਹਿਲਾਂ ਸਹੀ ਬਚਨ ਕਰ ਰਹੇ ਸੀ ਅਤੇ ਨਾਲ ਬਚਨ ਕੀ ਕੀਤਾ ਕਹਿੰਦੇ ਹੁਣ ਕੋਈ ਡਾਕਟਰਾਂ ਦਾ ਕੰਮ ਨਹੀਂ ਰਿਹਾ ਇਹ ਮਹਾਂਪੁਰਸ਼ਾਂ ਨੇ ਬਚਨ ਕੀਤਾ ਕਹਿੰਦੇ ਹੁਣ ਕੋਈ ਡਾਕਟਰਾਂ ਦਾ ਕੰਮ ਨਹੀਂ ਰਿਹਾ ਅਤੇ ਉਹ ਸਮਾਂ ਜਿਹੜਾ ਸੀ ਨਜ਼ਦੀਕ ਆ ਰਿਹਾ ਸੀ ਜਿਹੜਾ ਨਾ ਅਸੀਂ ਦੇਖਣਾ ਚਾਹੁੰਦੇ ਸੀ ਨਾ ਸੁਣਨਾ ਚਾਹੁੰਦੇ ਸੀ ਪਰ ਉਹ ਸਮਾਂ ਆ ਜਾਂਦਾ ਸਾਧਸੰਗ ਜੀ ਸਮਾਂ ਰੋਕਿਆ ਕਦੇ ਵੀ ਰੁਕਦਾ ਨਹੀਂ ਯਤਨ ਕਰੀਏ ਭਾਵੇਂ ਲੱਖ ਹਜ਼ਾਰਾਂ 'ਚ ਅਤੇ ਭਾਈ ਸਾਹਿਬ ਭਾਈ ਡਾਕਟਰ ਵੀਰ ਸਿੰਘ ਜੀ ਤਾਂ ਇਸ ਤਰ੍ਹਾਂ ਕਹਿੰਦੇ ਸਮੇਂ ਨੇ ਇੱਕ ਨਾ ਮੰਨੀ ਸਮੇਂ ਨੇ ਇੱਕ ਨਾ ਮੰਨੀ ਰਹੀ ਵਾਸਤੇ ਘੱਤ ਮੈਂ ਸਮੇਂ ਨੇ ਇੱਕ ਨਾ ਮੰਨੀ ਰਹੀ ਵਾਸਤੇ ਘੱਤ ਮੈਂ ਇੱਕ ਨਾ ਮੰਨੀ ਰਹੀ ਵਾਸਤੇ ਘੱਤ ਮੈਂ ਇੱਕ ਨਾ ਮੰਨੀ ਰਹੀ ਵਾਸਤੇ ਘੱਤ ਇੱਕ ਨਾ ਮੰਨੀ ਰਹੀ ਵਾਸਤੇ ਘੱਤ ਮੈਂ ਸਮੇਂ ਇੱਕ ਨਾ ਮੰਨੀ ਰਹੀ ਵਾਸਤੇ ਘੱਤ ਘੱਤ ਸਮੇਂ ਨੇ ਇੱਕ ਨਾ ਮੰਨੀ ਰਹੀ ਤਰੀਕ ਸਮੇਂ ਖਸਕਾਈ ਕੰਨੀ ਮੈਂ ਫੜ ਫੜ ਰਹੀ ਤਰੀਕ ਸਮੇਂ ਖਸਕਾਈ ਕੰਨੀ ਕਿਵੇਂ ਨਾ ਸਕੀ ਰੋਕ ਅਟਕ ਜੋ ਬਾਈ ਭੰਨੀ ਤਿੱਖੇ ਆਪਣੇ ਵੇਗ ਗਿਆ ਟੱਪ ਬੰਨੋ ਬੰਨੀ ਹੋ ਅਜੇ ਸੰਭਾਲ ਇਸ ਸਮੇਂ ਨੂੰ
ਕਰ ਸਫਲ ਉਡੰਦਾ ਜਾਵਦਾ ਇਹ ਠਹਿਰ ਨਜਾਜ ਨਾ ਜਾਣਦਾ ਇਹ ਠਹਿਰ ਨਜਾਜ ਨਾ ਜਾਣਦਾ ਲੰਘ ਗਿਆ ਨਾ ਮੁੜ ਕੇ ਆਵਦਾ ਕਰ ਲਈ ਤਿਆਰੀ ਮੇਰੇ ਪ੍ਰੀਤ ਮੈਂ ਆਪਣੇ ਦੇਸ਼ ਨੂੰ ਕਰ ਲਈ ਤਿਆਰੀ ਮੇਰੇ ਪ੍ਰੀਤ ਮੈਂ ਆਪਣੇ ਦੇਸ਼ ਨੂੰ ਕਰ ਲਈ ਤਿਆਰੀ ਮੇਰੇ ਪ੍ਰੀਤ ਮੈਂ ਆਪਣੇ ਦੇਸ਼ ਨੂੰ ਕਰ ਲਈ ਤਿਆਰੀ ਮੇਰੇ ਪ੍ਰੀਤ ਮੈਂ ਆਪਣੇ ਚੱਲੈ ਤਾਰਕਾ ਲੱਖ ਬਲੋਏ ਮਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ ਜਿੱਥੇ ਆਪ ਜੀ ਨੇ ਬਚਨ ਕੀਤਾ ਡਾਕਟਰਾਂ ਦਾ ਕੋਈ ਕੰਮ ਨਹੀਂ ਅਤੇ ਕੁਛ ਸਮੇਂ ਬਾਅਦ ਦਾਸ ਦੇ ਨਾਲ ਹੋਰ ਸਿੰਘ ਵੀ ਸਨ ਮਹਾਂਪੁਰਸ਼ਾਂ ਦੀਆਂ ਬੇਟੀਆਂ ਵੀ ਸਨ ਹੁਣ ਸਾਰੇ ਨਾਂ ਜਿਹੜੇ ਹਨ ਵਿੱਚੋਂ ਰਹਿ ਜਾਂਦੇ ਸਾਰੇ ਉੱਥੇ ਮੇਲ ਮਿਲ ਖੜੇ ਹੋਏ ਮਹਾਂਪੁਰਸ਼ਾਂ ਨੇ ਬਚਨ ਕੀਤਾ ਦਾਸ ਵੱਲ ਦ੍ਰਿਸ਼ਟੀ ਕਰਦਿਆਂ ਕਹਿੰਦੇ ਥੋੜ੍ਹੀ ਦੇਰ ਨੂੰ ਤੁਸੀਂ ਕਹੋਗੇ ਬਾਬਾ ਬੋਲਤੇ ਤੇ ਕਹਾਂਗੇ ਆਹ ਬਚਨ ਕੀਤਾ ਚੌਪਈ ਸਾਹਿਬ ਦਾ ਪਾਠ ਸਾਰਿਆਂ ਨੇ ਕੀਤਾ ਔਰ ਉਸ ਵੇਲੇ ਉਪਦੇਸ਼ ਦਿੱਤਾ ਮਹਾਂਪੁਰਸ਼ਾਂ ਨੇ ਇਸ ਪ੍ਰਕਾਰ ਉਹ ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂ ਇੱਕ ਦਿਨ ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂ ਇੱਕ ਦਿਨ ਪੈ ਜੂ ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂ ਇੱਕ ਦਿਨ ਪੈ ਜੂ ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂ ਇੱਕ ਦਿਨ ਪੈ ਜੂ ਜਾਣਿਆ ਸਰ ਖਾਰਾ ਸਗਾਹਾ ਅਤ ਸਿਆਣੀ ਸੋਹਣੀ ਕਿਉਂਕਿ ਤੋ ਵਿਸਾਹਾ ਕੀਤੇ ਕਾਲ ਪਕੜੇ ਕਾਲ ਨਾ ਟਲੈ ਸਰਾਹ ਪਾਈ ਰੇ ਇਉਂ ਜਿ ਸਿਰ ਜਾਣੋ ਕਾਲ ਜਿਉ ਮੱਛੀ ਤਿਉਂ ਮਾਨਸਾ ਪਵੈ ਅਚਿੰਤਾ ਜਾਲ ਉਸ ਤੋਂ ਬਾਅਦ ਆਪ ਜੀਆਂ ਨੇ ਤਿੰਨ ਵਾਰ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਸਤਨਾਮ ਜੀ ਵਾਹਿਗੁਰੂ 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 ਜੀ ਸਤਨਾਮ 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 ਸਾਨੂੰ ਦਿੱਤਾ ਉਹਨਾਂ ਨੇ ਜਿਵੇਂ ਰਾਰਾ ਸਾਰੇ ਮਹਾਂਪੁਰਸ਼ ਬਚਨ ਕਰਿਆ ਕਰਦੇ ਪ੍ਰੇਮੀਓ ਦੋ ਗੱਲਾਂ ਭੁਲਾਓ ਦੋ ਜ਼ਿਆਦਾ ਰੱਖੋ ਕਿਸੇ ਨਾਲ ਨੇਕੀ ਕਰਕੇ ਭੁੱਲ ਜਾਓ ਕਿਸੇ ਨੇ ਮਾੜਾ ਕੀਤਾ ਬਦਲੇ ਦੀ ਭਾਵਨਾ ਨਾਲ ਰੱਖੋ ਯਾਦ ਰੱਖੋ ਇੱਕ ਮੌਤ ਇੱਕ ਵਾਹਿਗੁਰੂ ਅਤੇ ਮਹਾਂਪੁਰਸ਼ਾਂ ਨੇ ਵੀ ਇਹ ਉਪਦੇਸ਼ ਦਿੱਤਾ ਪਹਿਲਾਂ ਪੂਰਾ ਗਾ ਕੇ ਪੜਿਆ ਪੈ ਜਾਓ ਚਿੰਤਾ ਜਾਲ ਇੱਕ ਦਿਨ ਪੈ ਜਾਓ ਇੱਕ ਦਿਨ ਪੈ ਜਾਓ ਫਿਰ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾਸ ਨੇ ਸੁਖੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਸਾਰੇ ਮਹਾਂਪੁਰਸ਼ਾਂ ਦੇ ਉਸ ਵੇਲੇ ਦਰਸ਼ਨ ਕਰ ਰਹੇ ਨੇ ਕੋਈ ਨਹੀਂ ਚਾਹੁੰਦਾ ਅਗਲਾ ਸਮਾਂ ਆਵੇ ਪਰ ਸਮਾਂ ਆ ਜਾਂਦਾ ਸਤਸੰਗ ਜੀ ਜਿਸ ਵੇਲੇ ਸੁਖਨੀ ਸਾਹਿਬ ਦੀ ਬਾਣੀ ਪੜ੍ਹਦਿਆਂ ਇਹ ਸਲੋਕ ਆਇਆ ਸਰਗੁਣ ਨਿਰਗੁਣ ਨਿਰੰਕਾਰ ਸੁਣ ਸਮਾਧੀ ਆਪ ਆਪ ਜੀ ਜਿਸ ਵੇਲੇ ਸੁਖਮਨੀ ਸਾਹਿਬ ਆਰੰਭ ਹੋਇਆ ਇਸ ਤਰ੍ਹਾਂ ਗੋਡਿਆਂ 'ਤੇ ਹੱਥ ਰੱਖਦੇ ਨੇ ਨੇਤਰ ਬੰਦ ਕਰਕੇ ਇਸ ਤਰ੍ਹਾਂ ਬੈਠੇ ਹੈ ਉਸ ਤੋਂ ਬਾਅਦ ਫਿਰ ਸਹਿਜ ਸਹਿਜ ਪਿੱਛੇ ਨੂੰ ਰਾਸ਼ਨ ਲਾਇਆ ਜਦ ਇਹ ਬਚਨ ਸੁਖਮਨੀ ਸਾਹਿਬ ਦਾ ਆਇਆ ਸਰਗੁਣ ਨਿਰਗੁਣ ਨਿਰੰਕਾਰ ਸੁਣ ਸਮਾਧੀ ਆਪ ਆਪਨ ਕੀ ਆ ਨਾਨਕਾ ਆਪੇ ਹੀ ਫਿਰ ਜਾਪ ਉਸ ਵੇਲੇ ਆਪ ਜੀਆਂ ਨੇ ਪਾਣਾ ਵਰਤਾ ਦਿੱਤਾ ਫਿਰ ਸੰਗਤਾਂ ਦੇ ਨੇਤਰਾਂ 'ਚੋਂ ਹੰਝੂ ਜਾ ਰਹੇ ਸੀ ਉਸ ਵੇਲੇ ਤਾਂ ਸਤਸੰਗ ਜੀ ਆਹ ਹਾਲ ਲਗਾਤਾਰ ਇੱਕ ਦਾ ਨਹੀਂ ਸਭ ਦਾ ਇਸ ਪ੍ਰਕਾਰ ਹੋਇਆ ਉਹ ਸਾਨੂੰ ਭੁੱਲ ਗਏ ਮਾਲਾ ਦੇ ਬਣਗੇ ਹੰਝੂਆਂ ਦੀ ਮਾਲਾ ਫੇਰ ਰੇ ਭੁੱਲ ਗਏ ਮਾਲਾ ਦੇ ਮਣ ਕੇ ਹੰਝੂਆਂ ਦੀ ਮਾਲਾ ਫੇਰ ਰੇ ਭੁੱਲ ਗਏ ਮਾਲਾ ਦੇ ਮਣ ਕੇ ਹੰਝੂਆਂ ਦੀ ਮਾਲਾ ਫੇਰ ਰੇ ਸਾਨੂੰ ਭੁੱਲ ਗਏ ਮਾਲਾ ਦੇ ਮਣ ਕੇ ਹੰਝੂਆਂ ਦੀ ਮਾਲਾ ਪਿਆਰ ਦਾ ਜਲ ਵਹਿ ਰਿਹਾ ਇਹ ਸਮਾਂ ਤੋਂ ਪਹਿਲਾਂ ਕੁਛ 9 ਵਜੇ ਦੇ ਕਰੀਬ ਆਪ ਜੀਆਂ ਨੇ ਪ੍ਰਬੰਧ ਦੇ ਵੀ ਸਾਰੇ ਬਚਨ ਕੀਤੇ ਹਨ ਸੇਵਾ ਬਖਸ਼ੀਆਂ
ਆਪ ਜੀ ਨੇ ਆਪਣੇ ਸਰੀਰ ਦੇ ਹੁੰਦਿਆਂ ਕਿਹਾ ਸੀ ਕਿ ਸਾਡਾ ਸਰੀਰ ਜਲ ਪ੍ਰਵਾਹ ਨਹੀਂ ਕਰਨਾ, ਸਸਕਾਰ ਕਰਨਾ। ਇਹ ਮਹਾਂਪੁਰਸ਼ਾਂ ਦੇ ਵਚਨ ਹਨ ਸਤਸੰਗ। ਫਿਰ ਭਾਜੀ ਮਨਜੀਤ ਸਿੰਘ ਵੀ ਆ ਗਏ, ਜਿਵੇਂ ਮਹਾਂਪੁਰਸ਼ ਦਾ ਹੁਕਮ ਸੀ, ਆਪ ਜੀ ਦੀਆਂ ਅਸਥੀਆਂ ਜਿਹੜੀਆਂ ਸਨ ਕੀਰਤਪੁਰ ਸਾਹਿਬ ਜਾ ਕੇ ਜਲ ਪ੍ਰਵਾਹ ਹੋਈਆਂ। ਸੋ ਸਰੀਰ ਕਰਕੇ ਵੀ ਵਿਛੋੜਾ ਝੱਲਣਾ ਬੜਾ ਔਖਾ ਹੈ। ਵੈਸੇ ਤਾਂ ਸਦਾ ਨਾਲ ਨੇ ਬ੍ਰਹਮ ਗਿਆਨੀ, ਸਤ ਜੀਵ ਹੈ ਨਹੀਂ ਮਰਦਾ, ਪਰ ਸਰੀਰ ਦਾ ਵੀ ਵਿਛੋੜਾ ਝੱਲਣਾ ਬੜਾ ਔਖਾ ਹੁੰਦਾ। ਆਪਾਂ ਉਹਨਾਂ ਦੇ ਬਚਨਾਂ ਦੀ ਕਮਾਈ ਕਰੀਏ, ਉਹ ਸਦਾ ਹੀ ਨਾਲ ਹੈ। ਜੇ ਅਸੀਂ ਬਚਨਾਂ ਦੀ ਕਮਾਈ ਕਰੀਏ, ਉਹਨਾਂ ਨੇ ਸਾਨੂੰ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਦਸਵੇਂ ਪਾਤਸ਼ਾਹ ਜੀ ਨੇ ਪੰਜ ਪੁੱਤ ਸਰੀਰ ਦਾ ਤਿਆਗ ਕਰਨ ਦੇ ਸਮੇਂ ਕਿਹਾ ਸੀ, ਸਥੂਲ ਸਰੀਰ ਸੰਯੋਗ ਯੋਗ ਈਸ਼ਵਰ ਨੇ 14 ਲੋਕ ਕਿ ਪਿਆਰੋ, ਜਿਹੜਾ ਸਥੂਲ ਸਰੀਰ ਹੈ ਨਾ, ਇਹਦਾ ਸੰਯੋਗ ਵੀ ਹੈ, ਵਿਯੋਗ ਵੀ ਹੈ, ਮਿਲਾਪ ਵੀ ਵਿਛੋੜਾ ਹੈ। ਇਹਦਾ ਭਾਵ ਕੀ ਸੀ? ਦਸਵੇਂ ਪਾਤਸ਼ਾਹ ਦਾ ਨੇ ਜੋ ਕਿਰਪਾ ਕੀਤੀ, ਉਸ ਬਚਨ ਕੀਤੇ ਕਿ ਵਿਛੋੜਾ ਸਰੀਰ ਦਾ ਪੈਂਦਾ, ਗੁਰੂ ਦਾ ਕਦੇ ਵਿਛੋੜਾ ਨਹੀਂ ਪੈਂਦਾ। ਅਤੇ ਸਾਨੂੰ ਮਹਾਂਪੁਰਸ਼ਾਂ ਨੇ ਸ਼ਬਦ ਗੁਰੂ ਨਾਲ ਜੋੜਿਆ। ਪਿਆਰਿਓ, ਉਹਨਾਂ ਦੀ ਅਸੀਸਾਂ ਜੇ ਲੈਣੀਆਂ, ਉਹਨਾਂ ਦੇ ਬਚਨਾਂ ਦੀ ਕਮਾਈ ਕਰੀਏ। ਜਿਨ੍ਹਾਂ ਨੇ ਖੰਡੇ ਪੜਦਾ ਅੰਮ੍ਰਿਤ ਛਕਿਆ ਭਾਗਾਂ ਵਾਲੇ, ਜੇ ਨਹੀਂ ਛਕਿਆ ਉਹ ਵੀ ਖੰਡੇ ਪੜਦਾ ਅੰਮ੍ਰਿਤ ਛਕੋ, ਅਤੇ ਉਹ ਬਚਨ ਯਾਦ ਰੱਖੋ। ਜਿੱਥੇ ਵੀ ਆਪ ਜੀ ਗਏ ਨੇ, ਉਹਨਾਂ ਨੇ ਆਹ ਬਚਨ ਗੁਰੂ ਦਾ ਸਾਡੇ ਹਿਰਦੇ 'ਚ ਸਾਇਆ। ਕੱਲ੍ਹ ਸਤਿਕਾਰ ਜੋ ਬੀਜ ਦੀ ਯਾਦ ਹੈ, ਗੁਰੂ ਘਰ ਦੀਆਂ ਮਾਤਾਵਾਂ ਬੀਬੀਆਂ ਦੀਆਂ ਕੁਰਬਾਨੀਆਂ ਦੀ ਯਾਦ ਹੈ, ਅਤੇ ਸਤਿਕਾਰ ਜੋ ਬੀਜੀ ਨੇ ਵੀ ਸਾਰੀ ਉਮਰ, ਅਤੇ ਮਹਾਂਪੁਰਸ਼ਾਂ ਨੇ ਵੀ ਸਾਨੂੰ ਆਹ ਬਚਨ ਸਰਵਣ ਕਰਾ ਕੇ ਸ਼ਬਦ ਗੁਰੂ ਨਾਲ ਜੋੜਿਆ। ਉਹ ਹੁਕਮ ਮੰਨ ਲਓ ਗੁਰੂ ਮਹਾਰਾਜ ਜੀ ਨੂੰ ਨਮਸਕਾਰ। ਦਾਸ ਕੋਲੋਂ ਗੁਰਬਾਣੀ ਪੜ੍ਹਦਿਆਂ, ਗੁਰਮਤਿ ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ, ਜਾਣ ਸੁਣ ਕੇ ਆਪ ਜੀ ਨੇ ਖਿਮਾ ਕਰਨਾ ਹੈ। ਇੱਕ ਦੋ ਬੇਨਤੀਆਂ ਹਨ। ਇੱਕ ਤਾਂ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਏਗਾ, ਨਵੀਂ ਬਿਲਡਿੰਗ ਉੱਥੇ, ਜੋ ਹੁਣ ਨਵੀਂ ਬਿਲਡਿੰਗ ਬਣੀ ਹੈ ਉੱਥੇ ਅੰਮ੍ਰਿਤ ਸੰਚਾਰ ਹੋਣਗੇ ਹਾਲ ਵਿੱਚ। ਜਿਨ੍ਹਾਂ ਪ੍ਰੇਮੀ ਨੇ ਅੰਮ੍ਰਿਤ ਛਕਣਾ ਆਪਣੇ ਨਾਂ ਲਿਖਾਓ। ਸਵੇਰੇ ਕੇਸੀ ਇਸ਼ਨਾਨ ਕਰਕੇ ਸਾਫ਼ ਵਸਤਰ ਪਹਿਨ ਕੇ ਆਪ ਜੀ ਨੇ 10:30 ਤੋਂ ਪਹਿਲਾਂ ਪਹੁੰਚ ਜਾਣਾ। ਕਕਾਰ ਹੁਣ ਵੀ ਮਿਲ ਰਹੇ ਨੇ, ਕੱਲ੍ਹ ਵੀ ਮਿਲਣਗੇ, ਪਰਸੋਂ ਵੀ, ਬਹੁਤ ਸਾਰੇ ਪ੍ਰੇਮੀ ਬਾਅਦ ਜੀ ਜਿਨ੍ਹਾਂ ਅੰਮ੍ਰਿਤ ਛਕਿਆ ਨੂੰ ਲੋੜ ਹੁੰਦੀ ਲੈ ਕੇ ਜਾਂਦੇ ਨੇ, ਆਪ ਜੀ ਕਕਾਰ ਲੈ ਸਕਦੇ ਹੋ। ਦੂਸਰੀ ਬੇਨਤੀ ਹੈ ਕਿ ਹਰ ਸਾਲ ਵਾਂਗੂ 1 ਤਰੀਕ ਸ਼ਾਮ ਨੂੰ 5 ਵਜੇ, ਕੱਲ੍ਹ ਨੂੰ 5 ਵਜੇ ਜਿਹੜੇ ਫੌਰਨ ਤੋਂ ਮਾਈ ਭਾਈ ਆਏ ਨੇ ਉਹਨਾਂ ਨੂੰ ਸਭ ਨੂੰ ਸਰੋਪੇ ਦੇਣੇ ਨੇ ਫੌਰਨ ਵਾਲੀ ਬਿਲਡਿੰਗ, ਜਿੱਥੇ ਹਰ ਸਾਲ ਉੱਥੇ ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਉਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਸ਼ਾਮ ਨੂੰ 5 ਵਜੇ ਆਪ ਜੀਆਂ ਨੇ ਜ਼ਰੂਰ ਫੌਰਨ ਵਾਲੀ ਬਿਲਡਿੰਗ ਆਪਾਂ ਕਹਿੰਦੇ ਹਾਂ, ਅਤੇ ਉੱਥੇ ਮਾਈ ਭਾਈ ਨੇ ਜ਼ਰੂਰ ਪਹੁੰਚਣਾ। ਜਿਹੜੇ ਉੱਥੇ ਰਹਿੰਦੇ ਆ ਖੱਬੇ ਸੱਜੇ ਹੋਰ ਕਿਤੇ ਵੀ, ਸਾਰੇ ਫੌਰਨ ਵਾਲਿਆਂ ਪ੍ਰੇਮੀਆਂ ਨੂੰ ਬੇਨਤੀ ਹੈ, ਬੀਬੀਆਂ ਨੂੰ ਵੀ, ਭਾਈਆਂ ਨੂੰ ਵੀ, 5 ਵਜੇ ਜ਼ਰੂਰ ਆਪ ਜੀ ਨੇ ਉੱਥੇ ਪਹੁੰਚਣਾ। ਅਤੇ ਉੱਥੇ ਜਿੱਥੇ ਦਾਸ, ਉੱਥੇ ਸ਼੍ਰੀਮਾਨ ਬਾਬਾ ਕਨੈਲ ਸਿੰਘ ਜੀ, ਬਾਬਾ ਹਰਪਾਲ ਸਿੰਘ ਜੀ, ਭਾਈ ਜਸਵਿੰਦਰ ਸਿੰਘ ਕੋਲਾ ਜੀ, ਭਾਜੀ ਮਨਜੀਤ ਸਿੰਘ ਜੀ, ਭਾਈ ਇੰਦਰਜੀਤ ਸਿੰਘ ਦਾਵਾ,
ਇਹ ਸਾਰੇ ਜਿਹੜੇ ਪ੍ਰੇਮੀ ਨੇ ਹੋਰ ਵੀ ਨਾਲ ਮੈਂ ਬੇਨਤੀ ਕਰ ਦਿਆਂਗਾ ਉੱਥੇ 5 ਵਜੇ ਤੋਂ ਪਹਿਲਾਂ ਉੱਥੇ ਸਾਰੇ ਪਹੁੰਚ ਜਾਣ। ਅਸੀਂ ਸਾਰੀਆਂ ਸੰਗਤਾਂ ਨੂੰ ਅਸੀਂ ਚੁਕਾਉਂਦੇ ਹਾਂ। ਸੋ ਹੁਣ ਬੀਐਡ ਕਾਲਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਣਾ ਉਹ ਪਰਸੋਂ 2 ਨਵੰਬਰ ਨੂੰ 9:30 ਦੇ ਕਰੀਬ ਨੀਂਹ ਪੱਥਰ ਰੱਖਿਆ ਜਾਏਗਾ। ਮਹਾਂਪੁਰਸ਼ ਪਹੁੰਚ ਰਹੇ ਹਨ, ਸ਼੍ਰੀ ਮਾਨ ਸਿੰਘ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ ਔਰ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ 9 ਵਜੇ ਪਹੁੰਚੋ। ਰੰਧਾਵੇ ਵਾਲੇ ਮਹਾਂਪੁਰਸ਼ ਕੱਲ੍ਹ ਨੂੰ ਵੀ ਉਹਨਾਂ ਦਾ ਸਮਾਂ ਅਤੇ ਪਰਸੋਂ ਵੀ ਉਸ ਅਰਦਾਸ ਵਿੱਚ ਸ਼ਾਮਿਲ ਹੋਣਗੇ। ਸੰਤ ਬਾਬਾ ਗਿਆਨ ਦੇਵ ਜੀ ਹਰਿਦੁਆਰ ਵਾਲੇ ਉਹ ਵੀ ਆ ਰਹੇ ਨੇ, ਕੱਲ੍ਹ ਰਾਤ ਨੂੰ ਉਹਨਾਂ ਨੇ ਸਤਸੰਗ ਜੀ ਪਹੁੰਚ ਜਾਣਾ। ਅੱਜ ਰਾਤ ਦਾ ਵੀ ਜਿਹੜਾ ਸਮਾਂ ਹੈ ਬਹੁਤ ਪਿਆਰ ਵਾਲਾ, ਵਿਰਾਗ ਵਾਲਾ ਹੈ ਅਤੇ ਸ਼ਾਮ ਰਹਿ ਰਾਸ ਤੋਂ ਬਾਅਦ 6:15 ਵਜੇ ਫਿਰ ਕੀਰਤਨ ਸ਼ੁਰੂ ਹੋ ਜਾਣਗੇ। ਕੱਲ੍ਹ ਦਾ ਦਿਨ ਜਿਹੜਾ ਹੈ ਜਿੱਥੇ ਅੰਮ੍ਰਿਤ ਸੰਚਾਰ ਉੱਥੇ ਸਤਿਕਾਰਯੋਗ ਬੀਜੀ ਉਹਨਾਂ ਦੀ ਮਿੱਠੀ ਯਾਦ, ਗੁਰੂ ਘਰ ਦੀਆਂ ਮਾਤਾਵਾਂ ਬੀਬੀਆਂ ਦੀ ਕੁਰਬਾਨੀ ਹੈ ਉਹਨੂੰ ਵੀ ਯਾਦ ਕਰਨਾ। ਪਰਸੋਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਾਤਾ ਗੁਰਗੱਦੀ ਦੇ ਸਤਸੰਗ ਜੀ ਸਾਰਿਆਂ ਨੇ ਪਿਆਰ ਭਾਵਨਾ ਨਾਲ ਮਨਾਉਣਾ। ਬਾਕੀ ਬੇਨਤੀਆਂ ਅਰਦਾਸ ਤੋਂ ਬਾਅਦ ਹੋ ਜਾਣਗੀਆਂ। ਵੱਡੀ ਸੇਵਾ ਆਪ ਆਓ, ਹੋਰ ਸੰਗਤਾਂ ਨੂੰ ਨਾਲ ਲੈ ਕੇ ਸਤਸੰਗ ਜੀ ਆਓ ਆਓ ਸਾਰੇ ਗੁਸਤਗੁ ਵਿੱਚ ਬੋਲਣ ਦੀ ਖੇਚਲ ਕਰੋ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰ ਮੈਂ ਮਾਇਆ, ਸਤਿਗੁਰ ਨਾਮ ਮੈਂ ਸ਼ਬਦ ਵਾਜੇ ਕਲਾ ਕਰਤਾਰਿਆ ਪੰਜ ਰੂਪ ਦਵਸ ਗੀਤ ਕਾਲ ਮਾਰਿਆ ਤੁਰ ਕਰਮ ਪਾਇਆ ਤੋ ਦਿਨ ਤੋਥੇ ਨਾਮ ਹਰ ਕੈ ਲਾਰੇ ਸੁਹੋ ਵਾਚ ਕਰਨ ਹਦਵਾਜੇ ਨੰਦ ਸੁਨੋਦ ਭਾਗਿਓ ਸਰਦ ਮਨੋਰਥ ਪੂਰੇ ਹਰ ਕ੍ਰਮ ਪਾਇਆ ਤੇ ਸਗਲ ਵਿਸੂਏ ਰੂਪ ਰੂਪ ਸੰਤਾਪ ਤੇ ਸੁਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਤੇ ਪੂਰੇ ਗੁਰ ਤੇ ਜਾਣੀ ਸੁਣਤੇ ਪ੍ਰੀਤ ਰਹਿ ਤੇ ਪਵਿੱਤਰ ਸਭ ਰਹਾ ਭਰਪੂਰ ਸੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਸੂਰੇ ਸਲੋਕ ਕੌਣ ਗੁਰੂ ਪਾਣੀ ਪਿਤਾ ਸਤਤ ਮਹਤ ਸਿਰਸ ਰਾਤ ਕੋਈ ਦਾਰੀ ਦਾਇਆ ਖੇਲੇ ਸਗਲ ਜਗਤ ਜਿਵੇਂ ਆਈਆਂ ਪਰੇ ਆਈਆਂ ਵਾਜੇ ਧਰਮ ਹਦੂਰ ਹਰਮੀ ਆਪੋ ਆਪਣੀ ਕੇ ਨੇੜੇ ਤੇ ਦੂਰ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
मात पिता हम तुमरी कृपा में जी कोई न जाना ऊंचे ते हूं सगल समग्री तुम रह
तुम ते हो ऐसो तुमरी गत मेहनत नानक दास दा गुरबान जीदया गए अरदास हमारी जियो पिंड सब कह नानक सब तेरी वडियाई कोई वाहेगुरु वाहेगुरु वलना जी सतनाम श्री वाहेगुरु अरदास इको अंकार श्री वाहेगुरु जी की फतेह श्री भगवती जी सहाय वार श्री भगवती जी की पातशाही दसवीं प्रथम भगवती सिमर कै गुरु नानक लई ते आए फिरंगत गुर ते अमरदास रामदास होई सहाय अर्जन हर गोविंद नौ स्वरो श्री हर राय श्री हर कृष्ण त्याई जे डिठ सब दुख जाए तेग बहादुर सिमरिया का नौ नि दयावै ताए सब थाई होए सहाय दसवें पातशाह साहेब श्री गुरु गोविंद सिंह महाराज जी सब थाई होए सहाय दसां पातशाहियां दे पावन स्वरूप धन धन श्री गुरु ग्रंथ साहिब जी दे पाठ दर्शन दीदारियां दा ध्यान धर के बोलना जी आप जी दे पंज प्यारे चार साहजादे चाली मुक्तियां हठियां जपियां तपियां जिन्हां नाम जपिया वंड के छकिया दे चलाई ते वाही देख सुन के अंडिठ कीता तिन्हां प्यारियां सचारियां दी पवित्र कवाइयां दा ध्यान धर के बोलना जी जिन्हां सिंघां सिंघणियां ने धर्म हेत सी दत्ते बंद बंद कटवाए खुपरियां लोहाइयां चरखड़ियां ते चढ़े तनारियां नाल चरवाए माइयां बीबियां ने जिड़ां दे विच सवा समण पीसने पीसे खन्नी खन्नी टुकड़े ते गुजारा कीता बच्चियां दे टोटे करवा करके गलां दे विच हार पवाए धर्म नहीं हारिया असह ते अकह कट सार दे पंथली कुरबानियां दित्तियां आप जी दा भाणा मिठा करके मनिया मुखों सिना उचारी तिना माइया बीबियां बचंगियां सुन संतां महापुरखां दियां पवित्र कमाइयां दा ध्यान धर के बोलना जी पंजां तख्तां सत गुरद्वारियां दे दर्शन दीदारियां दा ध्यान धर के बोलना जी ਪ੍ਰਥਮੇ ਸਵਾਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਵਾਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ ਜਾਂ ਜਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਾਂ ਰਛਿਆ ਰਿਆਤ ਦੇਖ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੁਲਣਾ ਜੀ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਨਾ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿੱਧਾਂ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਪੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਸਾਧ ਸੰਗਤ ਜੀ ਬੁਲਣਾ ਜੀ ਗੁਰਸਿੱਖਾਂ ਦਾ ਵਾਣੀਵਾ ਮਤ ਉੱਚੀ ਮਤ ਪਾਦਾ ਰਾਖਾ ਆਪ ਕਾਲ ਪੁਰਖ ਵਾਹਿਗੁਰੂ ਜੀਓ ਹੇ ਨਵਾਣਿਆਂ ਦੇ ਮਾਨ ਤਾਣਿਆਂ ਦੇ ਤਾਨ ਉੱਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਆਪ ਹੀ ਦੀ ਅਪਾਰ ਅਪਾਰ ਬਖਸ਼ਿਸ਼ ਹੋਈ ਹੈ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕੀਤਾ ਆਪ ਜੀ ਵੱਲੋਂ ਬਖਸ਼ ਸਥਾਨਾਂ ਦੇ ਉੱਤੇ ਗੁਰਦੁਆਰਾ ਈਸ਼ਰ ਪ੍ਰਕਾਸ਼ ਤੁਆੜਾ ਸਾਹਿਬ ਵਿਖੇ ਚਾਰ ਰੋਜ਼ਾ ਗੁਰਮਤ ਸਮਾਗਮ ਰੱਖੇ ਗਏ ਸਨ ਅੱਜ ਦੂਜੇ ਦਿਨ ਦੇ ਸਮਾਗਮਾਂ ਦੀ ਸੰਪੂਰਨਤਾ ਹੋ ਰਹੀ ਹੈ ਅੱਜ ਦੇ ਸਮਾਗਮ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ ਆਪ ਜੀ ਤੋਂ ਵਰੋਸਾਈ ਪਿਆਰੀ ਸੰਪਰਦਾ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਸੰਪਰਦਾ ਦੇ ਮਹਾਨ ਹੀਰੇ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਵਰਿਆਮ ਸਿੰਘ ਜੀ ਮਹਾਰਾਜ ਤੁਹਾਡਾ ਸਾਵਲਿਆਂ ਦੇ ਨਿੱਘੀ ਆਦਿ ਦੇ ਸੰਬੰਧ ਵਿੱਚ ਹੋਏ ਹਨ ਆਪ ਹੀ ਦੀ ਹਜ਼ੂਰੀ ਦੇ ਵਿੱਚ ਕਥਾ ਕੀਰਤਨ ਵਿਖਿਆਨ ਹੋਏ ਹੋਈਆਂ ਭੁੱਲਾਂ ਖਿਵਾ ਕਰਨੀਆਂ ਦਿੱਤੇ ਗਏ ਉਪਦੇਸ਼ ਜ਼ਿੰਦਗੀ ਦੇ ਅੰਦਰ ਕਮਾਉਣ ਦਾ ਬਲ ਪਿਆਤਸ਼ਾਹ ਬਖਸ਼ਣਾ
ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਲੇਖੇ ਦੇ ਵਿੱਚ ਲਾਉਣੀਆਂ ਤਿਲ ਫੁੱਲ ਪੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ ਮਹਾਂਪੁਰਖਾਂ ਵੱਲੋਂ ਆਰੰਭੇ ਹੋਏ ਕਾਰਜਾਂ ਨੂੰ ਵਿਦਿਕ ਅਦਾਰੇ ਟਰੱਸਟ ਹੋਰ ਸੇਵਾਵਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ ਸਮੂਹ ਸੇਵਾਦਾਰਾਂ ਨੂੰ ਸੰਗਤਾਂ ਨੂੰ ਉਹਨਾਂ ਦੇ ਬਚਨ ਕਮਾਉਣ ਦਾ ਪਿਆਰਾ ਬਲ ਪਿਆਤਸ਼ਾਹ ਸ਼ਰਧਾ ਬਖਸ਼ਿਸ਼ ਕਰਕੇ ਸਮੂਹ ਅਸਥਾਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ ਸਤਿਗੁਰੂ ਸਾਹਿਬ ਜੀਓ ਬਹੁਤ ਸਾਰੀਆਂ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਪਹੁੰਚ ਚੁੱਕੀਆਂ ਹਨ ਕੁਝ ਰਸਤਿਆਂ ਦੇ ਵਿੱਚ ਆ ਰਹੀਆਂ ਹਨ ਕਿਰਪਾ ਕਰਨੀ ਆਉਣ ਜਾਣ ਵਾਲੀ ਸੰਗਤਾਂ ਦੇ ਸਿਰ ਤੇ ਮੇਰਾ ਪਰੇ ਹੱਥ ਰੱਖਣੇ ਵਿਘਨਾਂ ਦੇ ਨਾਸ਼ ਭਜਨ ਬਾਣੀ ਦੇ ਪ੍ਰਤਾਪ ਬਖਸ਼ਣੇ ਅੰਗ ਸਿੰਘ ਸਹਾਇਤਾ ਕਰਨੀ ਚੜ੍ਹਦੀਆਂ ਕਲਾਂ ਬਖਸ਼ਣੀਆਂ ਬਹੁਤ ਸਾਰੀਆਂ ਸੰਗਤਾਂ ਵੱਲੋਂ ਤਨ ਮਨ ਧਨ ਕਰਕੇ ਗੁਰੂ ਕੇ ਲੰਗਰਾਂ ਜੋੜਾਂ ਘਰਾਂ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ ਸਾਰੀਆਂ ਦੀਆਂ ਸੇਵਾਵਾਂ ਘਾਲਣਾ ਥਾਂਏ ਪਾਉਣੀਆਂ ਵਿਘਨਾਂ ਦੇ ਨਾਸ਼ ਭਜਨ ਬਾਣੀ ਦੇ ਪ੍ਰਤਾਪ ਬਖਸ਼ਣੇ ਆਪਣਾ ਸੇਵਕਾਂ ਪਿਆਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ ਪੂਰਾ ਦੇ ਰੋਗਤਾ ਦੀ ਬਖਸ਼ਿਸ਼ ਰੱਖਣੀ ਤਾਂ ਜੋ ਸੰਗਤਾਂ ਨੂੰ ਇਸੇ ਤਰ੍ਹਾਂ ਆਪ ਜੀ ਦੇ ਚਰਨਾਂ ਨਾਲ ਜੋੜਦੇ ਰਹਿਣ ਬਹੁਤ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਇੰਟਰਨੈੱਟ ਮੀਡੀਏ ਰਾਹੀਂ ਹਾਜ਼ਰੀਆਂ ਲਵਾ ਰਹੀਆਂ ਸਾਰਿਆਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਦੇ ਚੜ੍ਹਦੀਆਂ ਕਲਾਂ ਬਖਸ਼ਣੀਆਂ ਸੰਗਤਾਂ ਵੱਲੋਂ ਦੇਹ ਰੋਗਤਾ ਵਾਸਤੇ ਕਾਰੋਬਾਰਾਂ ਦੇ ਵਾਧੇ ਤੰਦਰੁਸਤੀਆਂ ਲਈ ਅਨੇਕਾਂ ਤਰ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਕਰਵਾਈਆਂ ਹਨ ਕਿਰਪਾ ਕਰਨੀ ਗੁਰਮਤਿ ਨੂੰ ਦਾ ਸੋਨੋ ਕਾਮਨਾਵਾਂ ਸੰਪੂਰਨ ਕਰਨੀਆਂ ਰਹਿੰਦੇ ਸਮਾਗਮਾਂ ਨੂੰ ਨਿਰਵਿਘਨਤਾ ਸੰਪੂਰਨਤਾ ਬਖਸ਼ਿਸ਼ ਕਰਨੀ ਪਿਆਰੇ ਹੁਕਮਨਾਮੇ ਬਖਸ਼ੇ ਸਾਧ ਸੰਗਤਾਂ ਨੂੰ ਨਿਹਾਲ ਕਰੋ ਸ੍ਰੀ ਗੁਰੂ ਪਿਆਰੇ ਮੇਲੋ ਜਿਨ੍ਹਾਂ ਨੂੰ ਮਿਣਤੇ ਆਪ ਹੀ ਦਾਹੀ ਨਾਮ ਚਿਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਦੋਹਰਾ ਗਿਆ ਪਈ ਅਕਾਲ ਕੀ ਤਵੇ ਚਲਾਇਓ ਸਤਿ ਸਿੱਖਣ ਕੋ ਹੁਕਮ ਹੈ ਗੁਰੂ ਆਨਿਓ ਗੁਰੂ ਗ੍ਰੰਥ ਜੀ ਵਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਵੋ ਚਾਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਖੁਆਰ ਹੋਏ ਸਾ ਮਿਲੇਂਗੇ ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਤਰੇ ਪਾਰ ਜੋ ਸਰਦਾ ਕਰ ਸੇਵੰਦੇ ਗੁਰੂ ਪਾਰ ਉਤਾਰਨ ਹਾਰ ਬੋਲੇ ਸੋ ਨਿਹਾਲ ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ ਰਾਮ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਵਾਹਿਗੁਰੂ ਜੀ ਸੋਰਠ ਮਹੱਲਾ ਪੰਜਵਾਂ ਘਰ ਦੂਜਾ ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ ਪਾਵਕ ਸਾਗਰ ਅਥਾਹ ਲਹਿਰ ਮਹਿ
तारहु तारन हारे मात गर्भ में आपन सिमरन दे तह तुम राखन हारे पावक सागर अथाह लहर में तारहु तारन हारे माधो तू ठाकुर सिर मोरा इहा उहा तुहारो तोरा रहा किते को मेरे समन करण हार तृण जाने तू दाता मांगन कौ सगली दान देहे प्रभ भाने खिन मह अवर खिने मह अवरा अचरज चलत तुम्हारे रूढ़ो गूढ़ो गहर गंभीरो ऊंचो अगम अपारे साधु संग जो तुम्हें मिलायो तो सुनी तुम्हारी बाणी आनंद भया पेखत ही नानक प्रताप पुरख निर्बाणी साधु संग जो तुम्हें मिलायो तो सुनी तुम्हारी बाणी आनंद भया पेखत ही नानक परताप पुरख निर्बाणी वाहिगुरु जी का खालसा ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਹੋਈ ਹੈ ਮਹਾਂਪੁਰਖਾਂ ਦੀਆਂ ਅਸੀਸਾਂ ਸਾਡੇ ਨਾਲ ਨੇ ਦੂਜੇ ਦਿਨ ਦੇ ਪ੍ਰੋਗਰਾਮ ਸੰਪੂਰਨ ਹੋ ਗਏ ਨੇ ਹੁਣੇ ਗੁਰੂ ਮਹਾਰਾਜ ਜੀ ਦੇ ਪਾਵਨ ਸਰੂਪ ਨਿਜ ਸਥਾਨ 'ਤੇ ਜਾਣਗੇ ਔਰ 6:45 ਰਹਿਰਾ ਸਾਹਿਬ ਜੀ ਦੇ ਪਾਠ ਇਸ ਸਥਾਨ 'ਤੇ ਹੋ ਜਾਣਗੇ ਔਰ ਸ਼ਾਮ ਦਾ ਪ੍ਰੋਗਰਾਮ ਚੱਲੇਗਾ ਇੱਕ ਦੋ ਬੇਨਤੀਆਂ ਨੇ ਪਹਿਲੀ ਬੇਨਤੀ ਹੈ ਕਿ ਪੰਡਾਲ ਦੇ ਸਾਹਮਣੇ ਫੋਰਨ ਕਰੰਸੀ ਐਕਸਚੇਂਜ ਦਾ ਟੈਂਟ ਲੱਗਿਆ ਜੋ ਵਿਦੇਸ਼ ਤੋਂ ਵੀਰ ਆਏ ਨੇ ਅਗਰ ਉਹ ਚਾਹੁਣ ਕਿ ਉਹਨਾਂ ਨੇ ਫੋਰਨ ਕਰੰਸੀ ਚੇਂਜ ਕਰਵਾਉਣੀ ਹੈ ਤਾਂ ਇਸ ਪੰਡਾਲ ਦੇ ਸਾਹਮਣੇ ਟੈਂਟ ਲੱਗਿਆ ਉੱਥੇ ਫੋਰਨ ਕਰੰਸੀ ਆਪ ਜੀ ਐਕਸਚੇਂਜ ਕਰਾ ਸਕਦੇ ਹੋ ਔਰ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਮੋਹਨ ਸਿੰਘ ਜੀ ਕੰਗ ਸਾਬਕਾ ਮੰਤਰੀ ਪੰਜਾਬ ਇੱਥੇ ਪਹੁੰਚੇ ਸੀ ਅਤੇ ਆਪ ਸੰਗਤਾਂ ਦੇ ਦਰਸ਼ਨ ਕਰਕੇ ਹੁਣੀ ਇੱਥੋਂ ਗਏ ਨੇ ਬਹੁਤ ਬਹੁਤ ਧੰਨਵਾਦ ਹੈ ਔਰ ਸ਼ਾਮ ਦਾ ਜੋ ਪ੍ਰੋਗਰਾਮ ਹੈ ਬੇਨਤੀ ਹੈ ਕਿ ਉਹ ਆਤਮ ਮਾਰਗ ਦੀ ਸਟਾਲ ਹੈ ਮਹਾਂਪੁਰਖਾਂ ਵੱਲ ਹੁਕਮ ਹੋਇਆ ਕੇਵਲ 100 ਰੁਪਇਆ ਆਪ ਜੀ ਨੇ ਆਪਣੀ ਪਵਿੱਤਰ ਕਮਾਈ 'ਚੋਂ ਉੱਥੇ ਦੇਣਾ ਅਤੇ 1 ਸਾਲ ਵਾਸਤੇ ਇਹ ਆਤਮ ਮਾਰਗ ਮੈਗਜ਼ੀਨ ਡਾਕਟਰ ਪਰਮਵੀਰ ਸਿੰਘ ਜੀ ਜੋ ਅਮਰੀਕਾ ਤੋਂ ਆਏ ਉਹਨਾਂ ਵੱਲੋਂ ਇਹ ਸੇਵਾ ਲੈ ਗਈ ਹੈ ਕਿ 100 ਰੁਪਏ ਆਪ ਜੀ ਦੇ ਨੇ ਦੇਣਾ ਅਤੇ ਬਾਕੀ ਭੇਟਾ ਉਹ ਖੁਦ ਦੇਣਗੇ ਤਾਂ ਕਿ ਆਤਮ ਮਾਰਗ ਮੈਗਜ਼ੀਨ ਜੋ ਹੈ ਉਹ ਘਰ ਘਰ ਪਹੁੰਚ ਸਕੇ ਇਹ ਸਭ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਸਰਤਾਲ 'ਤੇ ਜਾ ਕੇ ਕੇਵਲ 100 ਰੁਪਇਆ ਆਪਣੀ ਕਮਾਈ ਸਫਲੀ ਕਰੋ 1 ਸਾਲ ਵਾਸਤੇ ਆਏ ਆਤਮ ਮਾਰਗ ਮੈਗਜ਼ੀਨ ਆਪ ਜੀ ਦੇ ਗ੍ਰਹਿ ਵਿਖੇ ਲੱਗ ਜਾਏਗਾ ਕੱਲ੍ਹ ਦਾ ਜੋ ਪ੍ਰੋਗਰਾਮ ਹੈ ਉਹ ਸਾਰਾ ਦਿਨ ਲਗਾਤਾਰ ਜਾਰੀ ਰਹੇਗਾ ਇਹ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਅੱਜ ਸ਼ਾਮ ਦਾ ਜੋ ਪ੍ਰੋਗਰਾਮ 6:45 ਆਰੰਭ ਹੋਣਾ ਹੈ ਉਹਦੇ ਵਿੱਚ ਸਭ ਤੋਂ ਪਹਿਲਾਂ
ਬੀਬੀਆਂ ਜੋ ਦਿੱਲੀ ਤੋਂ ਆਈਆਂ ਨੇ ਭੈਣਾਂ ਕੀਰਤਨ ਕਰਦੀਆਂ ਨੇ ਉਹ ਆਰੰਭ ਕਰਨਗੀਆਂ ਉਸ ਤੋਂ ਬਾਅਦ ਸਤਿਕਾਰ ਜੋ ਭੈਣ ਜੀ ਸੰਗਰੂਰ ਵਾਲੇ ਉਹਨਾਂ ਦਾ ਸਮਾਂ ਉਸ ਤੋਂ ਬਾਅਦ ਪੰਥਕ ਢਾਡੀ ਭਾਈ ਸੁਖਜਿੰਦਰ ਸਿੰਘ ਜੀ ਨੂਰ ਉਹ ਢਾਡੀ ਵਾਰਾ ਗੁਰ ਇਤਿਹਾਸ ਨਾਲ ਆਪ ਨੂੰ ਨਿਹਾਲ ਕਰਨਗੇ ਉਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਪ੍ਰੀਤਮ ਸਿੰਘ ਜੀ ਯੂਪੀ ਵਾਲੇ ਉਹਨਾਂ ਦੇ ਅਮੋਲਕ ਵਚਨ ਕੀਰਤਨ ਹੋਣਗੇ ਉਹਨਾਂ ਤੋਂ ਬਾਅਦ ਸੰਤ ਬਾਬਾ ਮਨਜੀਤ ਸਿੰਘ ਜੀ ਮੁੱਲਾਪੁਰ ਵਾਲੇ ਔਰ ਸ਼੍ਰੀਮਾਨ ਸੰਤ ਬਾਬਾ ਹਰਨੇਕ ਸਿੰਘ ਜੀ ਲੰਗਰਾਂ ਵਾਲੇ ਸ਼੍ਰੀ ਫਤਿਹਗੜ੍ਹ ਸਾਹਿਬ ਉਹ ਪਹੁੰਚਣਗੇ ਉਹਨਾਂ ਤੋਂ ਬਾਅਦ ਸੰਤ ਬਾਬਾ ਰਣਜੋਤ ਸਿੰਘ ਜੀ ਟੈਂਠਲ ਵਾਲੇ ਉਹਨਾਂ ਉਹ ਇਸ ਸਥਾਨ 'ਤੇ ਪਹੁੰਚ ਰਹੇ ਹਨ ਉਸ ਤੋਂ ਬਾਅਦ ਸੰਤ ਬਾਬਾ ਸੰਗਰੂਰ ਸਾਧੂ ਸਿੰਘ ਜੀ ਸੰਗਰੂਰ ਵਾਲੇ ਉਹਨਾਂ ਦਾ ਜਥਾ ਇਸ ਸਥਾਨ ਦੇ ਉੱਤੇ ਪਹੁੰਚ ਰਿਹਾ ਹੈ ਜਥੇਦਾਰ ਸੁਖਜੀਤ ਸਿੰਘ ਜੀ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਇੱਕ ਤਾਂ ਆਰਾਮ ਨਾਲ ਗੁਰੂ ਮਹਾਰਾਜ ਜੀ ਦੀ ਸਵਾਰੀ ਪਹਿਲਾਂ ਜਾਏਗੀ ਉਸ ਤੋਂ ਬਾਅਦ ਆਪ ਜੀ ਨੇ ਪਿੱਛੇ ਪਿੱਛੇ ਜਾਣਾ ਹੈ ਅਨਮੋਲ ਸਿੰਘ ਜੀ ਦਿੱਲੀ ਵਾਲੇ ਇਹ ਵੀ ਰਾਤ ਦੇ ਪ੍ਰੋਗਰਾਮ ਦੇ ਵਿੱਚ ਆਪ ਜੀ ਨੂੰ ਕੀਰਤਨ ਦੇ ਨਾਲ ਨਿਹਾਲ ਕਰਨਗੇ ਭਾਈ ਅਮੋਲਕ ਸਿੰਘ ਜੀ ਦਿੱਲੀ ਵਾਲੇ ਜੋ ਗੁਰਮੁਖ ਪਿਆਰੇ ਹਰ ਸਾਲ ਆਉਂਦੇ ਨੇ ਉਹ ਵੀ ਪਹੁੰਚੇ ਨੇ ਉਹ ਵੀ ਕੀਰਤਨ ਦੇ ਨਾਲ ਹਾਜ਼ਰੀ ਭਰਨਗੇ ਬੇਨਤੀ ਹੈ ਗੁਰੂ ਮਹਾਰਾਜ ਜੀ ਦੇ ਸਵਾਰੇ ਅੱਗੇ ਜਾਣਗੇ ਆਪਾਂ ਨੇ ਪਿੱਛੇ ਔਰ ਉਸ ਤੋਂ ਬਾਅਦ ਆਤਮ ਮਾਰਗ ਮੈਗਜ਼ੀਨ ਦੀ ਆਪ ਜੀ ਨੇ ਸਟਾਲ 'ਤੇ ਜਾ ਕੇ 100 ਰੁਪਏ ਜਮ੍ਹਾਂ ਕਰਾਉਣਾ ਹੈ ਇੱਕ ਸਾਲ ਵਾਸਤੇ ਹੁਣ ਅਰਦਾਸ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਜਿੱਥੇ ਜਾਏ ਬਹਿ ਮੇਰਾ ਸਤ ਸੋ ਥਾਨ ਰਾਮ ਰਾਜੇ ਗੁਰ ਸਿੱਖੀ ਸੋ ਥਾਨਾ ਲੈ ਤੁਰਮੁਖ ਲਾਵਾ ਗੁਰ ਸਿੱਖਾਂ ਕੀ ਕਾਲ ਜਿਨ ਹਰ ਨਾਮ ਤੇ ਆਵਾ ਨਾਮ ਜਿਨ ਨਾਨਕ ਸਤ ਗੁਰ ਤਿਨ ਹਰ ਪੂਜ ਕਰਾਵਾ ਪੂਜ ਜਿੱਥੇ ਜਾਏ ਬਹਿ ਮੇਰਾ ਸੋ ਥਾਨ ਸੁਹਾਵਾ ਸੋ ਥਾਨ ਸੁਹਾਵਾ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ